All right, welcome to Frequency and Friends for another episode. We are back in the beautiful British Columbia, actually. We've been waiting to come back here. One of my favorite places in Canada, other than the Six, Toronto. And we have a very, very special guest today. Somebody that, again, has been on our list. And we've been so fortunate to get these legends to come in and sit down, talk to us, tell us about their stories. Today, we have another legend in the building. We lost one Kamal, but we got another one. And Obi Heer, yeah? Let's welcome Kamal Heer to the table. Hey. Welcome, Kamal Heer. How are you? Very good. Very good. Thank you so much. Thank you, JJ. Thank you, Manit. Thank you to the introduction. We said, like we said, DJ M, Manit, J Statics with me, myself, Kultar Rai. I got to give a quick shout out to Mint Decor for helping us and sponsoring this episode. And we also are in the house of Decibel Entertainment, is our family, basically our frequency out here. Yep. And they've given us their spot. Sorry about the echo. It's their new spot. But we're going to get through it. Thank you guys so much for helping us out. Yep. The show would not be possible without everybody's support. For sure. So like we said, Kamal Heer, how are you? I'm doing really good. Feeling good. You guys got the sun out in BC. I'm hungry now. But I'm we got some food coming on the way. That is absolutely that. We are the most unprofessional professional podcast. we try to make it happen, but we apologize. Kamal Heer was actually on time. We were the ones that were running behind with the setup. So. Unplanned. That's true. Very true. Absolutely. Are we unplanned? Yeah. His flight was for early and then got a little bit delayed. But we're glad. You guys came from Toronto today, right? I came from Toronto today. They came yesterday. Yeah. So we got, he had actually a gig last night. He was working and then so asita dewara gardigana. Yeah. So come here. Our show, I'm not sure if you've ever seen it or heard about it, but basically what our show is about is getting to know the artist. So we want to know, you know, you guys have been in the industry for decades now. I think almost three decades. We're getting close to almost 30 years. And you guys have accomplished so much. Like the list goes on and on for awards, touring, all that kind of stuff. Setting standards for shows. Absolutely. Like Punjabi Virsa was the first time I think people saw shows and they were like, damn. Wow. Like we can actually do an event like this. It's not just a midla where you throw a guy on. ਤੇ ਉਹਦੇ ਵਿੱਚ ਕੀ ਹੈਗਾ ਕਿ ਇੱਕ ਆਰਟਿਸਟ ਕਿਸੇ ਹੋਰ ਤਰ੍ਹਾਂ ਦਾ ਗਾ ਰਿਹਾ ਇੱਕ ਆਰਟਿਸਟ ਕੁਝ ਹੋਰ ਤਰ੍ਹਾਂ ਦਾ ਗਾ ਰਿਹਾ ਉਹ ਆਡੀਅנס ਬਹੁਤ ਡਿਵਾਈਡ ਹੋ ਜਾਂਦੀ ਹੈ ਜੇ ਹੁਣ ਇੱਕ ਦੁਗਾਣੇ ਗਾਣ ਵਾਲਾ ਆ ਡੂਇਟਸ ਗਾਉਣ ਵਾਲਾ ਆ ਇੱਕ ਉੱਚੇ ਸੁਰ ਦੇ ਵਿੱਚ ਗਾਣ ਵਾਲਾ ਇੱਕ ਸਿਰਫ ਭੰਗੜੇ ਵਾਲੇ ਗਾਉਣ ਵਾਲਾ ਆ ਇੱਕ ਸੰਜੀਦਾ ਗਾਣੇ ਗਾਉਣ ਵਾਲਾ ਜਿਸ ਤਰ੍ਹਾਂ ਸਲੋ ਸੌਂਗਸ ਹੁੰਦੇ ਆ ਤੇ ਉਹ ਆਡੀਅנס ਜਿਸ ਵੇਲੇ ਭੰਗੜੇ ਵਾਲੇ ਦੇ ਕੋਲ ਸਲੋ ਵਾਲਾ ਗਾਉਣ ਲੱਗਦਾ ਉਹ ਕਹਿੰਦੇ ਯਾਰ ਇਹਨਾਂ ਤਾਂ ਸਾਡੀ ਪੀਤੀ ਵੀ ਲਾਤੀ ਉਹ ਦੂਜੇ ਸੰਗਰ ਨੂੰ ਲਾਓ ਉਹ ਜਦੋਂ ਦੂਜਾ ਲਾਉਂਦੇ ਆ ਤੇ ਦੂਸਰਾ ਜਿਹੜੇ ਪੜ੍ਹੇ ਲਿਖੇ ਹੁੰਦੇ ਆ ਯਾਰ ਇਹ ਕੀ ਕਰਨ ਲੱਗ ਪਿਆ ਇਹਨੂੰ ਕੌਣ ਸੁਣੇਗਾ ਸੋ ਉਹ ਸਾਰਾ ਕੁਛ ਸ਼ੋਅ ਫੇਲ ਹੋ ਜਾਂਦੇ ਆ ਜਾਂ ਆਡੀਅנס ਆਨੰਦ ਨਹੀਂ ਮਾਣ ਸਕਦੀ ਤੇ ਦੂਜੀ ਗੱਲ ਤੁਸੀਂ ਇੱਕ ਆਪਣੀ ਐਂਟੀਟੀ ਆਪਣਾ ਇੱਕ ਵਜੂਦ ਆਪਣਾ ਜਿਹੜਾ ਵਕਾਰ ਆ ਉਹ ਆਰਟਿਸਟ ਦਾ ਉਦੋਂ ਤੱਕ ਨਹੀਂ ਬਣਦਾ ਜਦੋਂ ਤੁਸੀਂ ਪੰਜਾਬੀ ਦੇ ਵਿੱਚ ਕਹਿੰਦੇ ਹੁੰਦੇ ਕਿਸੇ ਦੇ ਮੋਢੇ ਤੇ ਰੱਖ ਕੇ ਚਲਾਉਣੀ ਮੋਢਾ ਕਿਸੇ ਹੋਰ ਦਾ ਆ ਗਨ ਉਹਦੇ ਮੋਢੇ ਤੇ ਰੱਖ ਲੈਣੀ ਆਪਣਾ ਮੇਰਾ ਤਾਂ ਯਾਰ ਦੁਖਾਂ ਲਾ ਪਾ ਜਦੋਂ ਤੁਸੀਂ ਆਪ ਕਰਦੇ ਆ ਤੇ ਉਹ ਫਿਰ ਪਤਾ ਲੱਗਦਾ ਬੰਦੇ ਦੇ ਵਿੱਚ ਪਾਣੀ ਕਿੰਨਾ ਆ ਤੇ ਜਿਸ ਵੇਲੇ ਇਸ ਤਰ੍ਹਾਂ ਭਾਜੀ ਹੁਣੀ ਸ਼ੁਰੂ ਹੋਏ ਉਹ ਵੀ ਪਹਿਲਾਂ ਇਦਾਂ ਆਏ ਤੇ ਫਿਰ ਮੈਂ ਇੱਕ ਐਲਬਮ ਕੀਤੀ ਸੀਗੀ ਕਮਲੀ ਉਹ ਤੋਂ ਬਹੁਤ ਵਧੀਆ ਰਿਸਪੌਂਸ ਨਹੀਂ ਆਇਆ ਸੀਗਾ ਕਿਉਂਕਿ ਉਹਦੇ ਵਿੱਚ ਮੈਂ ਜ਼ਿਆਦਾ ਕਲਾਸਿਕਲ ਸੌਂਗਸ ਉਹਦੇ 'ਚ ਸਰਗਮਾਂ ਵਗੈਰਾ ਕੁਛ ਮੈਂ ਹੋਰ ਅੰਦਾਜ਼ ਨਾਲ ਗਾਇਆ ਸੀਗਾ ਮੇਰੇ ਕੁਛ ਹੋਰ ਮਨ ਦੇ ਵਿੱਚ ਸੀਗਾ ਪਰ ਮੈਂ ਟਾਰਗੇਟ ਨਹੀਂ ਕਰ ਸਕਿਆ ਆਡੀਅנס ਜਿਹੜੀ ਮੈਂ ਕਰਨੀ ਚਾਹੀਦੀ ਸੀ ਮੈਨੂੰ ਜਾਂ ਮੈਂ ਚਾਹੁੰਦਾ ਸੀਗਾ ਜਾਂ ਜਿਹਨੇ ਮੈਨੂੰ ਰੋਜ਼ੀ ਰੋਟੀ ਦੇਣੀ ਸੀਗੀ ਫਿਰ ਮੈਂ ਜਿਹੜੀ ਭਾਜੀ ਵਾਲਾ ਇੱਕ ਦੇਖਿਆ ਪਰਖਿਆ ਰਸਤਾ ਸੀਗਾ ਉਹ ਪਹਿਲਾਂ ਹੀ ਰਸਤਾ ਇੱਕ ਰੋਡ ਬਣੀ ਹੁੰਦੀ ਆ ਇੱਕ ਰੋਡ ਹੈਗੀ ਆ ਤੁਸੀਂ ਭਾਜੀ ਗਰਾਊਸ ਮਾਊਂਟੇਨ ਤੇ ਜੇ ਚੜ੍ਹਨਾ ਤੁਸੀਂ ਲਿਫਟ 'ਚ ਬਹਿ ਕੇ ਵੀ ਉੱਪਰ ਤੱਕ ਜਾ ਸਕਦੇ $30 I don't know how much it is. Yeah, yeah. But you can also, huh?
ਪਹਾੜ ਤੇ ਤੁਸੀਂ ਹਾਈਕਿੰਗ ਵੀ ਕਰ ਸਕਦੇ ਤੇ ਫ੍ਰੀ ਜਾਣਾ ਆ ਤੁਸੀਂ ਆਂਦੇ ਹੋਏ ਫ੍ਰੀ ਬਹਿ ਕੇ ਆ ਜਾਓ ਮੁੜ ਕੇ ਬੰਦਾ ਭੁੱਲ ਜਾਂਦਾ ਤੇ ਫੇਰ ਮੁੜ ਕੇ ਹੈਲੀਕਾਪਟਰ ਚ ਲੈ ਕੇ ਆਉਂਦੇ ਆ ਸੋ ਜਿਹੜਾ ਰਸਤਾ ਬਣਿਆ ਬਣਾਇਆ ਹੁੰਦਾ ਆ ਉਹ ਇਸ ਆਲਵੇਸ ਬੈਟਰ ਸੋ ਭਾਜੀ ਦਾ ਰਸਤਾ ਦੇਖਿਆ ਭਾਲਿਆ ਸੀਗਾ ਉਹ ਬਹੁਤ ਜ਼ਿਆਦਾ ਫੇਮਸ ਹੈਗੇ ਸੋ ਮੈਂ ਉਸ ਤਰਜ਼ ਤੇ ਹੀ ਫਿਰ ਉਸ ਰੋਡ ਤੇ ਚੱਲ ਕੇ ਫਿਰ ਮੈਂ ਭੰਗੜੇ ਵਾਲੇ ਗੀਤ ਗਾਏ ਡਾਂਸ ਵਗੈਰਾ ਮੈਂ ਅੱਛਾ ਕਰਦਾ ਸੀ ਪਹਿਲਾਂ ਤੋਂ ਪਰ ਉਹ ਸੌਰੀ ਟੂ ਇੰਟਰਪਟ ਭਾਜੀ ਪਰ ਜਿਹੜਾ ਤੁਹਾਡਾ ਪੁਆਇੰਟ ਸੀਗਾ ਬੇਸਿਕਲੀ ਯੂ ਕੈਨ ਗੋ ਅਪ ਅ ਮਾਊਂਟਨ ਯੂ ਨੋ ਇਨ ਅ ਲਿਫਟ ਔਰ ਯੂ ਕੈਨ ਹਾਈਕ ਅਪ ਦ ਮਾਊਂਟਨ ਮੈਂ ਪੰਜਾਬੀ ਵਿਰਸਾ ਕਹਿਣ ਲੱਗਾ ਸੀ ਕਿੱਦਾਂ ਬਣਿਆ ਨਾ ਭਾਜੀ ਜੀ ਨੇ ਸ਼ੁਰੂ ਕੀਤੀ ਸੀ ਓਕੇ ਓਕੇ ਸੌਰੀ ਸੌਰੀ ਫਿਰ ਜਦੋਂ ਉਹ ਗੀਤ ਗਾਏ ਤੇ ਮੈਂ ਇੱਕਦਮ ਹਿੱਟ ਹੋ ਗਿਆ ਫਿਰ ਅਸੀਂ ਕਿਹਾ ਕਿ ਅਸੀਂ ਹੁਣ ਆਪਣੇ ਨਾਂ ਤੇ ਸ਼ੋਅ ਕਰਨੇ ਆ ਪੰਜਾਬੀ ਵਿਰਸਾ ਦੇ ਨਾਂ ਥੱਲੇ ਸ਼ੋਅ ਕਰਨੇ ਪੰਜਾਬੀ ਵਿਰਸਾ ਤੇ ਨਾਂ ਕੁਦਰਤੀ ਰੱਖ ਹੋ ਗਿਆ ਸੀ ਮੰਗਲ ਠੂਰੋ ਨੇ ਗਾਣਾ ਲਿਖਿਆ ਸੀ ਕੁੜੀਓ ਮੁੰਡਿਓ ਸੁਣ ਲਓ ਹੋਕਾ ਜ਼ਰਾ ਨਾ ਧੋਖਾ ਖਰਾ ਇਹ ਸੌਦਾ ਜ਼ਰਾ ਨਾ ਧੋਖਾ ਜਾਓ ਲੋ ਲੋ ਲੈ ਲਓ ਲੋਕ ਬੋਲੀਆਂ ਸਿੱਖ ਲਓ ਘੜੇ ਵਜਾਣੇ ਪੰਜਾਬੀ ਵਿਰਸਾ ਤੇ ਅਸੀਂ ਉਹਨਾਂ ਦਾ ਨਾਂ ਸ਼ੋਅਾਂ ਦਾ ਪੰਜਾਬੀ ਵਿਰਸਾ ਰੱਖਿਆ ਤੇ ਅਸੀਂ ਕਿਹਾ ਅਸੀਂ ਵਿੱਚ ਕੋਈ ਕਮੇਡੀਅਨ ਵੀ ਨਹੀਂ ਪਾਉਣਾ ਸਿਰਫ ਅਸੀਂ ਆਪ ਹੀ ਤਿੰਨਾਂ ਭਰਾਵਾਂ ਨੇ ਗਾਉਣਾ ਤੇ ਪਹਿਲਾਂ ਲੋਕ ਥੋੜੇ ਰਿਲੈਕਟੈਂਟ ਵੀ ਸੀਗੇ ਤੇ ਹੁਣ ਸਾਡਾ ਇੱਕ ਇੱਕ ਬ੍ਰਾਂਡ ਨੇਮ ਬਣ ਗਿਆ ਪੰਜਾਬੀ ਵਿਰਸਾ ਕਈ ਆਰਟਿਸਟ ਮਸ਼ਹੂਰ ਨੇ ਪਰ ਉਹ ਸ਼ੋਅ ਕਈ ਵਾਰੀ ਮਸਤੀ ਸ਼ੋਅ ਦਾ ਨਾਂ ਹੁੰਦਾ ਕਦੇ ਭੰਗੜਾ ਸ਼ੋਅ ਦਾ ਨਾਂ ਹੁੰਦਾ ਉਹਨਾਂ ਦੇ ਸ਼ੋਅ ਦਾ ਨਾਂ ਨਹੀਂ ਮਸ਼ਹੂਰ ਹੈਗਾ ਸੋ ਅਸੀਂ ਜੇ ਫੇਮਸ ਹੈਗੇ ਜਾਂ ਨਹੀਂ ਆਈ ਡੋਂਟ ਨੋ ਪਰ ਜਿੰਨੇ ਅਸੀਂ ਮਸ਼ਹੂਰ ਹਾਂ ਸਾਡੇ ਸ਼ੋਅ ਦਾ ਨਾਂ ਉਹ ਤੋਂ ਵੀ ਮਸ਼ਹੂਰ ਆ ਤੇ ਪੰਜਾਬੀ ਵਿਰਸਾ ਤਾਂ ਬਣਿਆ ਤੇ ਅਸੀਂ ਪਹਿਲਾਂ ਤੋਂ ਸੰਗੀਤ ਨੂੰ ਪਿਆਰ ਬਹੁਤ ਜ਼ਿਆਦਾ ਕਰਦੇ ਹਾਂ ਤੇ ਇਸ ਕਰਕੇ ਫਿਰ ਅਸੀਂ ਲਾਈਵ ਇਹ ਗਾਣਾ ਸ਼ੁਰੂ ਕੀਤਾ ਜਿਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਔਕੜਾਂ ਬਹੁਤ ਆਈਆਂ ਜਿਸ ਵੇਲੇ ਕੋਈ ਸ਼ੋਅ ਹੁੰਦੇ ਸੀਗੇ ਆਪਣੇ ਵੱਡੇ ਵੱਡੇ ਚੈਨਲਾਂ ਦੇ ਉਹਨਾਂ ਨੇ ਕਹਿਣਾ ਭਾਜੀ ਸਾਡੇ ਕੋਲ 5 ਮਿੰਟ ਹੀ ਆ ਤੁਸੀਂ ਸੀਡੀ ਲਾ ਕੇ ਗਾ ਲਓ ਉਦੋਂ ਸੀਡੀ ਹੁੰਦੀ ਸੀਗੀ ਤੇ ਅਸੀਂ ਕਹਿਣਾ ਨਹੀਂ ਅਸੀਂ ਸੈਕਰੀਫਾਈਸ ਕਰ ਸਕਦੇ ਹਾਂ ਸਾਰਾ ਕੁਛ ਪਰ ਆਰਟ ਨੂੰ ਨਹੀਂ ਕਰ ਸਕਦੇ ਅਸੀਂ ਕਦੇ ਵੀ ਅੱਜ ਤੱਕ ਸੀਡੀ ਉਹ ਸਾਰੇ ਸ਼ੋਅ ਛੱਡ ਦਿੱਤੇ ਅਸੀਂ ਲਾਈਵ ਹੀ ਗਾਇਆ ਪਰ ਅਸੀਂ ਵੀ ਡੂਇੰਗ ਓਕੇ ਗੁੱਡ Now, I love to hear that. Yeah, gal gaisi ke you don't know if you're you're absolutely famous internationally famous. I told my mom before I go, I mean, you know who we're doing a podcast with? She goes, who? I'm like, come here. And she's like, don't lie. My mom was losing it. Yeah. Even my dad, when he dropped me to the airport, I said, mega Kamal Heer interview karna koi question tani puchna. And he looked at me twice like, oh, really? Oh, see, the normally new artists got there and they were, I could see he was really proud that we were going to be doing a show with you. They absolutely adore you from old age to young I think you guys have hit every single target market assi kultar sada is tarah reha ki assi jis vele ja ke stage te khadde ha tinno hi bhra sangeet nu ik passe rakh do fame nu ik passe rakh do entertainment nu passe rakh do assi ek brotherhood da vi ek hokka dinne ha je assi ikko hi message de deiye apne chaun walian nu ke ikatthe rehna ya ik dooje nu pyar karna ya ha ji oh cheez thonu kyunki manmohan bhaji mainu ਇੱਕ ਕਮਲ ਹੀਰ ਕਰਕੇ ਥੋੜਾ ਪਿਆਰ ਕਰਦੇ ਆ ਉਹ ਮੈਨੂੰ ਆਪਣਾ ਭਰਾ ਕਰਕੇ ਪਿਆਰ ਕਰਦੇ ਆ ਉਸ ਚੀਜ਼ ਦੀ ਵੈਲਿਊ ਬਹੁਤ ਵੱਡੀ ਆ ਜੇ ਮੈਂ ਕੱਲ ਨੂੰ ਫੇਮਸ ਵੀ ਨਾ ਹੋਵਾਂ ਮੇਰੇ ਕੋਲ ਘਰ ਵੀ ਨਾ ਹੋਵੇ ਮੈਂ ਹੋਮਲੈਸ ਵੀ ਹੋ ਜਾਵਾਂ ਤੇ ਤਾਂ ਵੀ ਤੇ ਮੈਂ ਉਹਦਾ ਭਰਾ ਹੀ ਰਹਿਣਾ ਆ ਹੁਣ ਮੇਰੇ ਜਦੋਂ ਪਿਆਰ ਤੁਸੀਂ ਕਿਸੇ ਨੂੰ ਕਰਦੇ ਆ ਨਾ ਤਾਂ ਉਹਦੀ ਉਹਦੀ ਕਮੀ ਨਹੀਂ ਦਿਸੇਗੀ ਉਹਦੇ ਵਿੱਚ ਤੁਹਾਨੂੰ ਜਿਹੜੀਆਂ ਵੀਕਨੈਸਿਸ ਹੋਣਗੀਆਂ ਉਹ ਨਹੀਂ ਦਿਸਣਗੀਆਂ ਉਹ ਚੰਗਾ ਲੱਗਦਾ ਆ ਜਦੋਂ ਤੁਸੀਂ ਕਿਸੇ ਨੂੰ ਨਫ਼ਰਤ ਕਰਦੇ ਆ ਫਿਰ ਉਹਦੀਆਂ ਮਾੜੀਆਂ ਚੀਜ਼ਾਂ ਹੀ ਦਿਸਣਗੀਆਂ ਚੰਗੀ ਨਹੀਂ ਫਿਰ ਦਿਸੂਗੀ ਸੋ ਜਿਹੜਾ ਇੱਕ ਬ੍ਰਦਰਹੁੱਡ ਦਾ ਹੋਕਾ ਆ ਇਹ ਇਕੱਠੇ ਰਹਿਣਾ ਪਿਆਰ ਕਰਨਾ ਇੱਕ ਦੂਜੇ ਨੂੰ ਉਹਦੇ ਨਾਲ ਇੱਕ ਸਾਨੂੰ ਦੂਜੇ ਇਨਸਾਨ ਦੇ ਵਿੱਚ ਫਿਰ ਚੰਗੀਆਂ ਚੀਜ਼ਾਂ ਦਿਸਦੀਆਂ ਆ ਫਿਰ ਤੋਂ ਬਾਅਦ ਅਸੀਂ ਆਪਣੀ ਜ਼ੁਬਾਨ ਨੂੰ ਸਮਰਪਿਤ ਆ ਉਹਦੇ ਵਿੱਚ ਵੀ ਸੰਗੀਤ ਦਾ ਕੋਈ ਕੰਮ ਨਹੀਂ ਕਿ ਜਿਹੜਾ ਅਸੀਂ ਅੱਛੀ ਸ਼ਾਇਰੀ ਨੂੰ ਫੜਨਾ ਆ ਅੱਛੀਆਂ ਗੱਲਾਂ ਕਰਨੀਆਂ ਆ ਹਰ ਇੱਕ ਜ਼ੁਬਾਨ ਦੇ ਵਿੱਚ ਇੰਗਲਿਸ਼ ਪੰਜਾਬੀ ਹਿੰਦੀ ਤੇ ਉਰਦੂ ਚੌਂ ਜ਼ਬਾਨਾਂ ਦੇ ਵਿੱਚ ਅਸੀਂ ਲਿਟਰੇਚਰ ਸਾਡੇ ਰੀਡਿੰਗ ਐਂਡ ਰਾਈਟਿੰਗ ਸੰਗਤਾਰ ਭਾਜੀ ਲਿਖ ਲੈਂਦੇ ਉਰਦੂ ਪਰ ਮੈਨੂੰ ਪਹਿਲਾਂ ਬਚਪਨ ਚ ਸਿਖਾਈ ਗਈ ਸਾਨੂੰ ਤਿੰਨਾਂ ਨੂੰ ਸਿਖਾਈ ਆ ਪਰ ਹੁਣ ਮੈਂ ਉਹਦਾ ਠੀਕ ਆ ਪਰ ਇੰਨਾ ਨਹੀਂ ਵਧੀਆ ਹੈਗਾ ਐਕਚੁਅਲੀ ਭਾਜੀ ਮੈਂ ਤੁਹਾਨੂੰ ਇਹੀ ਕੁਐਸਚਨ ਪੁੱਛਣਾ ਸੀਗਾ ਟੂ ਟੇਕ ਅਸ ਬੈਕ ਟੂ ਯੂਰ ਚਾਈਲਡਹੁੱਡ ਬਚਪਨ ਦੇ ਵਿੱਚ ਜੋ ਤੁਸੀਂ ਤਿੰਨ ਭਰਾ ਤੁਹਾਡੀ ਕਿੰਨੀ ਕੁ ਡਿਫਰੈਂਸ ਆ ਇਟਸ ਅ ਬਿਗ ਡਿਫਰੈਂਸ ਇਨ ਏਜ 5 ਇਅਰਸ ਭਾਜੀ ਮੇਰੇ ਤੋਂ 5 ਸਾਲ ਵੱਡੇ ਨੇ ਹਾਂਜੀ ਸੰਗਤਾਰ ਭਾਜੀ ਮੇਰੇ ਤੋਂ 2.5 ਸਾਲ ਵੱਡੇ ਨੇ ਠੀਕ ਹੈ ਤੇ ਕਿਹੜੇ ਏਰੀਆ ਚ ਮੈਂ ਸਭ ਤੋਂ ਛੋਟਾ ਆ ਫੈਮਿਲੀ ਦੇ ਵਿੱਚ ਓਕੇ ਮੈਂ ਆ ਵਾਸ 16 ਵਨ ਆਈ ਕੇਮ ਹੇਅਰ ਟੂ ਕੈਨੇਡਾ ਹਾਂਜੀ ਡਿਡ ਯੂ ਗਾਇਸ ਕਮ ਟੂ ਵੈਂਕੂਵਰ ਫਰਸਟ অর ਵਾਸ ਇਟ ਰਿਚਮੰਡ ਹੀ ਆਏ ਸੀ ਹੱਲੇ ਵੀ ਰਿਚਮੰਡ ਹੀ ਰਹਿੰਦੇ ਆ ਏਅਰਪੋਰਟ ਦੇ ਕੋਲ ਹੀ ਹੈ ਨਾ ਏਅਰਪੋਰਟ ਤੇ ਸਾਨੂੰ ਸੌਖਾ ਬਹੁਤ ਆ ਅਸੀਂ ਉੱਥੋਂ ਚੜ ਜਾਂਦੇ ਆ ਉੱਥੋਂ ਉਤਰ ਜਾਂਦੇ ਆ ਐਬਸੋਲੂਟਲੀ ਤਾਂ ਜਦੋਂ ਤੁਸੀਂ ਕਿਹੜੇ ਏਰੀਆ ਪੰਜਾਬ ਚੋਂ ਪੰਜਾਬ ਅਸੀਂ ਹੁਸ਼ਿਆਰਪੁਰ ਜ਼ਿਲ੍ਹਾ ਦੇ ਵਿੱਚ ਮੇਰਾ ਜਨਮ ਹੋਇਆ ਹਾਂਜੀ ਉਹ ਇੱਕ ਹਿਮਾਚਲ ਪ੍ਰਦੇਸ਼ ਸਾਡੇ ਸਟੇਟ ਹੈਗੀ ਆ ਬਣੀ ਤਾਂ ਪੰਜਾਬ ਚੋਂ ਹੀ ਆ ਉਹ ਵੀ
ਸਾਡਾ ਪਿੰਡ ਬਾਰਡਰ ਤੇ ਪੈ ਜਾਂਦਾ ਐਂਡ ਤੇ ਜਾ ਕੇ ਓਕੇ ਅਸੀਂ ਹਿਮਾਚਲ ਪ੍ਰਦੇਸ਼ ਦੇ ਵਿੱਚ ਖੇਲਣ ਵੀ ਚਲੇ ਜਾਂਦੇ ਸੀ ਯਾਨੀ ਕਿ ਇੰਨਾ ਸਾਥੋਂ ਨੇੜੇ ਆ ਓ ਵਾਓ ਵਾਓ when you guys were coming up bahut bachpan ek aisi cheez hai mera khayal ohde te sari thodi personality bandi hai yeah je kise nu kise da bachpan sahi nahi hoya te ohde maaf karna mainu keh lene de ho sakda ohdi baki di life bina sahi hove hun ohnu kithe ohna kithe tang kari jana ohde vich regrets aa jane ohde ch ਉਹਦੇ ਵਿੱਚ ਪਛਤਾਵੇ ਆ ਜਾਣੇ ਆ ਉਹਦੇ ਵਿੱਚ ਸਕਾਰ ਆ ਜਾਣੇ ਆ ਉਹਦੇ ਵਿੱਚ ਇੰਨਾ ਕੁਛ ਗੰਧਲਾ ਹੋ ਜਾਣਾ ਆ ਇਸ ਕਹਿਣਾ ਮੈਸ ਅਪ ਯੋਰ ਹੋਲ ਲਾਈਫ ਸੋ ਜਿਹੜਾ ਬਚਪਨ ਸੋਹਣਾ ਹੋ ਗਿਆ ਨਾ ਉਹਦੀ ਸਾਰੀ ਜ਼ਿੰਦਗੀ ਉਹਦੇ ਚ ਪਰਸਨੈਲਿਟੀ ਇੱਕ ਬਣਦੀ ਆ ਤੁਸੀਂ ਫੋਰਮ ਹੋ ਜਾਂਦੀ ਕੋਈ ਚੀਜ਼ ਫਰੋਮ ਦ ਬਿਗਿਨਿੰਗ ਮੋਲ ਜਿੱਦਾਂ ਬਣਾਉਣਾ ਹੁੰਦਾ ਤੋਂ ਵੇਖਣਾ ਜਿਸ ਤਰ੍ਹਾਂ ਇੱਕ ਫੁੱਲ ਆ ਨਾ ਜੇ ਉਹਨੂੰ ਇੱਕ ਆਸ਼ਿਕ ਵੇਖੇਗਾ ਤੇ ਉਹਨੂੰ ਇੱਕ ਹੋਰ ਪੁਆਇੰਟ ਤੋਂ ਵੇਖੇਗਾ ਮੈਂ ਅੱਛਾ ਮੈਂ ਆਪਣੇ ਜਾ ਕੇ ਮਹਿਬੂਬ ਨੂੰ ਦੇਵਾਂਗਾ ਇਹ ਉਹ ਉਹਨੂੰ ਕਿੱਦਾਂ ਲੱਗੂਗਾ ਹਨਾ ਜੇ ਇੱਕ ਆਰਟਿਸਟ ਦੇਖੂਗਾ ਉਹਨੂੰ ਪੇਂਟਰ ਦੇਖੂਗਾ ਉਹਨਾਂ ਨੂੰ ਹੋਰ ਤੇਰੇ ਨਾਲ ਵੇਖਣਾ ਇਹਦਾ ਇੱਥੇ ਸ਼ੈਡੋ ਪੈਂਦਾ ਆ ਅੱਛਾ ਇਹ ਪੱਤੀ ਇੱਥੋਂ ਟੁੱਟੀ ਬਣਾਉਣੀ ਆ ਜੇ ਤੁਸੀਂ ਦੂਰੋਂ ਵੇਖਦੇ ਤਾਂ ਪਰਲਾ ਪਾਸਾ ਡਾਰਕ ਦਿਸਦਾ ਉਰਲਾ ਪਾਸਾ ਮੈਨੂੰ ਲਾਈਟਰ ਦਿਸਦਾ ਆ ਉਹਨੇ ਹੋਰ ਐਂਗਲ ਤੋਂ ਵੇਖਣਾ ਇੱਕ ਵਪਾਰੀ ਹੋਰ ਐਂਗਲ ਤੋਂ ਵੇਖੇਗਾ ਉਹਨੇ ਕਹਿਣਾ ਯਾਰ ਇਹ ਕਿੰਨੇ ਦਾ ਵਿਕੂਗਾ ਹਨਾ ਸੋਹਣਾ ਬਹੁਤ ਆ ਪਰ ਇਹਨੂੰ ਪੁੱਛਣਾ ਕਿ ਛੱਡੋ ਪਰੇ ਉਹ ਦੂਸਰਾ ਫੁੱਲ ਚੱਕਦੇ ਆ ਸੋ ਉਹ ਬਚਪਨ ਚ ਬਣਦੇ ਆ ਐਮਪਸੀ ਸਿੰਪਸੀ ਮੇਰਾ ਖਿਆਲ ਉਹ ਤੁਹਾਨੂੰ ਨਾ ਇੱਕ ਤੁਹਾਡੇ ਅੰਦਰ ਬਣ ਜਾਂਦੇ ਆ ਨਾ ਚਾਹੁੰਦੇ ਹੋਏ ਨਾ ਜਾਣੇ ਹੋਏ ਉਹਦੇ ਵਿੱਚ ਤੁਹਾਡੇ ਬਣਦੇ ਆ ਕਿ ਤੁਸੀਂ ਆਰਟ ਦੇ ਕਿੱਧਰਲੇ ਪਾਸੇ ਨੂੰ ਜਾਣਾ ਆ ਉਹ ਆਪਣੇ ਆਪ ਤੁਹਾਨੂੰ ਖਿੱਚ ਕੇ ਲੈ ਜਾਂਦਾ ਆ ਕਿਉਂਕਿ ਜਦੋਂ ਬੱਚਾ ਕੋਈ ਜੰਮਦਾ ਮੇਰਾ ਖਿਆਲ ਅਸੀਂ ਇਹਨੂੰ ਸੌਰੀ ਟੂ ਸੇ ਦਿਸ ਡੋਂਟ ਮਾਈਂਡ ਅਸੀਂ ਉਹਨੂੰ ਬਿਜ਼ਨਸ ਵਿਊ ਪੁਆਇੰਟ ਤੋਂ ਦੇਖਦੇ ਹਾਂ ਮੈਂ ਬੱਚੇ ਨੂੰ ਇੰਜੀਨੀਅਰ ਬਣਾਉਣਾ ਆ ਮੈਂ ਬੱਚੇ ਨੂੰ ਇਹਨੂੰ ਡਾਕਟਰ ਬਣਾਉਣਾ ਆ ਮੈਂ ਇਹਨੂੰ ਕੋਈ ਨਹੀਂ ਕਹਿੰਦਾ ਮੈਂ ਆਪਣੇ ਬੱਚੇ ਨੂੰ ਪੋਇਟ ਬਣਾਉਣਾ ਆ ਕੋਈ ਨਹੀਂ ਕਹਿੰਦਾ ਮੈਂ ਆਪਣੇ ਬੱਚੇ ਨੂੰ ਕੋਈ ਆਰਟਿਸਟਿਕ ਚੀਜ਼ ਸਿਖਾਉਣੀ ਆ ਜਾਂ ਉਹ ਆਰਟਿਸਟਿਕ ਲਾਈਨ ਦੇ ਵਿੱਚ ਉਹ ਆਪਣੇ ਆਪ ਜਾਏਗਾ ਐਟ ਲੀਸਟ ਉਹ ਟਾਈਮ ਦੇ ਵਿੱਚ ਹੁਣ ਤਾਂ ਮੇਬੀ ਥਿੰਗਸ ਆਰ ਚੇਂਜਿੰਗ ਅ ਲਿਟਲ ਬਿਟ ਕਿਉਂਕਿ ਤੁਹਾਡੀ ਫਾਊਂਡੇਸ਼ਨ ਇਵਨ ਇਫ ਯੂ ਵਾਂਟ ਟੂ ਡੂ ਇਟ ਯੂ ਕੈਨ ਡੂ ਇਟ ਅਨਲੈਸ ਜਬਰਾਨ ਸੈਡ ਤੁਸੀਂ ਬੱਚੇ ਕਹਿੰਦਾ ਤੀਰ ਕਮਾਨ ਵਾਂਗ ਤੀਰ ਵਾਂਗ ਹੁੰਦੇ ਆ ਜਦੋਂ ਆਪਾਂ ਤੀਰ ਚਲਾਉਂਦੇ ਹਾਂ ਅਸੀਂ ਡਾਇਰੈਕਸ਼ਨ ਤਾਂ ਸੋਚ ਸਕਦੇ ਹਾਂ ਪਰ ਅਸੀਂ ਡੈਸਟੀਨੇਸ਼ਨ ਨਹੀਂ ਸੋਚ ਸਕਦੇ ਪਤਾ ਨਹੀਂ ਤੀਰ ਕਿੱਥੇ ਜਾਂਦਾ ਸੋ ਅਸੀਂ ਐਟਲੀਸਟ ਬੱਚਿਆਂ ਦੀ ਡਾਇਰੈਕਸ਼ਨ ਤਾਂ ਤੈਅ ਕਰ ਸਕਦੇ ਹਾਂ ਇਸੇ ਤਰ੍ਹਾਂ ਡਾਇਰੈਕਸ਼ਨ ਤੋਂ ਯਾਦ ਆਇਆ ਕਿ ਜਿਹੜਾ ਪੰਜਾਬੀ ਵਿਰਸਾ ਤੁਸੀਂ ਕਿਹਾ ਉਹਦੇ ਵਿੱਚ ਅਸੀਂ ਇੱਕ ਚੀਜ਼ ਹੋਰ ਵੀ ਦੱਸਦੇ ਹਾਂ ਕਿ ਨਸ਼ੇ ਨਹੀਂ ਕਰਨੇ ਹੁਣ ਜੇ ਅਸੀਂ ਆਪ ਨਸ਼ੇ ਕਰਦੇ ਹੋਈਏ ਤਾਂ ਅਸੀਂ ਕਿਸ ਤਰ੍ਹਾਂ ਕਹਿ ਸਕਦੇ ਹਾਂ ਸਾਨੂੰ ਪਿਆਰ ਕਰਨ ਵਾਲਿਆਂ ਨੂੰ ਕਿ ਨਸ਼ੇ ਨਾ ਕਰੋ ਅਸੀਂ ਆਪ ਵੀ ਨਹੀਂ ਕਰਦੇ ਜਦੋਂ ਅਸੀਂ ਸਟੇਜ ਤੇ ਜਾ ਕੇ ਖੜਦੇ ਹਾਂ ਤੇ ਅਸੀਂ ਕਹਿੰਦੇ ਹਾਂ ਕਿ ਨਸ਼ੇ ਨਾ ਕਰੋ ਚੰਗਾ ਲੱਗਦਾ ਸੋ ਇਹ ਜਿਹੜੇ ਮੈਸੇਜ ਹੈਗੇ ਅਸੀਂ ਮਿਊਜ਼ਿਕ ਤੋਂ ਵਾਧੂ ਲੈ ਕੇ ਜਾਂਦੇ ਹਾਂ ਸਟੇਜ ਤੇ ਇਹ ਸਾਨੂੰ ਕਹਿਣੇ ਵੀ ਨਹੀਂ ਪੈਂਦੇ ਸੋ ਜਿਹੜਾ ਕਿ ਸਾਨੂੰ ਚੰਗਾ ਵੀ ਬਹੁਤ ਲੱਗਦਾ ਪੰਜਾਬੀ ਚ ਕਹਿੰਦੇ ਜੀ ਬਹੁਤ ਮਾਣ ਪ੍ਰਾਪਤ ਹੁੰਦਾ ਤੇ ਨਾਲੇ ਇਹ ਇੱਕ ਸਾਡਾ ਇੱਕ ਵਜੂਦ ਵੀ ਬਣਦਾ ਪੰਜਾਬੀ ਵਿਰਸੇ ਦਾ ਤੇ So growing up, I'm just sorry. Yeah, go ahead. Just like growing up. I think I'm talking too much. No. This is the point. Nobody wants to hear us. No. You know how you were saying that people aren't pushed into doing poetry and music and arts? So you guys growing up, how did you get into it? Like, how did that happen? Yeah, because... ਸ਼ੇਕਸਪੀਅਰ ਦੇ ਬਹੁਤ ਜ਼ਿਆਦਾ ਉਹ ਫੈਨ ਆ ਓ ਵਾਓ ਰੀਲੀ ਪ੍ਰੋਫੈਸਰ ਮੋਹਨ ਸਿੰਘ ਦੇ ਬਹੁਤ ਜ਼ਿਆਦਾ ਫੈਨ ਤੇ ਉਹ ਅਮਰਤਾ ਪ੍ਰੀਤਮ ਦੇ ਬਹੁਤ ਜ਼ਿਆਦਾ ਫੈਨ ਸੀਗੇ ਪ੍ਰੋਫੈਸਰ ਮੋਹਨ ਸਿੰਘ ਉਹਨਾਂ ਨੂੰ ਸਾਰਾ ਜ਼ਬਾਨੀ ਯਾਦ ਆ ਕੱਲਾ ਕੱਲੀ ਵਾਰਿਸ ਸ਼ਾਹ ਦੇ ਤਾਂ ਇੰਨੇ ਫੈਨ ਆ ਨਾ ਉਹ ਵਾਰਿਸ ਸ਼ਾਹ ਦੀ ਹੀਰ ਏਡਾ ਵੱਡਾ ਹੈਗਾ ਉਹ ਇੱਕ ਬੁੱਕ ਤੇ ਵਾਰਿਸ ਸ਼ਾਹ ਨੇ ਹੀਰ ਲਿਖੀ ਬਹੁਤ ਲੋਕਾਂ ਨੇ ਆ ਪਰ ਵਾਰਿਸ ਸ਼ਾਹ ਦੀ ਸਭ ਤੋਂ ਜ਼ਿਆਦਾ ਫੇਮਸ ਹੋਈ ਹੈ ਤੇ ਉਹ ਉਹਨਾਂ ਨੂੰ ਕਹਿਣਾ ਉਹਨਾਂ ਨੇ ਕਹਿਣਾ ਕਿ ਕਿਤਿਓਂ ਵੀ ਲਾਈਨ ਬੋਲੋ ਮੈਂ ਤੁਹਾਨੂੰ ਪੇਜ ਵੀ ਦੱਸ ਦਿੰਦਾ ਤੇ ਸਾਰੀ ਉਹ ਪੇਜ ਵੀ ਸੁਣਾ ਦਿੰਦਾ ਤੁਹਾਨੂੰ ਤੇ ਜਿਹੜੇ ਉਹਨਾਂ ਨੇ ਨੋਵਲ ਪੜ੍ਹੇ ਉਹ ਆ ਆਪਣੀ ਲਾਈਫ ਦੇ ਵਿੱਚ ਕੱਲੀ ਪੋਇਟਰੀ ਨਹੀਂ ਤੇ ਨਾਵਲ ਵੀ ਉਹਨਾਂ ਨੂੰ ਐਵਰੀ ਸਿੰਗਲ ਵਰਡ ਯਾਦ ਹੁੰਦਾ ਸੀਗਾ ਜੇ ਉਹਨਾਂ ਨੇ ਮਰਸੀ ਪੋਮ ਦਾ ਜ਼ਿਕਰ ਕਰਨਾ ਉਹਨਾਂ ਨੇ ਕਹਿਣਾ ਯਾਰ ਇੱਥੇ ਕੁ ਜਾ ਕੇ ਆਉਂਦੀ ਆ ਉਹ ਇਸ ਪੇਜ 'ਤੇ ਆ ਤੇ ਮੈਂ ਤੁਹਾਨੂੰ ਮਰਸੀ ਪੋਮ ਸੁਣਾਉਣਾ ਹੈਗੀ ਤਾਂ ਉਹਦੇ ਪਲੇਅ ਦੇ ਵਿੱਚ ਆਉਂਦੀ ਆ ਪਰ ਉਹਨਾਂ ਨੇ ਵਿੱਚੋਂ ਪੋਮ ਬਣਾ ਦਿੱਤੀ ਫਿਰ ਉਹਨਾਂ ਨੇ ਸਾਨੂੰ ਪੋਮ ਲੱਗ ਪੈਣਾ ਸੁਣਾਉਣ
ਜਿਸ ਵੇਲੇ ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਵੀ ਨਹੀਂ ਹੁੰਦਾ ਸੀਗਾ ਤੇ ਉਦੋਂ ਉਹਨਾਂ ਨੇ ਸਾਨੂੰ ਇਹ ਚੀਜ਼ਾਂ ਕਹਿਣੀਆਂ ਤੁਸੀਂ ਸਾਨੂੰ ਮੈਨੂੰ ਗਾ ਕੇ ਉਹਨਾਂ ਨੂੰ ਸੰਗੀਤ ਦਾ ਸ਼ੌਕ ਸੀਗਾ ਪਰ ਉਹ ਸੰਗੀਤਕਾਰ ਨਹੀਂ ਸੀਗੇ ਪਰ ਉਹਨਾਂ ਨੂੰ ਪੋਇਟਰੀ ਦਾ ਬਹੁਤ ਜ਼ਿਆਦਾ ਸ਼ੌਕ ਸੀਗਾ ਸੋ ਜਿਹਨਾਂ ਦੇ ਨਾਲ ਸਾਨੂੰ ਇੱਕ ਪੋਇਟਰੀ ਤੇ ਲਿਟਰੇਚਰ ਪੜ੍ਹਨ ਦਾ ਸਾਨੂੰ ਉਹਨਾਂ ਨੇ ਸ਼ੌਕ ਪਾ ਦਿੱਤਾ ਤੇ ਉਹਦੇ ਵਿੱਚੋਂ ਫਿਰ ਮਨਮੋਹਨ ਭਾਜੀ ਨੂੰ ਸ਼ੌਕ ਪੈ ਗਿਆ ਸੰਗੀਤ ਸਿੱਖਣ ਦਾ ਤੇ ਪੰਜ ਜਾਂ ਛੇ ਸਾਲ ਦੇ ਸੀਗੇ ਜਿਸ ਵੇਲੇ ਨਾ ਇਹਨਾਂ ਨੇ ਸਾਡੀ ਇੱਕ ਦਾਦੀ ਨਾ ਅਲਗੋਜ਼ਾ ਲੈ ਕੇ ਆਈ ਸੀਗੀ ਮੇਲੇ ਚੋਂ ਵੈਸੇ ਖੇਲਣ ਲਈ ਤੇ ਉਹਦੇ ਤੇ ਮਨਮੋਹਨ ਨਾ ਟਿਊਨਾਂ ਆਪੇ ਬਣਾਉਣ ਲੱਗ ਪਿਆ ਤੇ ਸਾਡੇ ਡੈਡੀ ਕਹਿੰਦੇ ਤੂੰ ਕਿਥੋਂ ਸਿੱਖਿਆ ਉਹ ਕਹਿੰਦੇ ਮੈਂ ਤਾਂ ਕਿਸੇ ਤੋਂ ਨੀ ਸਿੱਖਿਆ ਤੇ ਕਹਿੰਦੇ ਯਾਰ ਇਹਨੂੰ ਤਾਂ ਸੰਗੀਤ ਚ ਸਾਨੂੰ ਪਾਉਣਾ ਚਾਹੀਦਾ ਯਾਨੀ ਕਿ ਉਦਾਂ ਪੇ ਮਨ ਚ ਆ ਹੀ ਜਾਂਦਾ ਤੇ ਫਿਰ ਉਹ ਸਾਨੂੰ ਜਿੱਦਾਂ ਹਾਰਮੋਨੀਅਮ ਲੈ ਆਉਂਦਾ ਬੈਂਜੋ ਲੈ ਆਉਂਦੀ ਇੱਦਾਂ ਕਰਕੇ ਫਿਰ ਜਦੋਂ ਘਰ ਲੈ ਆਉਂਦੀ ਤੇ ਫਿਰ ਉਹਨਾਂ ਨੇ ਕਿਹਾ ਯਾਰ ਇੱਦਾਂ ਤੇ ਨਹੀਂ ਆਉਣੀ ਸਾਨੂੰ ਕੋਈ ਟੀਚਰ ਲੱਭਣਾ ਚਾਹੀਦਾ ਤੇ ਫਿਰ ਉਹ ਟੀਚਰ ਲੱਗ ਪਏ ਲੱਭਣ ਤੇ ਫਿਰ ਜਦੋਂ ਟੀਚਰ ਲੱਭਣ ਲੱਗ ਪਏ ਤੇ ਜਦੋਂ ਕਿਸੇ ਟੀਚਰ ਕੋਲ ਜਾਣਾ ਉਹਨਾਂ ਨੇ ਕਹਿਣਾ ਯਾਰ ਇਹ ਨਹੀਂ ਵਧੀਆ ਸਾਨੂੰ ਤਾਂ ਪੱਕੇ ਰਾਗਾਂ ਵਾਲਾ ਚਾਹੀਦਾ ਹਨਾ ਕਿਉਂਕਿ ਉਹਨਾਂ ਨੂੰ ਕਲਾਸੀਕਲ ਦਾ ਥੋੜਾ ਪਤਾ ਸੀਗਾ ਕਿ ਇੱਦਾਂ ਰਾ ਪਰ ਉਸ ਕਰਕੇ ਮਨਮੋਹਨ ਭਾਜੀ ਫਿਰ ਉੱਥੇ ਇੱਕ ਕੁੜੀਆਂ ਦੇ ਸਕੂਲੇ ਪੜ੍ਹਾਉਂਦੇ ਹੁੰਦੇ ਸੀਗੇ ਉਹ ਕਲਾਸੀਕਲ ਸਿਖਾਉਂਦੇ ਹੁੰਦੇ ਸੀ ਚਲੋ ਲੌਂਗ ਸਟੋਰੀ ਸ਼ੋਰਟ ਤੇ ਉਹਨਾਂ ਨੇ ਫਿਰ ਸਾਨੂੰ ਕਲਾਸੀਕਲੀ ਜਿੱਦਾਂ ਫਿਰ ਟ੍ਰੇਨ ਕਰਵਾਇਆ ਸਾਡੇ ਡੈਡੀ ਮਨਮੋਹਨ ਭਾਜੀ ਟੀਚ ਕਰਦੇ ਸੀਗੇ ਸਿੱਖਣਾ ਪਹਿਲਾਂ ਤਾਂ 5 ਸਾਲ ਦੇ ਸੀਗੇ ਓਕੇ ਠੀਕ ਹੈ ਤੇ ਜਾਣਾ ਪੈਂਦਾ ਸੀ ਉਹਨਾਂ ਨੂੰ ਸਕੂਲ ਤੋਂ ਬਾਅਦ ਨਿਆਣੇ ਆ ਕੇ ਸਾਰੇ ਪਿੰਡ ਖੇਲਦੇ ਹੁੰਦੇ ਸੀ ਹਾਂਜੀ ਉਹਨਾਂ ਨੇ ਸਕੂਲ ਤੋਂ ਬਾਅਦ ਫਿਰ ਕੁੜੀਆਂ ਦੇ ਸਕੂਲੇ ਜਾਣਾ ਵਿਚ ਵਾਸ ਆਈ ਥਿੰਕ 3 ਕਿਲੋਮੀਟਰਸ ਅਵੇ ਫਰਮ ਹਿਸ ਸਕੂਲ ਸੋ ਹੀ ਵੁੱਡ ਗੋ ਦੇਅਰ ਦੈਨ ਹੀ ਵੁੱਡ ਵਾਕ ਵਿਦ ਦ ਗਾਏ ਬੈਕ ਟੂ ਹਿਸ ਹੋਮ ਉਹ ਬਲਾਈਂਡ ਸੀਗੇ ਵਾਸ ਦੈਟ ਉਸਤਾਦ ਜਸਵੰਤ ਸਿੰਘ ਨਹੀਂ ਨਹੀਂ ਉਹਨਾਂ ਕੋਲ ਬਾਅਦ ਚ ਗਏ ਉਹ ਬਾਅਦ ਚ ਸੀ ਤੇ ਉਹ ਉਹਨਾਂ ਦੇ ਨਾਲ ਤੁਰ ਕੇ ਆਉਣਾ ਘਰ ਨੂੰ ਆਉਂਦਿਆਂ ਨੂੰ ਘੰਟਾ ਕਹਿੰਦੇ ਲੱਗ ਜਾਂਦਾ ਸੀ ਫਿਰ ਉਹਨਾਂ ਦੇ ਕੋਲ ਆ ਕੇ ਸਿੱਖਣਾ ਤੇ 8-9 ਵਜੇ ਘਰ ਨੂੰ ਰਾਤ ਨੂੰ ਆਣਾ ਬੱਚੇ ਨੇ 5ਵੀਂ 6ਵੀਂ ਚ ਪੜ੍ਹਦੇ ਨੇ ਦੈਟਸ ਕ੍ਰੇਜ਼ੀ ਕਮਿਟਮੈਂਟ ਡੈਡੀਕੇਸ਼ਨ ਬਟ ਇਟਸ ਗੁੱਡ ਦੈਟ ਕਜ਼ ਯੂ ਨੋ ਬੈਕ ਦੈਨ ਲਾਈਕ like 20, this is probably 30, 40 years ago. And he's been singing for 30 years. Yeah, he's been famous 40 years ago. Yeah. I mean, this is like so long ago. Like, it's crazy that your dad was like, okay, let's put him into this and let's see where it goes. But people didn't learn. Especially in our Jatt family, our birth was not their caste that matters. But in Punjab, there was a lot of people. Yeah, yeah. They said that they couldn't sing the Jatt and the girls couldn't sing the ਕਿਉਂਕਿ ਉਹਨਾਂ ਦੇ ਤਾਂ ਇਹ ਤਾਂ ਕੰਮ ਇੱਦਾਂ ਹੁੰਦੇ ਤਾਂ ਇੱਦਾਂ ਹੁੰਦੇ ਪਰ ਪਤਾ ਨਹੀਂ ਉਹਨਾਂ ਦੀ ਕਿੱਦਾਂ ਸਾਨੂੰ ਇੰਨੀ ਇਨਸਪੀਰੇਸ਼ਨ ਮਿਲਦੀ ਕੌਣ ਸੀਗੇ ਮੇਨ ਜਿਹੜੇ ਗਾਉਂਦੇ ਸੀਗੇ ਉਹ ਟਾਈਮ 'ਚ ਜਿੱਦਾਂ ਕਹਿੰਦੇ ਕਿ ਜੱਟਾਂ ਦੇ ਨਹੀਂ ਗਾਉਂਦੇ ਸੀਗੇ ਹੂ ਇਜ਼ ਮੋਸਟ ਲਾਈਕ ਕਾਮਨ ਸਿੰਗਰ ਓਕੇ ਯਾ ਇੱਕ ਅੱਧਾ ਹੋਏਗਾ ਵੀ ਹਾਂਜੀ ਉਦੋਂ ਤੁਹਾਨੂੰ ਕਿਹੜੇ ਚੇਤੇ ਕਿਹੜੇ ਫੇਮਸ ਗਾਇਕ ਸੀਗੇ ਐਸ ਯੂ ਆਰ ਕਮਿੰਗ ਅਪ ਐਸ ਇਨਸਪੀਰੇਸ਼ਨ ਉਸ ਵੇਲੇ ਬਚਪਨ 'ਚ ਬਚਪਨ ਦੇ ਵਿੱਚ ਉਦੋਂ ਮੁਹੰਮਦ ਸਦੀਕ ਹੋਣੀ ਮੁਹੰਮਦ ਸਦੀਕ ਪ੍ਰਦੀਪ ਮਾਨਕ ਸੁਰਿੰਦਰ ਛਿੰਦਾ ਓਕੇ ਜਦੋਂ ਮੈਂ ਪ੍ਰਾਇਮਰੀ ਸਕੂਲ 'ਚ ਪੜ੍ਹਦਾ ਸੀਗਾ ਫਿਰ ਮੈਂ ਮੇਰਾ ਖਿਆਲ 7ਵੀਂ 'ਚ ਸੀਗਾ ਜਦੋਂ ਮਾਮਲਾ ਗੜਬੜ ਆਈ ਹਾਂਜੀ '84 ਨਹੀਂ ਮੈਂ ਸੋਰੀ ਮੈਂ 3ਜੀ 'ਚ ਸੀਗਾ ਜਦੋਂ ਮਾਮਲਾ ਗੜਬੜ ਆਈ ਹਾਂਜੀ ਤੇ ਗੁਰਦਾਸ ਮਾਨ ਹੋਣੀ ਬਹੁਤ ਹਿੱਟ ਹੋ ਗਏ ਫਿਰ ਉਹ ਉਹਨਾਂ ਦਿਨਾਂ ਦੀ ਇਹ ਗੱਲ ਆ ਦਦਾਰ ਸੰਧੂ ਬਹੁਤ ਮਸ਼ਹੂਰ ਹੁੰਦਾ ਸੀ ਦਦਾਰ ਸੰਧੂ ਹੀ ਇਜ਼ ਐਨ ਅਮੇਜ਼ਿੰਗ ਰਾਈਟਰ ਕ੍ਰੇਜ਼ੀ ਵਾਟ ਡਿਡ ਯੂ ਗਾਇਜ਼ ਲਿਸਨ ਟੂ ਮਿਊਜ਼ਿਕ ਔਨ ਰੈਕੋਰਡ ਇਹ ਪੰਜਾਬੀ ਮਿਊਜ਼ਿਕ ਦੇ ਵਿੱਚ ਅਸੀਂ ਇਹਨਾਂ ਨੂੰ ਸੁਣਦੇ ਸੀ ਰੈਕੋਰਡ ਪਲੇਅਰ ਸੀਗੇ ਕਿ ਰੇਡੀਓ ਤੇ ਕਿੱਦਾਂ ਉਹ ਸੁਣਦੇ ਸੀਗੇ ਨਹੀਂ ਪਹਿਲਾਂ ਇਹ ਵੀ ਤੁਸੀਂ ਵਧੀਆ ਗੱਲ ਕੀਤੀ ਸਿਰਫ ਉਦੋਂ ਹੀ ਸੁਣਨ ਨੂੰ ਮਿਲਦਾ ਹੁੰਦਾ ਸੀਗਾ ਜਦੋਂ ਕਿਸੇ ਦੇ ਵਿਆਹ 'ਚ ਵਿੱਚ ਡੀਜੇ ਲੱਗਦਾ ਹੁੰਦਾ ਸੀ ਓਕੇ ਵੱਡੇ ਸਪੀਕਰ ਲੱਗਦੇ ਹੁੰਦੇ ਸੀ ਸਿਰਫ ਉਦੋਂ ਹੀ ਸੁਣਨਾ ਬਸ ਉਦੋਂ ਹੋਰ ਕੋਈ ਹੈ ਨਹੀਂ ਸੀ ਸਾਡੇ ਕੋਈ ਟੇਪ ਰਿਕਾਰਡਰ ਵੀ ਨਹੀਂ ਸੀਗਾ ਸਾਡੇ ਕੋਲ ਕੁਝ ਪਲੇ ਕਰਨ ਨੂੰ ਵੀ ਨਹੀਂ ਸੀਗਾ ਜੇ ਹੁੰਦਾ ਤਾਂ ਅਸੀਂ ਪਲੇ ਕਿਹੜੀ ਚੀਜ਼ ਤੇ ਕਰਨਾ ਸੀ ਰੈਕੋਰਡ ਆਉਂਦੇ ਹੁੰਦੇ ਸੀਗੇ ਯਾ ਸੋ ਅਸੀਂ ਉੱਥੇ ਹੀ ਸੁਣਨਾ ਫਿਰ ਉੱਥੋਂ ਹੀ ਇਨਸਪੀਰੇਸ਼ਨ ਲੈਣੀ ਓਕੇ ਵਾਓ ਦੈਟਸ ਅਮੇਜ਼ਿੰਗ ਤਾਂ ਫਿਰ ਤੁਸੀਂ ਨਾਲ ਦੇ ਨਾਲ ਫਿਰ ਆਪਣੇ ਬ੍ਰਦਰ ਤੋਂ ਸਿੱਖਣ ਲੱਗੇ ਕਿ ਤੁਸੀਂ ਵੀ ਆਪਣਾ ਕੋਈ ਸਕੂਲ ਲੱਭਿਆ ਸੀਗਾ ਫੋਰ ਨਹੀਂ ਮੈਂ ਉਹਨਾਂ ਤੋਂ ਸਿੱਖਿਆ ਉਹਨਾਂ ਤੋਂ ਹੀ ਸਿੱਖਿਆ ਪਹਿਲਾਂ ਉਹਨਾਂ ਤੋਂ ਸਿੱਖਿਆ ਹਾਂਜੀ ਫਿਰ ਜਦੋਂ ਭੰਬਰਾ ਸਾਹਿਬ ਹੋਣਾ ਦੇ ਕੋਲ ਅਸੀਂ ਜਾਣ ਲੱਗ ਪਏ ਪਰ ਮੈਂ ਨਹੀਂ ਪਹਿਲਾਂ ਗਿਆ ਮੈਂ ਉਹਨਾਂ ਕੋਲ ਬਹੁਤ ਲੇਟ ਗਿਆ ਹਾਂਜੀ ਭਾਜੀ ਨੇ ਆਉਣਾ ਉੱਥੋਂ ਸਿੱਖ ਕੇ ਆਉਣਾ ਫਿਰ ਸੰਗਤਾਰ ਭਾਜੀ ਨੂੰ ਆ ਕੇ ਸਿਖਾਉਣਾ ਓਕੇ ਸੰਗਤਾਰ ਭਾਜੀ ਮਿਡਲ ਨੇ ਮਿਡਲ ਦੇ ਓਕੇ ਠੀਕ ਹੈ ਉਹਨਾਂ ਨੇ ਮੈਨੂੰ ਸਿਖਾਉਣਾ ਓਕੇ ਗਾ ਲਗਾ ਯਾਰ ਪਾਸੇ ਗਾ ਫਿਰ ਮੈਂ ਜਦੋਂ ਹਾਂ ਫਿਰ ਜਦੋਂ ਮੈਂ ਹਾਈ ਸਕੂਲ 'ਚ ਗਿਆ ਨਾ ਤੇ ਕਿਉਂਕਿ ਕਲਾਸੀਕਲ ਹੀ ਅਸੀਂ ਸਿੱਖਦੇ ਸੀਗੇ ਕਲਾਸੀਕਲ ਹੀ ਵਜਾਉਂਦੇ ਸੀਗੇ ਉਦੋਂ ਸਾਨੂੰ ਇੱਦਾਂ ਵੀ ਨਹੀਂ ਸੀਗਾ ਕਿ ਅਸੀਂ ਇਸ ਤਰ੍ਹਾਂ ਸਿੰਗਰ ਬਣਨਾ ਜਾਂ ਇੱਦਾਂ ਨਹੀਂ ਅਸੀਂ ਕਰਨ ਲਈ ਪਹਿਲਾਂ ਸਿੱਖਿਆ ਸਿਰਫ ਸੰਗੀਤ ਦੇ ਸ਼ੌਂਕ ਲਈ ਪਿਆਰ ਲਈ ਅਸੀਂ ਸਿੱਖਿਆ
ਤੇ ਫਿਰ ਮੈਂ ਕਿਹਾ ਕਿ ਮੈਂ ਵੀ ਜਾਣਾ ਏਦਾਂ ਉਹਨਾਂ ਕੋਲ ਤੇ ਫਿਰ ਮੈਂ ਉੱਥੇ ਚਲਾ ਗਿਆ ਤੇ ਅਸੀਂ ਸਾਰੇ ਤਿੰਨੇ ਇਕੱਠੇ ਚਲ ਗਏ ਜਦੋਂ ਪਹਿਲੀ ਵਾਰੀ ਜਾ ਕੇ ਮੈਂ ਮਿਲਿਆ ਨਾ ਤੇ ਤੁਸੀਂ ਸੱਚ ਜਾਣੇ ਹੋ ਮੈਨੂੰ ਏਦਾਂ ਲੱਗਾ ਕਿ ਮੈਂ ਇਹਨਾਂ ਨੂੰ ਰੋਜ਼ ਮਿਲਦਾ ਕਿਉਂਕਿ ਮੈਂ ਇੰਨੀਆਂ ਗੱਲਾਂ ਸੁਣੀਆਂ ਸੀ ਇੰਨਾ ਕੁਛ ਉਹਨਾਂ ਦਾ ਸਿੱਖ ਲਿਆ ਸੀਗਾ ਤੇ ਉਹਨਾਂ ਨੇ ਫਿਰ ਹੱਸਦਿਆਂ ਹੱਸਦਿਆਂ ਨੇ ਕਿਹਾ ਕਹਿੰਦੇ ਵੀ ਤੂੰ ਕਿੰਨੀਆਂ ਚੀਜ਼ਾਂ ਸਿੱਖ ਲਈਆਂ ਕਿੰਨੇ ਰਾਗ ਗੈਟਿੰਗ ਇਮੋਸ਼ਨਲ ਨਾਓ ਬਿਕਾਜ਼ ਦੀਸ ਸਟੋਰੀਜ਼ ਇਹ ਤੁਹਾਨੂੰ ਇਹ ਤੁਹਾਡੀ ਸ਼ੇਪ ਬਣਾਉਣੀ ਆ ਆਰਟਿਸਟਿਕ ਸ਼ੇਪ ਤੇ ਕਹਿੰਦੇ ਮੈਂ ਕਿਹਾ ਜੀ ਮੈਂ ਇੰਨੇ ਰਾਗ ਸਿੱਖ ਲਏ ਜਿਹੜੇ ਤੁਸੀਂ ਭਾਜੀ ਉਹਨਾਂ ਨੂੰ ਸਿਖਾਏ ਕਹਿੰਦੇ ਪਰ ਐਵਰੀ ਸਿੰਗਲ ਟਾਈਮ ਮੈਂ ਤੇ ਕਹਿ ਨਹੀਂ ਹੋਣੀ ਇਹ ਗੱਲ ਕਹਿੰਦੇ ਐਵਰੀ ਸਿੰਗਲ ਟਾਈਮ ਤੇਰਾ ਭਰਾ ਪੁੱਛਦਾ ਹੁੰਦਾ ਸੀਗਾ ਮੈਂ ਆਪਣੇ ਭਰਾਵਾਂ ਨੂੰ ਸਿਖਾ ਦਵਾਂ Wow, that's Can amazing. Can I teach this to my brother? Puch ke jara. Main kehta tera aya hun tujhe nu marzi sikha. Yeah. So inna jaane ke pehla to inna pyar kita unne. That's let's make some noise for that man. Yeah. Absolutely. That's a beautiful thing man to see that ke pra mother bich inna pyar ho ke ਉਹਨੇ ਆਪਣੇ ਲਈ ਨਹੀਂ ਸਿੱਖਿਆ ਕਿ ਮੈਂ ਸਿੱਖ ਕੇ ਮੈਂ ਆਪਣੇ ਆਪ ਵਧੀਆ ਸਿੰਗਰ ਬਣਾ ਕੇ ਮੈਂ ਘਰ ਜਾ ਕੇ ਮੇਰੇ ਭਰਾਵਾਂ ਨੂੰ ਵੀ ਸਿਖਾ ਸਕਦਾ ਹੈ ਨਾ ਦੈਟਸ ਅਮੇਜ਼ਿੰਗ ਬਿਊਟੀਫੁਲ ਗਰਲ ਮੈਂ ਉਹਨਾਂ ਨੂੰ ਸਿਖਾਉਂਗਾ ਹੁਣ ਮੈਂ ਉਹਨਾਂ ਨੂੰ ਜਾ ਕੇ ਸੁਣਾਉਂਗਾ Do you feel proud, right? And absolutely, to see, even 30 years later, oh, this is the stage they can't take a tee, kid, kinne proud, ya kathe, tenne proud. It's absolutely amazing thing to see. Now, the manade vich jazba hoga, passion hoga, compassion hoga. Yeah. Te saade na pyar hoga. Unne sikhde ne bhi ahi sochi jana. Yeah. Absolutely That's beautiful. Amazing. That's amazing. ਤਾਂ ਉੱਥੋਂ ਗਾਂ ਫਿਰ ਤੁਸੀਂ ਸਿੱਖਦੇ ਫਿਰ ਪੰਜਾਬ ਤੋਂ ਕੈਨੇਡਾ ਰਿਚਮੰਡ ਕਿੱਦਾਂ ਪਹੁੰਚੇ ਤੁਸੀਂ ਰਿਚਮੰਡ ਆਈਡੀਆ ਕਿਹਦਾ ਸੀ 1990 ਹਾਂਜੀ ਜੁਲਾਈ 9th ਅਸੀਂ ਏਦਾਂ ਨਾ ਪਲੇਨ ਦੇ ਵਿੱਚੋਂ ਉਤਰੇ ਤੇ ਸਾਡੇ ਨਾਲ ਇੱਕ ਹੋਰ ਮੁੰਡਾ ਆਇਆ ਸਰਦਾਰ ਸੀ ਉਹਦਾ ਵਿਆਹ ਹੋਇਆ ਸੀ ਹਾਂਜੀ ਤੇ ਸਾਡੀ ਅਸੀਂ ਫੈਮਿਲੀ ਬੇਸ ਤੇ ਹੀ ਆਏ ਸੀਗੇ ਤੇ ਉਹ ਜਿਹੜਾ ਮੁੰਡਾ ਸੀਗਾ ਨਾ ਤੇ ਮੈਨੂੰ ਹਲੇ ਵੀ ਚੇਤਾ ਜਿਸ ਵੇਲੇ ਅਸੀਂ ਪਲੇਨ ਚੋਂ ਏਦਾਂ ਉਤਰੇ ਨਾ ਏਦਾਂ ਇੱਕ ਸਾਰੀ ਫੈਮਿਲੀ ਇਕੱਠੇ ਆਏ ਸੀ ਕਿਉਂਕਿ ਇੱਥੇ ਲਾਈਫ ਜੇ ਤੁਸੀਂ ਚਮਚਾ ਵੀ ਇੱਕ ਲੈਣਾ ਤਾਂ ਤੁਹਾਨੂੰ ਪਹਿਲਾਂ ਕੰਮ ਕਰਨਾ ਪੈਣਾ ਤੇ ਤੇ ਕਹਿੰਦਾ ਇੱਥੋਂ ਤਾਂ ਸੋਹਣਾ ਲੱਗਦਾ ਹੁਣ ਗਾਂ ਦੇਖੋ ਤੇ ਜਦੋਂ ਜੁਲਾਈ 9th ਸੀਗੀ ਉਹ ਜੁਲਾਈ ਦੇਖੋ ਕਿੰਨਾ ਹੌਟ ਆ ਤੇ ਸਾਨੂੰ ਆ ਕੇ ਇੰਨੀ ਠੰਡ ਲੱਗੇ ਨਾ ਆ ਕੇ ਸਵੈਟਰ ਪਾ ਲਏ ਤੇ ਜਦੋਂ ਸਾਨੂੰ ਪਰਾਹੁਣੇ ਮਿਲਣ ਤੇ ਉਹ ਸਾਡੇ ਤੇ ਆ ਕੇ ਹੱਸਣ ਯਾਰ ਤੈਨੂੰ ਠੰਡ ਲੱਗਦੀ ਅਸੀਂ ਕਹਿੰਦਾ ਨਹੀਂ ਯਾਰ ਬਿਮਾਰ ਤਾਂ ਹੈ ਨੀ ਤੇ ਸਵੈਟਰ ਕਾਹਦੇ ਪਾਇਆ ਕਿਉਂਕਿ ਇੰਡੀਆ ਦੇ ਵਿੱਚ 47 ਹੋਣਾ ਉਸ ਵੇਲੇ ਇੱਥੇ ਆ ਕੇ ਹੋਣਾ 20 degrees ਉਹ ਫਿਰ ਠੰਡ ਸਾਨੂੰ ਬਹੁਤ ਲੱਗੀ ਮੈਨੂੰ ਹੁਣ ਅਮੇਜ਼ਿੰਗ ਲੱਗਦਾ ਹੁਣ ਸਾਡੇ ਕਾਫੀ ਸਟੂਡੈਂਟ ਆਉਂਦੇ ਨਾ ਉੱਥੇ ਬ੍ਰੈਂਪਟਨ ਜਦੋਂ ਅਸੀਂ ਰਹਿੰਦੇ ਉੱਥੇ ਵਿੰਟਰ ਵਿੱਚ ਮੈਂ ਦੇਖਿਆ ਇੱਕ ਮੁੰਡਾ ਚੱਪਲਾਂ ਪਾਈ ਫਿਰਦਾ ਮੈਂ ਕਿਹਾ ਇਹਨੂੰ ਠੰਡ ਹੀ ਨਹੀਂ ਲੱਗਦੀ ਉਹ ਤਾਂ ਟੋਟਲੀ ਯੂਨੀਵਰਸੀ ਹੋ ਗਈ ਗੱਲ ਕਿ ਤੁਹਾਡੇ ਨਾਲ ਬਟ ਦੈਟਸ ਇਟਸ ਜਸਟ ਫਨੀ ਟੂ ਸੀ ਦ ਡਿਫਰੈਂਸ ਫਰੋਮ ਦੇਅਰ ਟੂ ਹੇਅਰ ਰਾਈਟ ਤੁਹਾਨੂੰ ਕਿੱਦਾਂ ਲੱਗਿਆ ਅਡਜਸਟਮੈਂਟ ਕਮਿੰਗ ਟੂ ਕੈਨੇਡਾ ਵਾਟ ਡਿਡ ਯੂ ਨੋਟਿਸ ਫਰਸਟ ਐਨੀਥਿੰਗ ਦੈਟ ਯੂ ਰਿਮੈਂਬਰ ਪਹਿਲਾਂ ਆ ਕੇ ਤੱਕ ਸ਼ੌਕ ਜਿਹਾ ਲੱਗਦਾ ਕਲਚਰਲ ਸ਼ੌਕ ਬਹੁਤ ਆ ਤੇ ਹਰ ਇੱਕ ਚੀਜ਼ ਤੁਹਾਨੂੰ ਵੱਖਰੀ ਲੱਗਦੀ ਆ ਪਰ ਜਦੋਂ ਤੁਸੀਂ ਜਿੱਦਾਂ ਸਾਰੀ ਫੈਮਿਲੀ ਨਾਲ ਹੁੰਦੇ ਆ ਹਨਾ ਸਾਰੀ ਦੁਨੀਆਂ ਮੇਰੇ ਭਰਾ ਨੇ ਹਨਾ ਤੇ ਉਹ ਮੇਰੇ ਨਾਲ ਆਏ ਸੋ ਸਾਰਾ ਦੁਨੀਆਂ ਤਾਂ ਤੁਹਾਡੀ ਜਿਸ ਤਰ੍ਹਾਂ ਧਰਤੀ ਘੁੰਮਦੀ ਨਾਲ ਆਪਣਾ ਐਟਮੋਸਫੀਅਰ ਨਾਲ ਲੈ ਕੇ ਘੁੰਮਦੀ ਆ ਏਦਾਂ ਨਹੀਂ ਕਹਿੰਦੀ ਬੱਦਲ ਨੂੰ ਤੈਨੂੰ ਕੱਲ ਨੂੰ ਮਿਲਾਂਗੀ ਹਨਾ ਉਹਨੂੰ ਕਹਿੰਦੀ ਤੂੰ ਨਾਲ ਹੀ ਚੱਲ ਹਨਾ ਯੂ ਆਰ ਨਾਟ ਗੋਇੰਗ ਐਨੀਵੇਅਰ ਯੂ ਆਰ ਸਪੈਂਡਿੰਗ ਵਿਦ ਮੀ ਸੋ ਜਿਹੜੇ ਤਾਰੇ ਆਕਾਸ਼ ਬਸ਼ੀਰ ਬਦਰ ਸਾਹਿਬ ਇੱਕ ਉਰਦੂ ਦੇ ਬਹੁਤ ਵਧੀਆ ਵਧੀਆ ਅਮੇਜ਼ਿੰਗ ਸ਼ਾਇਰ ਨੇ ਉਹਨਾਂ ਦਾ ਇੱਕ ਸ਼ੇਰ ਆ ਕਿ ਕੁਛ ਸਿਤਾਰੋਂ ਕੋ ਮੈਂ ਬਚਪਨ ਸੇ ਜਾਣਤਾ ਹੂੰ ਜਹਾਂ ਵੀ ਜਾਊਂ ਮੇਰੇ ਸਾਥ ਸਾਥ ਚਲਤੇ ਹੈ ਕਹਿੰਦਾ ਇਹ ਜਿਹੜੇ ਸਿਤਾਰੇ ਆ ਇਹਨਾਂ ਨੂੰ ਮੈਂ ਬਚਪਨ ਤੋਂ ਦੇਖਦਾ ਨਾ ਜਿੱਥੇ ਵੀ ਮੈਂ ਜਾਵਾਂ ਡਜ਼ਨਟ ਮੈਟਰ ਵੇਅਰ ਆਈ ਐਮ ਇਨ ਦ ਵਰਲਡ ਦੇ ਗੋ ਵਿਦ ਮੀ ਜਿੱਥੇ ਵੀ ਮੈਂ ਜਾਂਦਾ ਜਦੋਂ ਮੈਂ ਇੱਥੇ ਉਤਰਿਆ ਤੇ ਉਹੀ ਤਾਰੇ ਆ ਗਏ ਸਾਰੇ ਸੋ ਇਹਦਾ ਮਤਲਬ ਤੋਂ ਦੁਨੀਆਂ ਵੀ ਉਹੀ ਆ ਗਈ ਮੇਰਾ ਸਾਰਾ ਦ ਹੋਲ ਵਰਲਡ ਵਿਦ ਮੀ ਪਿਆਰ ਮੇਰੇ ਨਾਲ ਮੁਹੱਬਤ ਵੀ ਇੱਕ ਖੁਸ਼ਬੂ ਹੈ ਹਮੇਸ਼ਾ ਸਾਥ ਚਲਤੀ ਹੈ ਕੋਈ ਇਨਸਾਨ ਤਨਹਾਈ ਮੇਂ ਵੀ ਤਨਹਾ ਨਹੀਂ ਰਹਿਤਾ
ਇਹ ਤੁਹਾਡੇ ਦਿਲ 'ਚ ਪਿਆਰ ਆ ਸਾਰਾ ਕੁਛ ਆ ਫਿਰ ਤੁਸੀਂ ਇਕੱਲੇ ਮਹਿਸੂਸ ਨਹੀਂ ਕਰਦੇ ਸੋ ਕੈਨੇਡਾ ਆ ਕੇ ਫਿਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਨਵੇਂ ਮਿੱਤਰ ਬਣ ਗਏ ਸਾਰਾ ਕੁਛ ਫਿਰ ਪਰ ਪਹਿਲਾਂ ਇੱਕਦਮ ਸ਼ੌਕ ਤਾਂ ਹੁੰਦਾ ਨੈਚੁਰਲੀ ਰਾਈਟ ਜਿੱਥੇ ਤੁਸੀਂ ਨਵੀਂ ਜਗ੍ਹਾ ਜਾਓ ਯੂ ਪਿਕ ਅਪ ਯੂ ਮੇਕਿੰਗ ਇਟ ਯੂਰ ਨਿਊ ਹੋਮ ਇਟਸ ਗੋਇੰਗ ਟੂ ਬੀ ਅ ਬਿਟ ਆਫ ਅ ਕਲਚਰ ਸ਼ੌਕ ਪੰਜਾਬੀ ਚ ਕਹਿੰਦੇ ਜੇ ਇੱਕ ਬੂਟੇ ਨੂੰ ਇੱਕ ਥਾਂ ਤੋਂ ਪੁੱਟ ਕੇ ਦੂਸਰੀ ਜਗ੍ਹਾ ਤੇ ਲਾਓਗੇ ਤੇ ਥੋੜੇ ਜਿਹਾ ਉਹਨੂੰ ਇਸ ਤਰ੍ਹਾਂ ਰਹਿੰਦਾ ਹੈ ਨਾ ਬਿਮਾਰ ਜਿਹਾ ਹੋ ਜਾਂਦਾ ਹੈ ਫਿਰ ਉਹ ਵੱਡਾ ਹੁੰਦਾ ਹੈ ਜਦੋਂ ਨਰਸਰੀ ਤੋਂ ਲੈ ਕੇ ਆਈ ਦੇ ਬੂਟੇ ਪਹਿਲਾਂ ਤਾਂ ਇੱਦਾਂ ਹੀ ਹੋ ਜਾਂਦੇ ਇੱਕਦਮ ਥੋੜੋ ਆ ਕੇ ਖੁਸ਼ ਹੋ ਜਾਂਦੇ ਤੇ ਤੁਸੀਂ ਕੰਮ ਵੀ ਸਿੱਧੇ ਸਿੰਗਿੰਗ ਵਿੱਚ ਗਏ ਕਿ ਕੰਮ ਕੀਤਾ ਸੀਗਾ ਨਹੀਂ ਨਹੀਂ ਹਾਂਜੀ ਫਰੋਮ ਵਾਟ ਆਈ ਰੈਡ ਯੂ ਗਾਇਜ਼ ਯੂਸ ਟੂ ਮੇਕ ਕੈਬਨੇਟਸ ਕੈਬਨੇਟਸ ਓ ਵਾਓ ਪਹਿਲਾਂ ਕੈਬਨੇਟਸ ਬਣਾਈਆਂ ਨਾਲ ਸਕੂਲੇ ਗਏ ਮੈਂ ਮੈਕਡੋਨਲਡਸ ਕੀਤਾ ਓ ਵਾਓ ਮੈਕਡੋਨਲਡਸ ਤੇ ਵੀ ਉਹਨਾਂ ਨੇ ਮੈਨੂੰ ਮਿਨਿਮਮ ਵੇਜ ਤੋਂ ਵੀ ਘੱਟ ਦੇਣੀ ਕਿਉਂਕਿ ਮੈਂ ਅੰਡਰ ਏਜ ਸੀਗਾ ਓ ਮਾਈ ਗਾਡ ਸੋ ਮੈਨੀ ਸਟੋਰੀਜ਼ ਫੇਵਰਿਟ ਐਮਪਲੋਈ ਆਫ ਦਾ ਮੰਥ ਬਣਿਆ ਫੋਟੋ ਘਰ ਵੀ ਲੈ ਆਉਂਦੀ ਤੇ ਫਿਰ ਮੈਂ ਇੱਕ ਵਾਰੀ ਇੰਨਾ ਅੰਬੈਰਸ ਹੋਇਆ ਮੈਂ ਸੁੱਟੇ ਦਿੱਤੀ ਫੋਟੋ ਹੁਣ ਮੈਂ ਸੋਚਦਾ ਯਾਰ ਮੈਂ ਕਿਹਾ ਮੈਂ ਕਾਹਤੇ ਸੁੱਟ ਚਾਹੀਦੀ ਯਾਦ ਸੀਗੀ ਮੈਂ ਕਿਹਾ ਯਾਰ ਕੋਈ ਦੇਖੂਗਾ ਰਿਸ਼ਤੇਦਾਰ ਉਹਨਾਂ ਨੇ ਕਹਿਣਾ ਕਿਹੜੀ ਫੋਟੋ ਘਰ ਰੱਖੀ ਉਹ ਮੈਂ ਸੁੱਟੇ ਦਿੱਤੀ ਇੰਪਲੋਈ ਆਫ ਦਾ ਮੰਥ ਇਟਸ ਅ ਬਿਗ ਥਿੰਗ ਫੇਵਰਿਟ ਆਲ ਟਾਈਮ ਫੇਵਰਿਟ ਬਰਗਰ ਫਰਮ ਮੈਕਡੋਨਲਡਸ ਸਾਰੇ ਠੀਕ ਆ ਅਸੀਂ ਕਹਿੰਦੇ ਸੀਗੇ ਜੋ ਛੋਟੇ ਡੈਡੀ ਕਹਿੰਦੇ ਕਿ ਆਈ ਲਵ ਮਿਕ ਚਿਕਨ ਆਪਣੇ ਮੋਸੀ ਮਿਕ ਚਿਕਨ ਜਾਂ ਫਿਲੇਟੋ ਫਿਸ਼ ਖਾਂਦੇ ਸੀਗੇ ਸਾਨੂੰ ਪਹਿਲਾਂ ਫਿਲੇਟੋ ਦਾ ਕਹਿਣਾ ਨਹੀਂ ਹੁੰਦਾ ਸੀ ਫਿਲੇਟੋ ਫਿਸ਼ ਅਸੀਂ ਬੁਲਾਉਂਦੇ ਸੀਗੇ ਔਰ ਤਾਂ ਫਿਰ ਬਾਅਦ 'ਚ ਸਿੱਖਿਆ ਕਿ ਅਸੀਂ ਗਲਤੀ ਕਹਿੰਦੇ ਤਾਂ ਭਾਜੀ ਤੁਸੀਂ ਫਿਰ ਕੰਮ ਵੀ ਕੀਤਾ ਇੱਥੇ ਮਿਹਨਤ ਵੀ ਕੀਤੀ how did you guys get back into singing then? Oh, singing nahi chaddi kade vi. Nahi sigi. Nahi nahi, usse vele next 91 de vich first album assi bana ditti. First thing was we bought a computer here. Oh yeah. Atari hunda si udon. Yeah. Te ਉਹਦੇ ਤੇ ਲੈ ਕੇ ਜਿੰਨਾ ਕਿ ਵੀ ਉਹਦੇ ਤੇ ਹੁੰਦਾ ਸੀ ਉਹਦੇ ਤੇ ਜਿਹੜਾ ਵੇਵ ਵੀ ਬਣਦਾ ਸੀ ਜਾਂ ਕਿਸ ਤਰ੍ਹਾਂ ਵੀ I don't know the terminology, forgive me. ਤੇ ਉਹ ਵੀ ਇੰਨਾ ਜ਼ਿਆਦਾ ਹੁੰਦਾ ਸੀ ਜਿਸ ਤਰ੍ਹਾਂ ਨਿਆਣਿਆਂ ਦੀਆਂ ਗੇਮਾਂ ਨਹੀਂ ਹੁੰਦੀਆਂ ਪੁਰਾਣੀਆਂ ਇੰਨਾ ਜ਼ਿਆਦਾ ਉਹਦੇ ਗ੍ਰਾਫਿਕਸ ਬੈਡ ਸੀਗਾ ਤੇ ਉਹ ਹਾਲੇ ਵੀ ਮੈਨੂੰ ਚੇਤਾ ਆ ਉਹ ਗ੍ਰੇ ਜਿਹਾ ਰੰਗ ਦਾ ਸੀਗਾ ਤੇ ਅਟਾਰੀ ਕੰਪਿਊਟਰ ਦੇ ਉੱਤੇ ਅਸੀਂ ਸਾਰਾ ਕੰਮ ਕੀਤਾ ਤੇ ਫਿਰ ਅਸੀਂ ਪੁੱਛ ਪੁੱਛ ਕੇ ਕਿੱਥੋਂ ਕਿਹੜੀ ਚੀਜ਼ ਮਿਲਦੀ ਆ ਜਿੱਦਾਂ ਇੰਗਲਿਸ਼ ਆਉਣ ਲੱਗ ਪਈ ਨਾ ਤੇ ਫਿਰ ਜਿੱਥੇ ਵੀ ਅਸੀਂ ਇੰਜੀਨੀਅਰ ਕੋਈ ਮਿਲਣਾ ਜਾਂ ਇੱਦਾਂ ਮਿਲਣਾ ਉਹਨਾਂ ਨੂੰ ਪੁੱਛਣਾ ਕਿਉਂਕਿ ਉਦੋਂ ਇੰਟਰਨੈਟ ਵੀ ਇੰਨਾ ਕੁਛ ਹੁੰਦਾ ਨਹੀਂ ਸੀਗਾ ਆਈ ਡੋਨਟ ਥਿੰਕ ਇਟ ਵਾਸ ਦੇਅਰ ਇਵਨ ਇੰਟਰਨੈਟ ਡਾਇਲ ਅਪ ਯਾ ਹੋ ਹੀ ਜਾਣਾ ਕਿਸੇ ਨੇ ਫੋਨ ਚੁੱਕਿਆ ਫਿਰ ਚਾਹ ਪੀ ਕੇ ਫਿਰ ਚਾਹ ਪੀਣ ਚੱਲ ਜਾਣਾ ਫਿਰ ਮੁੜ ਕੇ ਆਣਾ ਅੱਧਾ ਕੁ ਪੇਜ ਖੁੱਲ ਜਾਣਾ ਖੁੱਲ ਗਿਆ ਫੇਰ ਹੋ ਜਾਣਾ ਕਨੈਕਸ਼ਨ ਟੁੱਟ ਗਿਆ ਫਿਰ ਜੋੜੋ ਉਹ ਹੁੰਦਾ ਸੀ ਯਾ ਤੇ ਪੇਜਰ ਆਏ ਫਿਰ ਫਿਰ ਫੋਨ ਆਏ ਜਦ ਇੱਟ ਹੁੰਦੀ ਨਾ ਫਿਰ ਚ ਮਾਰੋ ਕਿਸੇ ਦੇ ਬੰਦਾ ਮਾਰ ਦਿਓ ਤੇ ਫਿਰ ਫੋਨ ਆਏ ਉਹ those days man holy moly so if to see did the koi hor bhi itthe tanu gayak jande si ki engineers did you how did you get in touch with the industry here jadon assi pehla sab ton pehla assi na fiasco itthe ik studio aa new west te ਸੰਗਤਾਰ ਭਾਜੀ ਜਿਹੜੀ ਕੁੜੀ ਨੂੰ ਡੇਟ ਵੀ ਲੱਗੇ ਕਾਰਨ ਉਹ ਵੀ ਸਾਊਂਡ ਇੰਜੀਨੀਅਰ ਸੀਗੀ ਉਹ ਵਾਰਨਰ ਬ੍ਰਦਰਸ ਦੇ ਲਈ ਵੀ ਉਹਨੇ ਬਹੁਤ ਚਿਰ ਕੰਮ ਕੀਤਾ ਤੇ ਉਹਦੇ ਨਾਲ ਹੀ ਉਹਦਾ ਵਿਆਹ ਵੀ ਹੋਇਆ ਫਿਰ ਤੇ ਮਿਸ਼ੈਲ ਗਰੂਕ ਤੇ ਫਿਰ ਉਹਦੀ ਹੈਲਪ ਬਹੁਤ ਹੋ ਗਈ ਹਰ ਇੱਕ ਚੀਜ਼ ਅੱਛਾ ਇੱਕ ਕੀਬੋਰਡ ਇਸ ਤਰ੍ਹਾਂ ਹੁੰਦਾ ਇੱਕ ਆ ਜਿਹੜਾ ਲੈਨੇ ਆ ਉੱਥੇ ਸਟੂਡੀਓ ਦਾ ਮਾਲਕ ਉਹ ਬਹੁਤ ਹੀ ਜ਼ਿਆਦਾ ਟੈਕਨੀਕਲੀ ਇੰਨਾ ਜ਼ਿਆਦਾ ਉਹ ਮਹਾਨ ਬੰਦਾ ਆ ਨਾ ਤੇ ਫਿਰ ਉੱਥੇ ਇੰਨੇ ਮਿਊਜ਼ੀਸ਼ੀਅਨਸ ਆਣੇ ਉੱਥੇ ਰੌਕ ਬੈਂਡਸ ਆਣੇ ਇੱਕ ਬੈਂਡ ਦੇ ਟੇਪ ਦੇ ਵਿੱਚ ਮਨਮੋਹਨ ਨੇ ਗਾਇਆ ਵੀ ਸੀਗਾ ਫਿਰ ਅਸੀਂ ਉਹਨਾਂ ਦੇ ਜਦੋਂ ਪਰਫਾਰਮੈਂਸਿਸ ਹੋਣੇ ਜਦੋਂ ਇੱਥੇ ਕਲੱਬਾਂ ਦੇ ਵਿੱਚ ਫਿਰ ਅਸੀਂ ਉਹਨਾਂ ਦੇ ਨਾਲ ਚੱਲ ਜਾਣਾ ਫਿਰ ਸਾਡੇ ਮਿੱਤਰ ਲੱਗ ਪੈਣਾ ਇੱਕ ਲੈਂਗੁਏਜ ਬੈਰੀਅਰ ਹੁੰਦੀ ਹੈ ਜਦੋਂ ਲੈਂਗੁਏਜ ਹੈਗੀ ਆ ਇੱਕ ਬੈਰੀਅਰ ਵੀ ਬਣ ਜਾਂਦੀ ਹੈ ਇੱਕ ਬ੍ਰਿਜ ਵੀ ਬਣ ਜਾਂਦੀ ਹੈ ਯੂ ਨੋ ਸਮਬਡੀ ਐਲਸਸ ਲੈਂਗੁਏਜ ਦੈਨ ਬੇਸਿਕਲੀ ਇਟ ਬਿਕਮਸ ਅ ਬ੍ਰਿਜ ਯੂ ਕੈਨ get into other persons oh yeah heart. For sure and you can share your emotions but if you don't know the language then it becomes a barrier it becomes a wall fir to sin oda fir lost in translation ho janda yeah. oh wow but they say music is a universal language all the bit tadi you understand each other musically yeah exactly par jad gallan karenga cha peene ke nahi kitna puchhange hai na yeah absolutely mere na plane ch hoya mere na ek mure buzurg baithe sige ਬੜੀ ਪੁਰਾਣੀ ਗੱਲ ਹਾਲੇ ਤੱਕ ਦੇਖੋ ਯਾਦ ਤੇ ਉਹ ਬਜ਼ੁਰਗ ਨਾ
ਫਲਾਈਟ ਅਟੈਂਡੈਂਟ ਨੂੰ ਪੁੱਛਦਾ ਆਪਣੀ ਰਹਿਸ਼ ਇੱਥੇ ਹੀ ਆ ਉਹ ਦੇਖਦੀ ਆ ਵੀ ਮੈਨੂੰ ਕੀ ਪੁੱਛ ਰਿਹਾ ਹਨਾ ਉਹ ਸ਼ੀ ਗੋਸ ਅਵੇ ਉਹਨੂੰ ਕੁਛ ਸਮਝੇ ਨਹੀਂ ਆਈ ਹਨਾ ਉੱਦਾਂ ਹੀ ਪੁੱਛ ਲਿਆ ਉਹਨੂੰ Rahash means to see where do you live? First of all, it's such an awkward question in Canadian culture. Right? Yeah. Right? You don't ask a straight question. Yeah, no, yeah. I've never noticed that. Yeah, it's so true. It's such a Punjabi thing. Yes, so where are you from? Right away, we asked that, right? Yeah. Dooji ka like a whole language, they which push area, huh? ਆਪਣੀ ਰਹਿਸ਼ ਇੱਥੇ ਹੀ ਆ ਨੇੜੇ ਹਨਾ ਪਹਿਲੀ ਗੱਲ ਤਾਂ ਤੂੰ ਆਕਾਸ਼ ਚੁੜ ਰਿਹਾ ਹਨਾ ਵਾਟ ਇਜ਼ ਇੱਥੇ ਹਨਾ ਤੂੰ ਤਾਂ ਸਕਾਏ ਚ ਆ ਹੁਣ ਸੋ ਯਾ ਜਦੋਂ ਫਿਰ ਲੈਂਗੁਏਜ ਆ ਗਈ ਫਿਰ ਸਭ ਕੁਛ ਚੱਲਣ ਲੱਗ ਪੈਂਦਾ ਹੁਣ ਤਾਂ ਈਜ਼ੀ ਇੰਨਾ ਹੋ ਗਿਆ ਕਿ ਤੁਸੀਂ ਆਪਣੇ ਫੇਵਰੇਟ ਸਿੰਗਰ ਨੂੰ ਕਹੋ ਰਾਤ ਦੇ 2 ਵਜੇ ਉੱਠ ਕੇ ਵੀ ਚੱਲ ਵੇ ਗਾਣਾ ਸੁਣਾ ਹਨਾ ਉਹਨੂੰ ਉਸੇ ਵੇਲੇ ਪਲੇ ਕਰ ਲਓ ਪਹਿਲਾਂ ਨੀ ਇਸ ਤਰ੍ਹਾਂ ਸਕਦਾ ਤੁਸੀਂ ਬੁੱਕਸ ਲੈਣੀਆਂ ਫਿਰ ਤੁਸੀਂ ਉਹ ਬੁੱਕਸ ਪੜ੍ਹਨੀਆਂ ਤੇ ਬੁੱਕਸ ਮੇਰੇ ਕੋਲ ਜਿੱਦਾਂ ਸ਼ਾਇਰੀ ਦੀਆਂ ਬਹੁਤ ਹੁੰਦੀਆਂ ਸੀ ਇੰਡੀਆ ਦੇ ਵਿੱਚ ਜਿਹਨੇ ਜਿਹਨਾਂ ਨੇ ਮੇਰੇ ਕੋਲ ਕਿਤਾਬ ਲੈ ਜਾਣੀ ਮੁੜ ਕੇ ਨਾ ਲੈ ਕੇ ਆਣੀ ਮੈਂ ਕਈਆਂ ਨਾਲ ਖਫਾ ਵੀ ਹੋਇਆ ਮੈਂ ਕਈ ਮਿੱਤਰ ਇਸ ਤਰ੍ਹਾਂ ਗੁਆਏ ਫਿਰ ਮੈਂ ਇੱਕ ਰੂਲ ਬਣਾਇਆ ਕਿ ਜਿਹੜਾ ਮੇਰੇ ਤੋਂ ਕਿਤਾਬ ਮੰਗੇ ਜਾਂ ਤਾਂ ਮੈਂ ਕਹਿਣਾ ਯਾਰ ਮੈਂ ਕਿਸੇ ਤੋਂ ਲੈ ਕੇ ਪੜ੍ਹੀ ਸੀ ਹੁਣ ਤਾਂ ਮੈਂ ਕਿਤਾਬ ਹੀ ਦੇਣੋਂ ਹਟ ਗਿਆ ਪਰ ਮੈਂ ਹੁਣ ਸੋਚਦਾ ਮੈਂ ਕਿਹਾ ਹੁਣ ਕਿੰਨਾ ਈਜ਼ੀ ਹੈਗਾ ਆ ਇੱਕ ਮੇਰੀ USB ਦੇ ਵਿੱਚ ਸਾਰੀ ਦੁਨੀਆਂ ਦਾ ਲਿਟਰੇਚਰ ਆ ਸਕਦਾ ਪਰ ਜਦੋਂ ਅੱਗੇ ਇੱਕ ਦੀਵਾਰ ਤੇ ਤੁਹਾਡੇ ਬਾਬੇ ਦੀ ਫੋਟੋ ਹੁੰਦੀ ਸੀ ਇੱਕੋ ਹੀ ਫੋਟੋ ਹੁੰਦੀ ਸੀ ਮੇਰੇ ਚਾਈਲਡਹੁੱਡ ਦੀ ਸਿਰਫ ਇੱਕ ਪਿਕਚਰ ਆ ਉਹਦੇ ਵਿੱਚ ਵੀ ਮੈਂ ਗੁਲਾਬ ਜਾਮਣ ਵਾਲ ਨੂੰ ਦੇਖ ਰਿਹਾ ਉਹ ਵੀ ਪਿਕਚਰ ਕਾਹਦੀ ਆ It was taken at my sister's wedding. Basically, they were eating mithai. Maybe it was the time for the doli. You know? So we're eating, we're sitting at a table and there are gulab jamuna right on the table and I'm looking at the gulab jamuna. Picture us vele khich ho gayi main kaha yaar ko badhiya picture tha meri koi picture hai I think I have 10 or 15 of those where I'm just staring at the cake as well ke oh hi khana ke picture tha koi sanu hai nahi bas wo value bahut odi hundi si hun sade phone de vich ਤੁਹਾਡੇ ਫੋਨ 'ਤੇ 5000 ਫੋਟੋ ਹੋਣੀ ਆ ਕੀ ਤੁਸੀਂ ਉਹ 5000 ਨੂੰ ਵੇਖਦੇ ਆ ਉਹ ਵੈਲਿਊ ਡਿਵਾਈਡ ਹੋ ਗਈ ਯਾ Yeah. Oh, hey, God, I love that point. Ke sanu is inna access yeah, for music, literature, all that. Ke oda value thoda cut ho gaya. Ke kehna ke you can get it whenever you need it. Instead, jidda tusi kende si book hundi ke oho hi ikko ik book hundi si. Jadon assi sikhde hunde sige na jede classical di notation hundi hai. ਹਰ ਇੱਕ ਚੀਜ਼ ਉਹ ਕੱਲੇ ਕੱਲੇ ਨੋਟ ਦੇ ਵਿੱਚ ਚੱਲ ਰਹੀ ਹੈ ਤੇ ਉਦੋਂ ਵਾਕਮੈਨ ਹੁੰਦੇ ਸੀਗੇ ਕਸੈਟ ਵਾਲੇ ਤੇ ਉਹ ਰਿਕਾਰਡ ਵੀ ਹੋ ਜਾਂਦੇ ਹੁੰਦੇ ਸੀ ਮੈਂ ਇੱਕ ਵਾਰੀ ਲੈ ਕੇ ਚਲਾ ਗਿਆ ਆਪਣੇ ਨਾਲ ਤੇ ਅਸੀਂ ਜਿਹਨਾਂ ਤੋਂ ਸੰਗੀਤ ਸਿੱਖਿਆ ਉਹ ਸ਼ਰਾਬ ਬਹੁਤ ਪੀਂਦੇ ਸੀਗੇ ਤੇ ਉਹਨਾਂ ਨੇ ਹਮੇਸ਼ਾ ਕਹਿਣਾ ਮੇਰੇ ਗੁਣ ਲਿਓ ਮੇਰੇ ਅਪਗੁਣ ਨਹੀਂ ਲੈਣੇ ਹਨਾ ਗੁੱਡ ਥਿੰਗਸ ਲਾਓ ਮੇਰੇ ਕੋਲ ਬੈਡ ਥਿੰਗਸ ਜਿਹੜੀ ਤੁਹਾਨੂੰ ਲੱਗੇ ਉਹ ਇੱਥੇ ਛੱਡ ਜਾਣੀ ਤੇ ਉਹਨਾਂ ਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਉਹ ਤੇ ਮੈਂ ਨਾ ਵਾਕਮੈਨ ਆਪਣੇ ਦੂਏ ਚੋਂ ਕੱਢ ਕੇ ਮੈਂ ਰਿਕਾਰਡਿੰਗ ਲਾ ਦਿੱਤੀ ਫਿਰ ਮੈਨੂੰ ਸੌਖਾ ਆ ਜਾਵੇ ਉਹਨਾਂ ਨੇ ਵਾਕਮੈਨ ਚੱਕਿਆ ਤੇ ਆਪਣੇ ਪੱਟ ਥੱਲੇ ਰੱਖ ਲਿਆ ਇੱਕੋ ਘੜੀ ਨੀ ਵੇਖਣ ਦਿੰਦੇ ਹੁੰਦੇ ਸੀ ਪਤਾ ਨੀ ਕਿੰਨੇ ਘੰਟੇ ਲੱਗਣੇ ਆ ਘੜੀ ਲਾਓ ਪਹਿਲਾਂ ਆਪਣੀ ਘੜੀ ਲਾ ਕੇ ਇੱਥੇ ਰੱਖੋ ਤੇ ਇੱਕ ਘੜੀ ਨੀ ਵੇਖਣੀ ਇੱਕ ਰਿਕਾਰਡ ਨੀ ਕਰਨਾ ਕੁਛ ਵੀ ਨਾ ਲਿਖਣਾ ਯਾਦ ਕਰਕੇ ਜਾਣਾ ਘਰ ਜਾ ਕੇ ਲਿਖੋ ਜਦੋਂ ਤੁਸੀਂ ਇੰਨਾ ਉਹਨੂੰ ਯਾਦ ਕਰ ਲਿਆ ਫਿਰ ਜਿੰਨਾ ਵੀ ਕਲਾਸੀਕਲ ਅਸੀਂ ਸਿੱਖਿਆ ਉਹਨੂੰ ਹਰ ਇੱਕ ਨੋਟ ਤੋਂ ਕਰਨਾ ਆ ਪਹਿਲਾਂ ਮਤਲਬ ਸੀ ਤੋਂ ਫਿਰ ਸੀ ਸ਼ਾਰਪ ਤੋਂ ਫਿਰ ਡੀ ਤੋਂ ਫਿਰ ਡੀ ਸ਼ਾਰਪ ਤੋਂ ਹਰ ਇੱਕ ਨੋਟ ਤੋਂ ਉਹਨੂੰ ਕੀਬੋਰਡ ਤੇ ਵਜਾ ਕੇ ਦਿਖਾਓ 19 ਸਪੀਡ 'ਚ ਵਜਾ ਕੇ ਦੱਸਣਾ ਮਤਲਬ ਹੁਣ ਸੀ ਤੋਂ ਵਜਾਇਆ ਹੁਣ ਇਹਨੂੰ ਸੀ ਸ਼ਾਰਪ ਤੋਂ ਵਜਾਓ ਤੇ ਤੁਹਾਡੇ ਇੰਨਾ ਜ਼ਿਆਦਾ ਤੁਹਾਡੀ ਪ੍ਰੈਕਟਿਸ ਹੋ ਜਾਂਦੀ ਆ ਉਹੀ ਕਰਵਾਈ ਜਾਣਾ ਸਾਰਾ ਦਿਨ ਫਿਰ ਕਹਿਣਾ ਤੁਸੀਂ ਕੱਲ ਨੂੰ ਇਹ ਮੈਨੂੰ ਆ ਕੇ ਚੀਜ਼ ਸੁਣਾਓ ਹੁਣ ਜਦੋਂ ਤੱਕ ਪ੍ਰੈਕਟਿਸ ਨਹੀਂ ਹੈਗੀ ਜਦੋਂ ਤੁਸੀਂ ਪੜ੍ਹ ਲਈ ਆ ਥਿਊਰੀ ਤੁਹਾਨੂੰ ਸਭ ਕੁਛ ਪਤਾ ਆ ਪਰ ਜਿਹੜਾ ਪ੍ਰੈਕਟੀਕਲ ਹੈਗਾ ਆ ਉਹ ਤੁਹਾਨੂੰ ਇੱਕ ਪਰਫੈਕਟ ਆਰਟਿਸਟ ਬਣਾ ਦਿੰਦਾ ਹੈ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਤੁਸੀਂ ਕਦੋਂ ਬਣ ਗਏ ਪਰ ਉਹ ਤੁਹਾਨੂੰ ਬਣਾ ਦੇਗਾ ਪ੍ਰੈਕਟਿਸ ਆ ਜਿਹੜੀ ਵਾਰ ਵਾਰ ਕਰੀ ਜਾਣੀ ਵਾਰ ਵਾਰ ਉਹਨੂੰ ਕਰੀ ਜਾਣਾ ਇੱਕ ਇੱਕ ਸਰਗਮ ਨੂੰ ਨਾ ਕਈ ਵਾਰੀ ਜਿਸ ਤਰ੍ਹਾਂ ਹੁਣ ਕੋਈ ਮੈਂ ਪੁਰਾਣਾ ਰਾਗ ਗਾਉਣਾ ਮੈਂ ਕਈ ਵਾਰੀ ਜਿੱਦਾਂ ਕੁਛ ਸਿੱਖਦੇ ਆ ਮੇਰੇ ਤੋਂ ਇੰਡੀਆ ਵੀ ਤੇ ਮੈਂ ਉਹਨਾਂ ਨੂੰ ਕਹਿੰਦਾ ਮੈਨੂੰ ਯਾਰ ਯਾਦ ਨਹੀਂ ਆਇਆ ਮੈਨੂੰ ਯਾਦ ਨਹੀਂ ਚੇਤਾ ਹੀ ਨਹੀਂ ਮੈਨੂੰ ਮੈਂ ਕੀ ਸੀਗਾ ਇਹ ਮੈਨੂੰ ਉਹ ਹਾਰਮੋਨੀਅਮ ਲੈ ਕੇ ਆ ਜੇ ਮੈਂ ਉਹਨੂੰ ਗਾਵਾਂਗਾ ਮੋਰੇ ਭਿਆ ਪਰਦੇਸ ਛਾਏ ਜਦੋਂ ਮੈਂ ਉਹਨੂੰ ਸਾਰਾ ਗਾਵਾਂਗਾ ਉਹ ਮੈਨੂੰ ਸਾਰਾ ਯਾਦ ਆ ਜਾਂਦਾ
ਕਿਉਂਕਿ ਮੈਂ ਫਿਰ ਉਸ ਜ਼ੋਨ ਚ ਪਹੁੰਚ ਜਾਣਾ ਯਾ ਇੰਨਾ ਪ੍ਰੈਕਟਿਸ ਕਰ ਲਈ ਉਹ ਨਾ ਇਨਗ੍ਰੇਵ ਹੋ ਜਾਂਦਾ ਆਲਮੋਸਟ ਇਨ ਦ ਬ੍ਰੇਨ ਰਾਈਟ ਹਾਂ ਜਿਸ ਤਰ੍ਹਾਂ ਹੁਣ ਤੁਸੀਂ ਕਾਰ ਚਲਾਉਂਦੇ ਆ ਕਈ ਵਾਰੀ ਬੰਦੇ ਨੂੰ ਚੇਤਾ ਵੀ ਨਹੀਂ ਹੁੰਦਾ ਤੁਸੀਂ ਆਪਣੇ ਘਰ ਪਹੁੰਚ ਜਾਂਦੇ ਆ ਇੰਨਾ ਯਾਦ ਕਰ ਲੈਣਾ You're also a writer and composer. It looks like you've mastered every aspect of music, but the writing, I know poetry, but were you always writing all along? Or? Artist, every art is the same. ਜਿਹੜਾ ਪੇਂਟਰ ਆ ਹੁਣ ਸਿਰਫ ਇੱਕ ਜਿਸ ਤਰ੍ਹਾਂ ਰੱਖ ਲਓ ਤੁਸੀਂ ਇੱਕ ਘਰ ਦੇ ਵਿੱਚ 10 ਬੰਦੇ ਸੌ ਰਹੇ ਆ ਹਨਾ ਤੁਸੀਂ ਜਾ ਕੇ ਕੁਲਤਾਰ ਵੀ ਉੱਥੇ ਸੁੱਤਾ ਆ ਮਨੀਤ ਵੀ ਉੱਥੇ ਸੁੱਤਾ ਆ ਜੇ ਜੇ ਵੀ ਉੱਥੇ ਸੁੱਤਾ ਆ ਕਮਲ ਹੀਰ ਵੀ ਉੱਥੇ ਸੁੱਤਾ ਆ ਠੰਡੂ ਰਾਮ ਵੀ ਉੱਥੇ ਸੁੱਤਾ ਆ ਤਾਂ ਮਤਲਬ ਤੁਸੀਂ ਇੱਕ ਬੰਦੇ ਨੂੰ ਜਗਾ ਲਿਆ ਉੱਠ ਬੈ ਠੰਡੂ ਰਾਮ ਹਨਾ ਹੁਣ ਠੰਡੂ ਰਾਮ ਤਾਂ ਬਾਹਰ ਆ ਗਿਆ ਹੋ ਸਕਦਾ ਤੁਹਾਨੂੰ ਪਤਾ ਆ ਅੰਦਰ ਜੇ ਜੇ ਵੀ ਸੁੱਤਾ ਆ ਹੋ ਸਕਦਾ ਤੁਹਾਨੂੰ ਪਤਾ ਆ ਅੰਦਰ ਕੁਲਤਾਰ ਵੀ ਸੁੱਤਾ ਆ ਹੋ ਸਕਦਾ ਤੁਹਾਨੂੰ ਪਤਾ ਨਹੀਂ ਅੰਦਰ ਸੁੱਤਾ ਆ ਪਰ ਉਹ ਅੰਦਰ ਹੀ ਨੇ ਆਰਟ ਦੇ ਵਿੱਚ ਹਰ ਇੱਕ ਲੇਅਰ ਆ ਜਿਹੜੀ ਹਰ ਇੱਕ ਆਰਟਿਸਟ ਦੇ ਅੰਦਰ ਜਿਹੜੇ ਆਰਟਿਸਟ ਨੇ ਬੈਠੇ ਜਿੱਦਾਂ ਹਰਮਨਸ ਹੈਡ ਨੀ ਇੱਕ ਤੁਸੀਂ ਨੀ ਦੇਖਿਆ ਹੋਣਾ ਪੁਰਾਣਾ ਸ਼ੋਅ ਹੁੰਦਾ ਸੀ ਕਾਮੇਡੀ ਦਾ ਤੇ ਉਹ ਜਿਹੜੇ ਵਿੱਚ ਇੰਡੀਵਿਜੂਅਲ ਆਰਟਿਸਟਿਕ ਐਂਟੀਟੀਜ਼ ਨੇ ਉਹ ਜਾਗ ਪੈਂਦੇ ਆ ਜੇ ਤੁਸੀਂ ਉਹਨਾਂ ਨੂੰ ਜਗਾਓ ਜਿਸ ਤਰ੍ਹਾਂ ਰਵਿੰਦਰ ਨਾਥ ਟੈਗੋਰ ਨੇ ਜਗਾਏ ਉਹ ਰਾਈਟਰ ਵੀ ਸੀਗਾ ਉਹ ਪੇਂਟਰ ਵੀ ਸੀਗਾ ਉਹ ਇੱਕ ਸੰਗੀਤਕਾਰ ਵੀ ਸੀਗਾ ਜਨ ਗਨ ਮਨ ਲਿਖੀ ਵੀ ਉਹਨੇ ਆ ਕੰਪੋਜ਼ ਵੀ ਉਹਨੇ ਕੀਤੀ ਆ ਗੀਤਾਂਜਲੀ ਫਿਰ ਉਹਨੇ ਪੁਸਤਕ ਲਿਖੀ ਫਿਰ ਉਹਨ ਗੀਤਾਂਜਲੀ ਦੀ ਇੰਗਲਿਸ਼ ਦੇ ਵਿੱਚ ਟਰਾਂਸਲੇਸ਼ਨ ਕੀਤੀ ਫਿਰ ਉਹਨੂੰ ਨੋਬਲ ਪ੍ਰਾਈਜ਼ ਉੱਤੇ ਮਿਲਿਆ ਸੀਗਾ ਉਹ ਵੀ ਇੰਗਲਿਸ਼ ਚ ਵੀ ਆਪੇ ਹੀ ਉਹਨੇ ਲਿਖੀ ਇੰਟਰਨੈਸ਼ਨਲ ਨੋਬਲ ਪ੍ਰਾਈਜ਼ ਹਾਂਜੀ ਦੈਟਸ ਕ੍ਰੇਜ਼ੀ ਰਵਿੰਦਰ ਨਾਥ ਟੈਗੋਰ ਤੇ ਮੈਂ ਉਹਨਾਂ ਦਾ ਜਿੱਦਾਂ ਬਹੁਤ ਜ਼ਿਆਦਾ ਦਿਲੋਂ ਫੈਨ ਆ ਫੈਨ ਇਸ ਕਰਕੇ ਵੀ ਆ ਕਿਉਂਕਿ ਰਾਸ਼ਟਰੀ ਸੰਗੀਤ ਵੀ ਉਹਨਾਂ ਨੇ ਮਿਊਜ਼ਿਕ ਗੀਤ ਵੀ ਉਹਨਾਂ ਨੇ ਲਿਖਿਆ ਨੈਸ਼ਨਲ ਐਂਥਮ ਤੇ ਰਵਿੰਦਰ ਨਾਥ ਟੈਗੋਰ ਨੇ ਉਹਨਾਂ ਸਾਰੇ ਆਰਟਿਸਟਾਂ ਨੂੰ ਜਗਾਇਆ ਇਸੇ ਤਰੀਕੇ ਨਾਲ ਜਿਹੜੇ ਸਾਡੇ ਉਸਤਾਦ ਸੀਗੇ ਉਹ ਸ਼ਾਇਰ ਸੀਗੇ ਉਹ ਸੰਗੀਤਕਾਰ ਸੀਗੇ ਉਹ ਕੰਪੋਜ਼ਰ ਇੰਨੇ ਤਕੜੇ ਸੀਗੇ ਸੋ ਜਦੋਂ ਤੁਸੀਂ ਉਹਨਾਂ ਦੀ ਸੰਗਤ 'ਚ ਰਹਿੰਦੇ ਆ ਮੇਰਾ ਖਿਆਲ ਜਦੋਂ ਛੋਟੀ ਉਮਰ 'ਚ ਅਗਲੇ ਦੇ ਨਾਲ ਚੱਲ ਜਾਂਦੇ ਨਾ ਤੁਸੀਂ ਉਹ ਆਰਟਿਸਟ ਦੂਜੇ ਆਰਟਿਸਟਾਂ ਨੂੰ ਵੀ ਜਗਾਉਣ ਲੱਗ ਪੈਂਦਾ ਯੂ ਹੈਵ ਦੈਟ ਬੋਨ ਇਨ ਯੂ ਫਿਰ ਉਹ ਦੂਜੇ ਤੁਹਾਨੂੰ ਆਪਣੀ ਇੱਕ ਮਹਿਸੂਸ ਲੱਗ ਪੈਂਦੀ ਹੋਣ ਹਨਾ ਕਿਸੇ ਬਜ਼ੁਰਗ ਨੂੰ ਪੁੱਛੋ ਨਾ ਜਾ ਕੇ ਕਹਿ ਦੋ ਮੇਰਾ ਬਾਂਹ ਦੁਖਦੀ ਆ ਉਹਨੇ ਕਹਿਣਾ ਮੇਰੀ ਵੀ ਦੁਖਦੀ ਆ ਕਹਿਣਾ ਮੇਰਾ ਯਾਰ ਗੋਡਾ ਵੀ ਦੁਖਦਾ ਉਦਾਂ ਹੀ ਕਿਸੇ ਕੋਲ ਜਾ ਕੇ ਬਜ਼ੁਰਗ ਕੋ ਕਿਹੋ ਯਾਰ ਡਰ ਤਾਂ ਮੇਰੇ ਵੀ ਪੈਂਦੀ ਆ ਕਿਉਂਕਿ ਉਹਨਾਂ ਦਾ ਤਾਂ ਸਭ ਕੁਛ ਹੀ ਦੁਖਦਾ ਹੁੰਦਾ ਸੋ ਇੱਕ ਆਰਟਿਸਟ ਦੇ ਵਿੱਚ ਵੀ ਦੱਸਣਾ ਪੈਂਦਾ ਆ ਫਿਰ ਉਹਨੂੰ ਚੇਤਾ ਆ ਜਾਂਦਾ ਹਾਂ ਯਾਰ ਰਾਈਟਰ ਵੀ ਹੈਗਾ ਇਹਦੇ ਚ ਬੈਠਾ ਯਾਰ ਤੂੰ ਯੂਅਰ ਰਾਈਟ ਹਨਾ And you're absolutely right. Mainly that jehda banda koi artist hunda, he has all these aspects in him. Yeah. It's just about waking them up, right? Yeah. And finding them. Pata nahi lagda. Sade na ik munda kam karda hunda si. Sukha ohda naam si. Te ohne na funny gall inni karni. Inni funny ohne gall karni te jaane ke kai wari raat nu ja ke vi na mainu haasa aa jana. Main ik din ohnu keha, main keha yaar Sukhe, teri na comedy inni zyada vadhiya aa. ਤੇ ਜਿਹੜੇ ਪ੍ਰੋਫੈਸ਼ਨਲ ਕਮੇਡੀਅਨ ਆ ਤੂੰ ਉਹਦੇ 'ਚ ਲੇਅਰ ਵੀ ਪਾਉਣਾ ਇਕੱਲੀ ਤੇਰੀ ਕਾਮੇਡੀ ਨਹੀਂ ਬਣਾਉਣਾ ਵੀ ਉਹ ਜੋਕ ਥੋੜ੍ਹਾ ਵਾ ਤੇਰਾ ਵੀ ਐਂਡ ਦੇ ਵਿੱਚ ਹਾ ਹੋ ਗਈ ਤੂੰ ਜਦ ਗੱਲ ਕਰਦਾ ਵੀ ਜਾਂਦਾ ਉਹਦੇ 'ਚ ਆਪੇ ਹੀ ਉਹਨੇ ਲੇਅਰਾਂ ਪਾਈ ਜਾਣੀਆਂ ਉਹ ਨਹੀਂ ਭਰਾਵਾ ਅਸੀਂ ਕਾਹਦੇ ਸਾਨੂੰ ਕੁਛ ਨਹੀਂ ਪਤਾ ਉਹਨੇ ਇੱਦਾਂ ਹੀ ਕਰੀ ਜਾਣਾ ਮੈਂ ਕਿਹਾ ਨਹੀਂ ਤੈਨੂੰ ਪਤਾ ਨਹੀਂ ਤੂੰ ਅਸਲੀ ਕਮੇਡੀਅਨ ਆ ਤੂੰ ਇਹਨੂੰ ਯਾਰ ਜਗਾ ਯਾਰ ਮੈਂ ਉਹਨੂੰ ਇੱਦਾਂ ਹੀ ਕਰੀ ਜਾਣਾ ਉਹ ਨਹੀਂ ਜਾਣੇ ਕਿ ਹੁਣ ਪਤਾ ਨਹੀਂ ਕਿੱਥੇ ਮੈਨੂੰ ਕਦੇ ਮਿਲਿਆ ਹੀ ਨਹੀਂ ਪਰ ਉਹਨੇ ਇੰਨੀ ਫਨੀ ਗੱਲ ਕਰਨੀ ਮੈਂ ਅੱਜ ਵੀ ਸੋਚਦਾ ਯਾਰ ਇੰਨਾ ਫਨੀ ਤਾਂ ਕਈ ਕਮੇਡੀਅਨ ਨਹੀਂ ਹੈਗੇ ਉਹ ਬਿਲਡ ਅਪ ਕਰ ਦਿੰਦੇ ਹੀ ਇਸ ਐਕਚੁਅਲੀ ਅ ਬਿਗ ਫੈਨ ਆਫ ਕੁਗੀ ਨੋ ਜਸਰੇਨ ਓ ਯਾ ਬੱਬੂ ਓ ਯਾ ਜਸਮੀਤ ਤਾਂ ਹੀ ਇਸ ਐਨ ਅਮੇਜ਼ਿੰਗ ਆਰਟਿਸਟ ਯਾ ਉਹਦੀ ਕਾਮੇਡੀ ਜਿੱਦਾਂ ਇਟਸ ਡਿਫਰੈਂਟ ਸਾਈਨਫੈਲਡ ਦਾ ਮੈਂ ਬਹੁਤ ਜ਼ਿਆਦਾ ਫੈਨ ਹਾਂ ਯਾ ਤੇ ਉਸ ਕੈਲਿਬਰ ਦੀ ਉਹਦੀ ਕਾਮੇਡੀ ਹੈਗੀ ਆ He's also a classically trained singer as well, right? Oh, yeah. Amazing tabla player. Tabla player. I don't know how to say it. I'm like, man, this is such a good rap. I don't know anyone else. Yeah. He's an amazing human being. Yeah. So funny, talented. Yeah. Very,
I'm a big fan. Hard workers big, too. Big right. fan. Yeah. Yeah. Well, I know the office actually. They used to share. They okay. still do share office with Babu. Babu, yeah. Yeah, yeah. And those guys are 24/7 working. Babu's yeah. too funny. Shout out to Babu for making this happen. Yeah. Yeah. Actually, shout out to Babu. He made this happen. He made this happen. That's awesome. Man. Yeah. Yeah. Well, we're speaking about writers. ਕਈ ਵਾਰੀ ਸੈਟਰਡੇ ਨਾਈਟ ਲਾਈਫ ਮੈਂ ਦੇਖਦਾ ਹੁੰਦਾ ਤੇ ਮੈਨੂੰ ਜਾਣੀ ਕਿ ਮੈਂ ਉਸੇ ਵੇਲੇ ਜਸਰੇਨ ਬਾਰੇ ਬੱਬੂ ਹੁਣਾਂ ਬਾਰੇ ਸੋਚਦਾ ਮੈਂ ਕਹਿੰਦਾ ਯਾਰ ਆ ਕੁਛ ਵੀ ਨਹੀਂ ਕਰ ਰਹੇ ਯਾਰ ਉਹ ਬੰਦੇ ਚਾਹੀਦੇ ਯਾਰ ਇੱਥੇ ਹਨਾ ਆਈ ਮੀਨ ਉਹ ਤਾਂ ਹੀ ਇਜ਼ ਟੂ ਗੁੱਡ ਦ ਵੇ ਹੀ ਡਿਵੈਲਪਸ ਹਿਸ ਕਾਮੇਡੀ ਪੁਟਸ ਇਟ ਟੁਗੇਦਰ ਇਵਨ ਦ ਸ਼ੋਜ਼ ਦੈਟ ਦੇ ਡਿਡ ਫਾਰ ਕ੍ਰਿਸਮਸ ਯਾ ਹੀਸ ਅ ਦ ਵੇ ਹੀ ਲਾਈਕ ਆਈ ਨੋ ਵੀ ਟਾਕਿੰਗ ਅਬਾਊਟ ਹਿਮ ਬਟ ਲਾਈਕ ਹੀ How are you talking about the banana peel jokes? Like that's why he doesn't put out, I think that's why he doesn't put out a lot of content. And he's, you know, like some people don't get his humor, mm-hmm. maybe not like him as much. It's because when he does a joke, he can do joke A, but he wants to go for joke B. Yeah. Like that's what he really tries to do. ਪੰਜ ਛੇ ਸਾਲ ਪਹਿਲਾਂ ਅਸੀਂ ਸ਼ੋਅ ਕਰਨ ਗਏ ਸੀਗੇ ਟੋਰਾਂਟੋ ਪੰਜਾਬੀ ਵਿਰਸਾ ਕਰਨ ਗਏ ਸੀਗੇ ਸੋ ਫਿਰ ਮੈਂ ਆਈ ਮੇਡ ਐਨ ਐਫਰਟ ਮੈਂ ਕਿਹਾ ਨਹੀਂ ਆਹ ਕਰ ਮੀਤ ਗਾਏ ਮੈਨ ਤੇ ਬੱਬੂ ਮੈਨੂੰ ਉਦੋਂ ਪਹਿਲੀ ਵਾਰੀ ਮਿਲਿਆ ਤੇ ਮੈਂ ਜਸਰੇਨ ਨੂੰ ਜਿੱਦਾਂ ਪਰ ਪਰਸਨਲੀ ਵੀ ਜੇ ਕਹੀਏ ਤਾਂ ਮੈਂ ਪਹਿਲੀ ਵਾਰੀ ਮਿਲਿਆ ਇੱਦਾਂ ਪਰ ਮੈਂ ਫੈਨ ਬਹੁਤ ਸੀਗਾ ਫਿਰ ਮੈਂ ਬੱਬੂ ਦਾ ਵੀ ਫੈਨ ਬਣ ਗਿਆ ਕਿਉਂਕਿ ਬੱਬੂ ਉਹ ਤੋਂ ਬਾਅਦ ਫਿਰ ਜ਼ਿਆਦਾ ਸਕਿਟਸ ਵਗੈਰਾ ਦੇ ਵਿੱਚ ਆਉਣ ਲੱਗਾ ਤੇ ਫਿਰ ਮੈਂ ਕਿਹਾ ਯਾਰ ਭਾਈ ਮੈਂ ਕਮਲ ਹੀਰ ਬੋਲਦਾ ਠੀਕ ਆ ਤੇ ਚਲੋ ਫਿਰ ਤਾਂ ਸਾਡੀ ਗੱਲ ਸ਼ੁਰੂ ਹੋ ਗਈ ਮੈਂ ਕਿਹਾ ਮੈਂ ਬਹੁਤ ਜ਼ਿਆਦਾ ਵੱਡਾ ਫੈਨ ਆ ਤੁਹਾਡਾ ਤੇ ਮੈਂ ਮਿਲਣ ਆਇਆ ਹੁਣ ਕਦੋਂ ਮਿਲੀਏ ਹੀ ਗੋਜ਼ ਅੱਜ ਆਈ ਰਾਈਟ ਮੈਂ ਕਿਹਾ ਅੱਜ ਫਿਰ ਸ਼ੁਡ ਆਈ ਕਮ ਓਵਰ ਔਰ ਲਾਈਕ ਆਰ ਯੂ ਪੰਜਾਬੀ ਸਟਾਇਲ ਔਰ ਲਾਈਕ ਕੈਨੇਡੀਅਨ ਸਟਾਇਲ ਔਰ ਲਾਈਕ Are you going to meet me at a coffee shop? Like, where are we? He goes, "Tum das ke thimen." So, that's awesome. Absolutely. Yeah. Yeah. Even when we need help for things, they kiss at a setup last minute. He hunda camera chahida, jo bhi chahida, they're always willing to help out. And give artist, absolutely. Yeah. And the work ethic. That's one thing I learned from them. Is to continue to put in work. I think 10 years plus they've been at it. Oh, yeah. Yeah, right? So even the work that goes to the Christmas stuff that we do is just insane, the amount of prep and work. Yeah. People think it's just like a one-day show, so I can't imagine. Inna jyada babbu de kinne character vich bahut jyada de raha paan de vich. And it's too good. Speaking of 10 years, so 1990, and then you didn't release your first album until 2000. That's correct, right? That was your first album, Kamali. We spoke a little bit at the beginning about how you weren't so happy with the outcome of the album. The very first one. The first one. It was 2 years before that. Yeah. Phir Kante Wala was in 2002. And that was the phenomenon, big hit. Yeah. The key difference is the old album and this one. What did you change? Did you? Because the producers are almost the same. Your brother is Sinkar. The producer is Aapai Singh. Okay. It's always been Sinkar Paji, right? All you guys' music has always been Sangtar. Yeah. Sangtar Paji music. Awesome. Yeah, he's a producer label, I think, on every single album, right? Plasma Records, we release our own company. Oh, that's our company, Plasma. Okay. Our own. Because you see, ਜਦੋਂ ਤੁਸੀਂ ਨਾ ਕਿਸੇ ਦੇ ਕੋਲ ਜਾਂਦੇ ਕਿਸੇ ਕੰਪਨੀ ਦੇ ਕੋਲ ਜਾਂਦੇ ਆ ਉਹ ਤੁਹਾਨੂੰ ਆਪਣੇ ਰੈਸਟ੍ਰਿਕਸ਼ਨਸ ਦੱਸਣਗੇ ਆਪਣੇ ਰੂਲਸ ਦੱਸਣਗੇ ਆਪਣੇ ਰੈਗੂਲੇਸ਼ਨਸ ਦੱਸਣਗੇ ਸਾਡੇ ਵਿੱਚ ਇਹ ਹੈ ਨੀਗਾ ਆਰਡਰ ਨਹੀਂ ਲੈ ਹੁੰਦਾ ਕਿਸੇ ਤੋਂ ਪਹਿਲਾਂ ਤੋਂ ਇਹ ਹੈਗਾ ਆ I think which is not a good thing. ਅੱਜ ਦੇ ਜ਼ਮਾਨੇ 'ਚ ਜੇ ਤੁਸੀਂ ਅੱਗੇ ਵਧਣਾ ਆ ਤਾਂ ਤੁਹਾਨੂੰ ਕਿਸੇ ਦੇ ਨਾਲ ਹੀ ਜਾਣਾ ਪੈਂਦਾ ਆ ਪਰ ਅਸੀਂ ਇਹ ਆਪਣਾ ਇੱਕ ਵਿਚਾਰ ਬਣਾ ਲਿਆ ਕਿ ਜੇ ਅਸੀਂ ਮੂਵੀਆਂ 'ਚ ਅਸੀਂ ਜਾਵਾਂਗੇ ਮੂਵੀ ਬਣਾਵਾਂਗੇ ਤਾਂ ਵੀ ਕੈਨ ਪ੍ਰੋਡਿਊਸ ਆਰ ਓਨ ਮੂਵੀ ਰਾਈਟ ਸੋ ਤੇ ਪਰ ਜਿਸ ਵੇਲੇ ਹੁਣ ਤੁਸੀਂ ਮੂਵੀ ਬਣਾਓਗੇ ਤੁਹਾਡੀ ਪ੍ਰਾਈਵੇਸੀ ਤੁਹਾਡਾ ਫੈਮਿਲੀ ਲਾਈਫ ਤੁਹਾਡੀ ਹਰ ਇੱਕ ਚੀਜ਼ ਲੋਕ ਛੀਨ ਲੈਣਗੇ ਉਹਨੂੰ ਇੱਕ ਤੁਸੀਂ ਸਿਗਨੀਫਿਕੈਂਸ ਕਿਸ ਚੀਜ਼ ਨੂੰ ਦੁਨੀਆ ਦੇ ਵਿੱਚ ਦੇਣੀ ਆ ਉਹ ਤੁਹਾਨੂੰ ਆਪ ਸੋਚਣਾ ਪੈਣਾ ਆ ਤੇ ਜੇ ਮੈਂ ਸਪੋਜ਼ 10 ਗਾਣੇ ਗਾਉਣਾ ਆ ਸਾਲ ਦੇ ਵਿੱਚ ਜੇ ਮੈਂ 20 ਗਾਲਾਂਗਾ ਤੇ ਫਿਰ ਕੀ ਹੋ ਜਾਏਗਾ ਹਨਾ ਤੇ ਮੈਂ ਤੇ ਮਤਲਬ ਕਹਿੰਦੇ ਹੁੰਦੇ ਇੱਕ ਮੈਂ ਤੀਰ ਆ ਤੇ ਇੱਕ ਰਫਤਾਰ ਦੇ ਵਿੱਚ ਆ ਸੁਰਜੀਤ ਪਾਤਰ ਸਾਹਿਬ ਦਾ ਸ਼ੇਰ ਆ ਫਿਰ ਉਹਨੇ ਆਪਣੀ ਜਿਸ ਵੇਲੇ ਉਹਦੀ ਰਫਤਾਰ ਉਹਦਾ ਵੇਗ ਉਹਦੀ ਉਹਦੀ ਸਪੀਡ ਘੱਟ ਜਾਣੀ ਉਹਨੇ ਡਿੱਗਣਾ ਹੁੰਦਾ ਆ
ਉਹਦੇ ਤੇ ਤੁਸੀਂ ਜੋ ਮਰਜ਼ੀ ਕਰ ਲਓ ਉਹ ਇੱਕ ਨੈਚੁਰਲ ਵੇ ਆਫ ਥਿੰਗਸ ਹੈਗਾ ਆ ਉਹ ਕਦੀ ਚੇਂਜ ਨਹੀਂ ਹੁੰਦਾ ਪਰ ਉਹਦੇ ਵਿੱਚ ਤੁਸੀਂ ਜਦੋਂ ਤੀਰ ਹਵਾ ਦੇ ਵਿੱਚ ਜਾ ਰਿਹਾ ਉਹਨੇ ਕੀ ਕਰਨਾ ਇਹ ਹੁਣ ਤੀਰ ਤੇ ਹੈਗਾ ਆ ਉਹਨੇ ਕਹਿਣਾ ਮੈਂ ਕੁਛ ਵੀ ਨਹੀਂ ਕਰਨਾ ਤੇ ਮੇਰੀ ਇੱਦਾਂ ਦੀ ਪਰਸਨੈਲਿਟੀ ਆ ਮੈਂ ਟਰੈਵਲ ਬਹੁਤ ਕਰਦਾ ਮੈਂ ਡਾਈਨ ਆਊਟ ਬਹੁਤ ਕਰਦਾ ਆ ਤੇ ਮੈਂ ਆਪਣੀ ਪ੍ਰਾਈਵੇਸੀ ਬਹੁਤ ਜ਼ਿਆਦਾ ਚਾਹੁੰਦਾ ਹਾਂ ਮੈਂ ਨਹੀਂ ਚਾਹੁੰਦਾ ਮੈਨੂੰ ਕੋਈ ਬਾਦਰ ਕਰੇ ਜੇ ਮੈਂ ਇੱਕ ਫੁੱਲ ਦੇ ਕੋਲ ਬੈਠਾ ਹਾਂ ਤਾਂ ਮੈਂ ਕਦੀ ਬੋਰ ਨਹੀਂ ਹੁੰਦਾ ਜੇ ਮੈਂ ਆਪਣਾ ਕੋਈ ਕੰਮ ਕਰ ਰਿਹਾ ਕਈ ਵਾਰੀ ਮੈਂ ਰੂਮ 'ਚ ਮੈਂ ਦੇਖਦਾ ਹੀ ਨਹੀਂ ਦਿਨ ਚੜ੍ਹਿਆ ਕਿ ਰਾਤ ਚੜ੍ਹੀ ਆ ਜੇ ਅੱਜ ਮੈਂ ਕੰਪੋਜ਼ ਕਰਦਾ ਸੀਗਾ ਤੁਸੀਂ ਸੱਚ ਜਾਣਿਓ ਮੈਂ ਸਵੇਰੇ ਸੋਚਿਆ ਮੈਂ ਕਿਹਾ ਯਾਰ ਇੰਟਰਵਿਊ ਵੀ ਕਰਨੀ ਆ ਮੈਨੂੰ 4 ਵਜੇ ਜਾਗ ਆ ਗਈ ਤੇ ਮੈਂ ਨਹੀਂ ਤੇ 9 ਵਜੇ ਉੱਠਦਾ ਕਈ ਵਾਰੀ 10-11 ਵਜੇ ਵੀ ਮੈਂ ਉੱਠਦਾ ਹਾਂ ਤੇ ਮੇਰੇ ਵਾਈਫ ਤੇ ਸੁੱਤੇ ਪਏ ਸੀਗੇ ਮੈਂ ਹੌਲੀ ਚਾਰੇ ਦਰਵਾਜ਼ਾ ਖੋਲਿਆ ਮੈਂ ਆਪਣੇ ਮਿਊਜ਼ਿਕ ਰੂਮ 'ਚ ਆ ਗਿਆ ਫਿਰ ਮੈਂ ਉੱਚੀ ਬਾਜਾ ਨਾ ਵਜਾਵਾਂ ਮੈਂ ਕਿਹਾ ਜੇ ਮੈਂ ਹਾਰਮੋਨੀਅਮ ਵਜਾਇਆ ਫਿਰ ਆਵਾਜ਼ ਜਾ ਸਕਦੀ ਆ ਫਿਰ ਮੈਂ ਕਿਹਾ ਦੂਜੇ ਰੂਮ 'ਚ ਮੈਂ ਜਾਂਦਾ ਉੱਥੋਂ ਆਵਾਜ਼ ਨਹੀਂ ਆਉਂਦੀ ਫਿਰ ਮੈਂ ਉੱਥੇ ਪਹਿਲਾਂ ਰਿਆਜ਼ ਕੀਤਾ ਨਹੀਂ ਤਾਂ ਮੈਂ 4 ਵਜੇ ਹੁਣ ਉੱਠਦਾ ਹੀ ਨਹੀਂ ਪਹਿਲਾਂ ਅਸੀਂ 4 ਵਜੇ ਉੱਠਦੇ ਹੁੰਦੇ ਸੀ 4 ਵਜੇ ਅਸੀਂ ਉੱਠਣਾ 7 ਵਜੇ ਤੱਕ ਅਸੀਂ ਰਿਆਜ਼ ਕਰਨਾ ਫਿਰ ਪਸ਼ੂਆਂ ਨੂੰ ਪੱਠੇ ਪਾਉਣੇ ਜਾ ਕੇ ਆਪਣੇ ਹਵੇਲੀ ਬੈਕ ਇਨ ਇੰਡੀਆ ਏਜਸ ਅਗੋ ਫਿਰ ਉਹ ਤੋਂ ਬਾਅਦ ਸਕੂਲੇ ਜਾਣਾ ਅਸੀਂ ਇਹ ਸਾਡਾ ਰੋਜ਼ ਹੁੰਦਾ ਸੀ 4 ਵਜੇ ਹੀ ਉੱਠਣਾ ਤੇ ਮੈਨੂੰ ਸਵੇਰੇ ਉੱਠਣਾ ਚੰਗਾ ਨਹੀਂ ਲੱਗਦਾ ਤੇ ਮੈਂ ਲੇਟ ਉੱਠਦਾ ਆ ਪਰ ਅੱਜ ਮੈਨੂੰ ਵੀ ਨਹੀਂ ਚੰਗਾ ਲੱਗਦਾ ਰਾਤ ਨੂੰ ਸੌਣਾ ਨਹੀਂ ਮੈਂ 2-3 ਵਜੇ ਤੱਕ ਸੇਮ ਹੀ ਗੱਲ ਆ ਜੇ ਕੁਛ ਚੀਜ਼ ਕੰਪੋਜ਼ ਕਰਨੀ ਨਵੀਂ ਬਣਾਉਣੀ ਮੈਂ ਰਾਤ ਨੂੰ ਬਣਾਉਣਾ ਪਰ ਅੱਜ ਜਾਣੀ ਕਿ ਮੈਂ ਸਵੇਰੇ ਉੱਠ ਖੜਿਆ ਫਿਰ ਮੈਂ 8 ਵਜੇ ਸੋਚਿਆ ਮੈਂ ਕਿਹਾ ਯਾਰ ਮੈਂ ਇੱਕ ਵਾਰੀ ਫੇਸ ਸੌ ਕੇ ਦੇਖਾਂ ਅੱਜ ਤਾਂ ਇੰਟਰਵਿਊ ਕਿਤੇ ਮੈਂ ਸੋਚ ਰਿਹਾ ਸੀਗਾ ਮੈਂ ਕਿਹਾ ਯਾਰ ਕਿਤੇ ਉਹ ਕੈਮਰੇ ਨਾ ਲਾ ਕੇ ਬੈਠਾ ਸੇਮ ਚੀਜ਼ ਹੋ ਗਈ ਹੇਅਰ ਲੁਕਸ ਗੁੱਡ ਐਵਰੀਥਿੰਗ ਲੁਕਸ ਗੁੱਡ ਯੂ ਆਰ ਓਕੇ ਤਾਂ ਤੁਸੀਂ ਹਾਲੇ ਵੀ ਤੁਹਾਡਾ ਉਹ ਹੀ ਰੈਜੀਮੈਂਟ ਹੈ ਕਿ ਸਵੇਰ ਨੂੰ ਉੱਠ ਕੇ ਰਿਆਜ਼ ਕਰਨਾ ਹੁਣ ਮੈਂ ਸਵੇਰੇ ਨਹੀਂ ਉੱਠਦਾ ਹਾਂਜੀ ਜਿਸ ਵੇਲੇ ਸ਼ੋਅ ਹੁੰਦੇ ਆ ਸਾਡੇ ਪੰਜਾਬੀ ਵਿਰਸਾ ਟੂਰ ਆਉਣਾ ਹੁੰਦਾ ਉਦੋਂ ਫਿਰ ਮੈਂ ਸਵੇਰੇ ਉੱਠ ਕੇ ਹਾਂਜੀ ਔਖਾ ਹੋ ਕੇ ਜਿੱਦਾਂ ਫਿਰ ਜ਼ਿਆਦਾ ਰਿਆਜ਼ ਕਰਨਾ ਜਿਹੜੀ ਚੀਜ਼ ਰਿਕਾਰਡ ਕਰਨਾ ਹੁੰਦਾ ਹੈ ਪੰਜਾਬੀ ਵਿਰਸਾ ਨਹੀਂ ਤਾਂ ਮੈਂ ਸਾਰਾ ਰਿਆਜ਼ ਸ਼ਾਮ ਨੂੰ ਕਰਦਾ ਹਾਂ ਰਾਤ ਨੂੰ ਹੀ ਕਰਦਾ ਹਾਂ 11-12 ਵਜੇ ਵੀ ਕਰਨ ਲੱਗ ਪੈਣਾ ਆ ਫਿਰ 2-12 ਤੋਂ 3 ਵਜੇ ਤੱਕ ਗਾ ਲੈਣਾ 3 ਵਜੇ ਸੌਂ ਜਾਣਾ ਸਵੇਰੇ 9-10 ਵਜੇ ਉੱਠ ਖੜਨਾ ਕਈ ਵਾਰੀ 10 ਵਜੇ ਗਾ ਕੇ 12 ਵਜੇ ਫਿਰ ਥੋੜਾ ਮੈਂ TV ਵੇਖਦਾ ਹਾਂ ਤੇ ਫਿਰ ਨੀਂਦ ਲੱਗ ਪੈਂਦੀ ਆਣ ਪਰ ਮੇਰਾ ਕੋਈ ਰਿਆਜ਼ ਦਾ ਹੁਣ ਪੱਕਾ ਟਾਈਮ ਹੀ ਨਹੀਂ ਹੈਗਾ ਕੋਈ ਚੀਜ਼ ਕੰਪੋਜ਼ ਕਰਨ ਦਾ ਕੋਈ ਪੱਕਾ ਟਾਈਮ ਨਹੀਂ ਹੈਗਾ ਜੇ ਨਹੀਂ ਗਾਣਾ ਤਾਂ ਗਾਣਾ ਹੀ ਨਹੀਂ ਸੌਰੀ ਕਈ ਦਿਨ ਗਾਉਣਾ ਹੀ ਨਹੀਂ ਫਿਰ ਜੇ ਨਹੀਂ ਦਿਲ ਕੀਤਾ ਤਾਂ ਗਾਉਣਾ ਹੀ ਨਹੀਂ ਕਈ ਦਿਨ ਤਾਂ ਏਦਾਂ ਹੈ ਨਹੀਂਗਾ ਕਿ ਤੈਨੂੰ ਰੋਜ਼ ਪ੍ਰੈਕਟਿਸ ਕਰਨਾ ਪੈਂਦਾ ਇਟ ਡਸਨਟ ਯੂ ਹੈਵ ਇਟ ਨਾਓ ਇਸ ਤਰ੍ਹਾਂ ਨਹੀਂ ਜਦੋਂ ਤੁਸੀਂ ਇੱਕ ਵਾਰੀ ਤੁਸੀਂ ਰਿਆਜ਼ ਕਰ ਲਿਆ ਤੁਸੀਂ 4-5 ਦਿਨ 10 ਦਿਨ 20 ਦਿਨ ਮਹੀਨਾ ਵੀ ਨਾ ਗਾਇਆ ਜਦੋਂ ਤੁਸੀਂ ਅੱਧਾ ਘੰਟਾ ਗਾਓਗੇ ਤੇ ਤੁਹਾਡੀ ਆਵਾਜ਼ ਉੱਥੇ ਹੀ ਫਿਰ ਆ ਜਾਂਦੀ ਹੈ Back to that question, jiddi Kamali album and then Kente Wari album, tuhi ki change kita sega dono process bich to make such a difference? Ode vich audience nahi koi target kiti sigi. Vich ek Urdu ghazal ga ditti, ek ode vich classical type ga ditta gaana, ode vich sargamai bahut bol dittiyan sigiyan. Main hun sochda ki ohnu kehda gaana sununga. Saada ek mitter na mera bachpan da, skoole mere naal padhiya si, ohda vi itthe ek vyah ho gaya Canada. ਤੇ ਉਹ ਉਧਰੋਂ ਮੇਰੀ ਟੇਪ ਚੱਲੀ ਨੀ ਤੇ ਉਹ ਕੈਨੇਡਾ ਆ ਗਿਆ ਤੇ ਉਹ ਸਾਡੇ ਘਰ ਸਾਨੂੰ ਮਿਲਣ ਆ ਗਿਆ ਕਮਲ ਟੇਪ ਤੇਰੀ ਚੱਲੀ ਨੀ ਨਾ ਮੈਂ ਆਖਿਆ ਚੱਲੀ ਨੀ ਮੇਰੀ ਬਾਹ ਫੜ ਲਈ ਤੁਸੀਂ ਆਪਣੇ ਭਰਾ ਨੂੰ ਪੰਜਾਬੀ ਤੇ ਆ ਕਿਹੜੇ ਸ਼ੋਅ ਤੂੰ ਲਗਾਣੇ ਚਾਹਨਾ ਤੈਨੂੰ ਵਿਆਹ ਚ ਕੋਈ ਸੱਦੇ ਫਿਰ ਉਹਨਾਂ ਲਈ ਗਾ ਉਹਨਾਂ ਨੂੰ ਉਹ ਚੀਜ਼ ਦੇ ਕੇ ਵਿਆਹ ਦੇ ਵਿੱਚ ਤੂੰ ਕੀ ਗਾਵੇ ਹਨਾ ਤੂੰ ਗਜ਼ਲਾਂ ਗਾਣੀਆਂ ਚਾਹਨਾ ਸਟੇਜ ਤੇ ਬਹਿ ਕੇ ਫਿਰ ਉਹੀ ਆਡੀਅੰਸ ਟਾਰਗੇਟ ਕਰ ਜੇ ਹੁਣ ਤੁਸੀਂ ਸਾਰਿਆਂ ਦਾ ਮਿਲਗੋਭਾ ਜਿਹਾ ਕਰ ਲਿਆ ਫਿਰ ਉਹ ਇੱਕ ਬਾਹਰ ਦੇ ਵਿੱਚ ਜੋ ਮਰਜ਼ੀ ਗਾਈ ਜਾਓ ਹੁਣ ਮੈਂ ਗਜ਼ਲ ਵੀ ਗਾ ਦਵਾਂ ਗਾਉਂਦਾ ਹੀ ਹਾਂ ਗਜ਼ਲ ਉਹਨੂੰ ਸੁਣ ਲਏਗਾ ਕੋਈ ਪਹਿਲਾਂ ਤੁਹਾਨੂੰ ਇੱਕ ਆਡੀਅੰਸ ਟਾਰਗੇਟ ਕਰਨੀ ਪੈਣੀ ਇੱਕ ਜਿਹੜੀ ਯੰਗ ਆਡੀਅੰਸ ਹੁੰਦੀ ਆ ਨਾ ਉਹ ਚਾਹੁੰਦੀ ਵੀ ਜਿਸ ਤਰ੍ਹਾਂ ਇੱਕ
ਉਹਨਾਂ ਦਾ ਇੱਕੋ ਜਾਨਰ ਆਇਆ ਯੰਗ ਆਡੀਅੰਸ ਦਾ ਪਿਆਰ ਵਾਲੇ ਗੀਤ ਹੋਣ ਜਾਂ ਦਿਲ ਟੁੱਟੇ ਦੇ ਹੋਣ ਜਾਂ ਦਿਲ ਜੁੜਨ ਦੇ ਹੋਣ ਦੇ ਰਵਾਨ ਐਨੀਥਿੰਗ ਐਲਸ ਦੈਟਸ ਸਮਥਿੰਗ ਆਈ ਥਿੰਕ ਦੈਟ ਯੂ ਹੈਵ ਮਾਸਟਰਡ ਦੈਟ ਅ ਲੋਟ ਆਫ ਆਰਟਿਸਟ ਆਈ ਹੈਵਨਟ ਸੀਨ ਕਿ ਤੁਸੀਂ ਭੰਗੜੇ ਦੇ ਵੀ ਗਾਣੇ ਤੁਸੀਂ ਫੁੱਲ ਵਧੀਆ ਗਾਣੇ ਰਿਲੀਜ਼ ਕੀਤੇ ਐਂਡ ਈਵਨ ਸੈਡ ਸੌਂਗਸ ਤੁਸੀਂ ਇੰਨੇ ਵਧੀਆ ਗਾਉਂਦੇ ਕਿ ਦੋਨੋਂ ਸਾਈਡਸ ਆਫ ਦ ਸਪੈਕਟ੍ਰਮ ਯੂ ਹੈਵ ਐਕਚੁਅਲੀ ਮਾਸਟਰਡ ਵਿਚ ਇਜ਼ ਅਮੇਜ਼ਿੰਗ ਟੂ ਸੀ ਨਾਟ ਦੈਟ ਮੈਨੀ ਆਰਟਿਸਟ ਆਰ ਏਬਲ ਟੂ ਡੂ ਯੂ ਦ ਈਅਰ ਆਫਟਰ You released that big album, Kente Wara, you released Musti. Hanji. And that has one of my favorite all-time songs, Nachne Nu Kare Mera Ji. My favorite song of all time. All time, right? Musti de vich ek geet saga, Yari Jattan de Munde de Naal Lala. Odi Baljeet de ohni video kiti si. Yeah, that was his first video you did as well? That was Paji's first video too, I think. Okay. Udon karne lagge si. Hanji. Wow. De udon fir, unane fir, ਸਾਡੀਆਂ ਫੋਟੋਆਂ ਖਿੱਚੀਆਂ ਉਦੋਂ ਮੇਰਾ ਵਿਆਹ ਹੋਇਆ ਸੀਗਾ ਬਲਜੀਤ ਹੁਣਾਂ ਨਾਲ ਤੁਸੀਂ ਮਿਲੇ ਹੀ ਆ ਤੇ ਉਹਨਾਂ ਦੇ ਨਾਲ ਮੇਰੀਆਂ ਫੋਟੋਆਂ ਵੀ ਬਲਜੀਤ ਭਾਜੀ ਨੇ ਜਿੰਨੀਆਂ ਮਸਤੀ ਸਾਰੀਆਂ ਇਹ ਐਲਬਮ ਆਇਆ ਉਹਨਾਂ ਦੀਆਂ ਫੋਟੋਆਂ ਵੀ ਉਹਨਾਂ ਨੇ ਖਿੱਚੀਆਂ ਆ ਹੀ ਇਜ਼ ਐਨ ਅਮੇਜ਼ਿੰਗ ਆਰਟਿਸਟ ਮੈਂ ਬਹੁਤ ਜ਼ਿਆਦਾ ਉਹਨਾਂ ਦਾ ਫੈਨ ਆ ਅਡੋਬੀ ਦਾ ਜਿਹੜਾ ਪੇਜ ਆ ਉਹਦੇ ਤੇ ਇੱਕ ਮਹੀਨਾ ਉਹਨਾਂ ਦੀ ਖਿੱਚੀ ਫੋਟੋ ਲੱਗੀ ਰਹੀ ਵੱਡੇ ਆਰਟਿਸਟ ਨੇ ਉਹ ਤੇ ਬਾਅਦ ਦੇ ਵਿੱਚ ਤਾਂ ਫਿਰ ਉਹਨਾਂ ਨੇ ਸਾਡੀਆਂ ਬਹੁਤ ਵੀਡੀਓ ਸ਼ੂਟ ਕੀਤੇ ਹੁਣ ਤਾਂ ਉਹ ਬਹੁਤ ਵੱਡੇ ਇੰਨੇ ਅਮੇਜ਼ਿੰਗ ਉਦੋਂ ਵੀ ਅਮੇਜ਼ਿੰਗ ਹੀ ਸੀਗੇ ਕਈ ਵਾਰੀ ਲੋਕਾਂ ਨੂੰ ਸਮਝਣ ਨੂੰ ਟਾਈਮ ਲੱਗ ਜਾਂਦਾ ਹੈ ਦੈਨ ਨਾਓ ਹੀ ਇਜ਼ ਲਾਈਕ ਯਰਸੈਲਫ ਅ ਲੈਜੈਂਡ ਇਨ ਦ ਗੇਮ ਐਸ ਵੈਲ ਰਾਈਟ ਹੀ ਮੇਕਸ ਲਾਈਕ ਫਿਲਮ ਟਾਈਪ ਮੂਵੀ ਹੀ ਇਜ਼ ਟੂ ਗੁੱਡ ਰੀਲੀ ਰੀਲੀ ਗੁੱਡ ਯਾ we had the luxury of watching him work here we was shooting Jazzy Paji's video last time we came and absolutely amazing to see him work in the level of production that he puts together insane yeah, absolutely I need to know the process behind like we said our favorite song Nachne Nu Kare Mera Ji tell us about how that song got together the where you recorded it and what your thoughts were before you released it Who wrote it? Mangal Hathur, right? Mangal Hathur. He writes a lot of songs for Punjabi music. Pehla gaana suniye ke gal kariye tha? Gaana ki sunna ho ta suneya hi hai log. We sometimes we play the song. Asi time hai gaana ya ki gaana suna. Pehla mera geet sunao. Phir main gal karunga. Woh ta suneya hi hai log. Yeah, they don't, we're not using it. I mean, we play it for the guests. So that's what I'm saying. Yeah. Jenu nahi pata, onu us tusi suneyo bina. Yeah. More time nangya. You already know what it sounds like. Yeah. Te oh geet Mangal Hathur honi udon. ਵੀ ਬਿਗਿਨਿੰਗ ਹੀ ਸੀਗੀ ਇੱਕ ਤਰ੍ਹਾਂ ਦੀ ਅਤੇ ਉਹ ਜਦੋਂ ਗੀਤ ਲਿਖਿਆ ਅਤੇ ਮੈਂ ਵੀ ਉਹ ਕੈਂਠੇ ਵਾਲਾ ਬਹੁਤ ਜ਼ਿਆਦਾ ਚੱਲਿਆ ਆਇਆ ਸੀ ਅਤੇ ਫਿਰ ਉਹ ਕਹਿੰਦੇ ਕਿ ਕਿਸ ਕੁਛ ਨਵੀਂ ਤਰ੍ਹਾਂ ਦਾ ਕਲੋਸਸ ਇੱਕ ਵੀਡੀਓ ਕਰਦਾ ਹੁੰਦਾ ਸੀਗਾ ਬੰਬੇ ਕਲੋਸਸ ਦੋ ਭਰਾ ਸੀਗੇ ਅਤੇ ਉਹ ਉਹਨਾਂ ਦਾ ਦੂਸਰਾ ਤਾਂ ਸਾਡੇ ਨਾਲ ਨਹੀਂ ਰਲਦਾ ਸੀ ਜਿਹੜਾ ਉਹਨਾਂ ਦੀ ਮੈਂਟੈਲਿਟੀ ਤਾਂ ਉਹ ਹੋਰ ਤਰ੍ਹਾਂ ਦਾ ਕੰਮ ਥੋੜ੍ਹਾ ਜਿਹਾ ਨੰਗੇਜ਼ ਪ੍ਰਧਾਨ ਇੱਦਾਂ ਦਾ ਜ਼ਿਆਦਾ ਕੰਮ ਕਰਦੇ ਸੀਗੇ ਖਿੱਚ ਖਿੱਚ ਕੇ ਫਿਰ ਉੱਦਾਂ ਦਾ ਕੰਮ ਕਰਵਾਉਣਾ ਕਿ ਨਹੀਂ ਯਾਰ ਤੁਸੀਂ ਜਿਸ ਤਰ੍ਹਾਂ ਕੈਂਠੇ ਵਾਲਾ ਵੀ ਉਹਨਾਂ ਨੇ ਬਣਾਈ ਸੀ ਅਤੇ ਉਹਨਾਂ ਨੇ ਕਿਹਾ ਕਿ ਡਾਂਸ ਤੂੰ ਬਹੁਤ ਵਧੀਆ ਕਰ ਲੈਂਦਾ ਆ ਇੱਕ ਭੰਗੜੇ ਵਾਲਾ ਨਹੀਂ ਇੱਕ ਵੈਸਟਰਨ ਡਾਂਸ ਬੀਟ 'ਤੇ ਸਾਨੂੰ ਇੱਕ ਤਰ੍ਹਾਂ ਉੱਦਾਂ ਪੰਜਾਬੀ ਗੀਤ ਹੋਵੇ ਪਰ ਉਹਦੇ 'ਚ ਵੈਸਟਰਨ ਟਾਈਪ ਤੂੰ ਐਕਟਿੰਗ ਕਰੇਂ ਅਤੇ ਉਹ ਤੂੰ ਗੀਤ ਸਾਨੂੰ ਇੱਕ ਬਣਾ ਕੇ ਦੇ ਅਤੇ ਫਿਰ ਉਹ ਇਸ ਲਹਿਜੇ ਦੇ ਨਾਲ ਅਸੀਂ ਉਹ ਗੀਤ ਬਣਾਇਆ ਸੀਗਾ ਨੱਚਣੇ ਨੂੰ ਕਰੇ ਮੇਰਾ ਜੀ ਹਾਏ ਨੀ ਤੈਨੂੰ ਨੱਚਦੀ ਵੇਖ ਕੇ ਕਿ ਮੈਂ ਵੀ ਵਿੱਚ ਨੱਚਾਂ ਮੈਂ ਵੀ ਕਰਾਂ ਨਹੀਂ ਤਾਂ ਆਰਟਿਸਟ ਕੁਰਸੀ ਤੇ ਬਿਠਾ ਦਿੰਦੇ ਆ ਹਨਾ ਨੱਚਣੇ ਨੂੰ ਕਰੇ ਮੇਰਾ ਜੀ ਹਨਾ ਖੜਾ ਵੀ ਨਹੀਂ ਹੋਇਆ ਤਾਂ ਨੱਚਣਾ ਤਾਂ ਕੀ ਹੈ ਤੇ ਫਿਰ ਉਹਦੇ ਵਿੱਚ ਮੈਂ ਨੱਚਿਆ ਵੀ ਤੇ ਫਿਰ ਮੈਂ ਪਰਫਾਰਮੈਂਸ ਵੀ ਦਿੱਤੀ ਗਾਇਆ ਵੀ ਤੇ ਬਸ ਉਹ ਗੀਤ ਬਣ ਗਿਆ ਸਾਰਾ ਕੁਛ ਤਾਂ ਵੈਸੇ ਸਾਡੇ ਸਟੂਡੀਓ 'ਚ ਹੀ ਬਣਿਆ ਤੇ ਤੁਹਾਨੂੰ ਪਤਾ ਸੀ ਰਿਲੀਜ਼ ਕਰਨ ਤੋਂ ਪਹਿਲਾਂ ਇਟਸ ਗੋਇੰਗ ਟੂ ਬੀ ਅ ਸੁਪਰ ਹਿੱਟ ਨੋ ਇਹ ਕਦੇ ਵੀ ਨਹੀਂ ਪਤਾ ਹੁੰਦਾ ਮੇਰਾ ਖਿਆਲ ਪਿਆਰ ਕਰਨ ਤੋਂ ਪਹਿਲਾਂ ਥੋੜਾ ਪਤਾ ਹੁੰਦਾ ਆ ਵਿਆਹ ਵੇਲੇ ਵੀ ਨਹੀਂ ਪਤਾ ਹੁੰਦਾ ਕਿ ਹੁਣ ਮੇਰਾ 20 ਸਾਲ ਨੂੰ ਡਿਵੋਰਸ ਹੋਣਾ ਕਿ ਨਹੀਂ ਹੋਣਾ ਯੂ ਡੋਨਟ ਨੋ ਥੀਸ ਥਿੰਗਸ ਐਂਡ ਯੂ ਡੋਨਟ ਵਾਂਟ ਟੂ ਨੋ ਇਫ ਮੇਰਾ ਖਿਆਲ ਜੇ ਅਸੀਂ ਪੰਜਾਬੀ ਦੇ ਵਿੱਚ ਇੱਕ ਐਕਸਪ੍ਰੈਸ਼ਨ ਹੈਗਾ ਕਿ ਜੇ ਤੁਸੀਂ ਗ੍ਰੈਸ ਦੇ ਵਿੱਚ ਤੁਰੇ ਜਾਂਦੇ ਆ ਮੈਂ ਤੁਹਾਨੂੰ ਕਹਿ ਦਵਾਂ ਇਹਦੇ ਵਿੱਚ ਸੱਪ ਆ ਤਾਂ ਤੁਸੀਂ ਉਸ ਗ੍ਰੈਸ 'ਚ ਹੀ ਲੰਘਣਾ ਨੇ ਤੁਸੀਂ ਸੱਪ ਤੁਹਾਡੇ ਮਨ 'ਚ ਆ ਜਾਣਾ ਸੱਪ ਚਾਹੇ ਸਾਲ ਪਹਿਲਾਂ ਸੀ ਉੱਥੇ ਇੱਥੇ ਸੱਪ ਸੀ ਦੇਖਿਆ ਬਲਤਾਰ ਨੇ ਤੁਸੀਂ ਯੂਆਰ ਨਾ ਗੋਇੰਗ ਟੂ ਗੋ ਥਰੂ ਦੈਟ ਗ੍ਰੈਸ ਸੱਪ ਤਾਂ ਕਿਤੇ ਵੀ ਹੋ ਸਕਦਾ ਹੈ ਹਾਂਜੀ ਸੋ ਮੇਰਾ ਖਿਆਲ ਉਹ ਨਾ ਇਹ ਪਤਾ ਲੱਗੇ ਤੁਹਾਡੀ ਕਿਸਮਤ ਕੀ ਆ ਜਿਹੜੀ ਸਸਪੈਂਸ ਆ ਜਿਹੜਾ ਉਹਦੇ ਨਾਲ ਹੀ
ਇੱਕ ਐਨਥੂਜ਼ੀਆਜ਼ਮ ਆ ਯਾ ਜੇ ਤੁਸੀਂ ਸਸਪੈਂਸ ਕੱਢ ਦੋ ਤਾਂ ਐਨਥੂਜ਼ੀਆਜ਼ਮ ਖਤਮ ਹੋ ਜਾਊਗਾ ਹਰ ਇੱਕ ਚੀਜ਼ ਚੋਂ ਖਤਮ ਹੋ ਜਾਊਗਾ ਇਸੇ ਤਰੀਕੇ ਨਾਲ ਜਿੰਨੀਆਂ ਸੌਰੀ ਫੀਅਰ ਵੀ ਹੁੰਦਾ ਸੀਗਾ ਤੁਹਾਨੂੰ ਕਦੀ ਗਾਣੇ ਛੱਡਣ ਤੋਂ ਪਹਿਲਾਂ ਕਿ ਹਾਊ ਵਿਲ ਪੀਪਲ ਰਿਐਕਟ ਪਹਿਲਾਂ ਹੁੰਦਾ ਸੀ ਯਾ ਪਹਿਲਾਂ ਮੈਨੂੰ ਬਹੁਤ ਹੁੰਦਾ ਸੀ ਤੇ ਮੇਰਾ ਜਦੋਂ ਐਲਬਮ ਚੱਲੀ ਨਾ ਕਮਲੀ ਮੈਂ ਆ ਕੇ ਕਿਹਾ ਭਾਜੀ ਨੇ ਮੈਂ ਕਿਹਾ ਭਾਜੀ ਮੈਂ ਨਹੀਂ ਗਾਉਣਾ ਮੈਂ ਹੋਰ 2 ਸਾਲ ਪੜ੍ਹ ਲੈਣਾ ਹਨਾ ਮੈਨੂੰ ਕੋਈ ਜੋਬ ਮਿਲ ਜਾਣੀ ਹਨਾ ਸਿਕਿਉਰਿਟੀ ਗਾਰਡ ਦੀ ਮਿਲ ਜਾਊਗੀ ਆਈ ਡੂ ਸਮਥਿੰਗ ਹਨਾ ਬਟ ਆਈ ਡੋਨਟ ਵਾਂਟ ਟੂ ਸਿੰਗ ਆਈ ਐਮ ਅ ਸਿੰਗਰ ਆਈ ਐਮ ਅ ਬੋਰਨ ਸਿੰਗਰ ਆਈ ਲਵ ਮਿਊਜ਼ਿਕ ਆਈ ਐਮ ਨੈਵਰ ਗੋਨਾ ਸਟਾਪ ਆਈ ਵਿਲ ਕੰਪੋਜ਼ ਫॉर ਯੂ ਆਈ ਕੰਪੋਜ਼ ਮਿਊਜ਼ਿਕ ਬਟ ਆਈ ਡੋਨਟ ਵਾਂਟ ਟੂ ਸਿੰਗ ਐਨੀ ਮੋਰ ਬਿਕਾਜ਼ ਆਈ ਡੋਨਟ ਥਿੰਕ ਇਟਸ ਗੋਨਾ ਵਰਕ ਆਈ ਡੋਨਟ ਥਿੰਕ ਪੀਪਲ ਲਾਈਕ ਮਾਈ ਵੌਇਸ ਐਂਡ ਭਾਜੀ ਗੋਸ ਤੈਂ ਲੋਕਾਂ ਤੋਂ ਕੀ ਲੈਣਾ ਜਦ ਮੈਨੂੰ ਚੰਗੀ ਲੱਗਦੀ ਹੈ ਯਾ ਦੈਟਸ ਕ੍ਰੇਜ਼ੀ ਸਪੋਰਟ ਮੈਨ ਬਿਊਟੀਫੁਲ ਟੂ ਯਾ ਸੋ ਫੇਰ ਉਹ ਫਿਰ ਐਲਬਮ ਮੇਰੀ ਹੋਰ ਬਣੀ ਉਹ ਤੋਂ ਬਾਅਦ ਤੇ ਫਿਰ ਉਹ ਚੱਲ ਗਈ ਤੇ ਪਰ ਮੈਨੂੰ ਪਤਾ ਥੋੜਾ ਸੀਗਾ ਇੱਦਾਂ ਮੇਰੀ ਐਲਬਮ ਚੱਲਣੀ ਆ ਤੇ ਜੇ ਮੈਨੂੰ ਹੁਣ ਪਹਿਲਾਂ ਹੀ ਪਤਾ ਲੱਗ ਜਾਂਦਾ ਮੇਰੀ ਐਲਬਮ ਚੱਲਣੀ ਆ ਇਹ ਜੋਸ਼ੀ ਦਾ ਦੱਸਦੇ ਹੁੰਦੇ ਆ ਮੇਰਾ ਦੂਜਾ ਵਿਆਹ ਕਾਮਯਾਬ ਹੋ The captain. I've seen that, yeah, captain. In 2003, you guys did a tribute concert for Tadi Amar Singh Shonki. What was the significance of that concert to you? Oh, unanu, unade fan boss sige sade daddy. Jeda pehla geet unada gaya si do tara vajda ve ranjana noor mel di mori. Oh, assi. ਢਾਡੀ ਅਮਰ ਸਿੰਘ ਸ਼ੌਂਕੀ ਹੁਣਾਂ ਦੀ ਆਵਾਜ਼ ਦੇ ਵਿੱਚ ਉਦੋਂ ਨਹੀਂ ਸੁਣਿਆ ਸੀ ਸਿਰਫ ਆਪਣੇ ਡੈਡੀ ਹੁਣਾਂ ਕੋਲੋਂ ਸੁਣ ਕੇ ਅਸੀਂ ਗਾਇਆ ਸੀ ਕਿਉਂਕਿ ਉਦੋਂ ਇੰਨੀਆਂ ਚੀਜ਼ਾਂ ਅਵੇਲੇਬਲ ਨਹੀਂ ਹੁੰਦੀਆਂ ਸੀ ਉਹ ਸਾਡੇ ਪਿੰਡ ਵਿਆਹਾਂ ਵੂਹਾਂ ਤੇ ਆਏ ਪੁਰਾਣੇ ਸਮਿਆਂ 'ਚ ਤੇ ਉੱਥੋਂ ਸਾਡੇ ਡੈਡੀ ਹੁਣਾਂ ਨੂੰ ਯਾਦ ਸੀ ਤੇ ਫਿਰ ਰਾਜਾ ਭਾਬੀ ਝੂਟ ਲੈ ਗਾਇਆ ਤੇ ਉਹ ਉਹਨਾਂ ਦੇ ਫੈਨ ਬਹੁਤ ਸੀ ਸੋ ਜਦੋਂ ਅਸੀਂ ਉਹਨਾਂ ਦੇ ਗੀਤ ਗਾਏ ਉਹ ਹਿੱਟ ਬਹੁਤ ਜ਼ਿਆਦਾ ਹੋ ਗਿਆ ਤੇ ਅਸੀਂ ਵੀ ਫਿਰ ਉਹਨਾਂ ਦੇ ਫੈਨ ਬਣਨ ਲੱਗ ਪਏ ਫਿਰ ਅਸੀਂ ਕੁਛ ਚੀਜ਼ਾਂ ਮੰਗਵਾ ਕੇ ਵੀ ਸੁਣਨੀਆਂ ਪਰ ਅਵੇਲੇਬਲ ਹੀ ਨਹੀਂ ਸੀਗੀ ਕੋਈ ਚੀਜ਼ ਤੇ ਫਿਰ ਅਸੀਂ ਉਹਨਾਂ ਦੀ ਯਾਦ ਨੂੰ ਸਮਰਪਿਤ ਉਹ ਮੇਲਾ ਕੀਤਾ ਸੀਗਾ ਜਿਹਦੇ ਵਿੱਚ ਅਸੀਂ ਤਿੰਨਾਂ ਭਰਾਵਾਂ ਨੇ ਗਾਇਆ ਸੀ ਜਿਹੜਾ ਤੁਸੀਂ ਮੈਂਸ਼ਨ ਕੀਤਾ ਸੀਗਾ ਉਹ ਸੌਂਗ ਤੁਸੀਂ ਦੋ ਸਾਨੂੰ ਉਹਦੇ ਸੁਣਾ ਸਕਦੇ ਕਿਹੜਾ ਗਾਣਾ ਦ ਵਨ ਯੂ ਵਰ ਜਸਟ ਮੈਂਸ਼ਨਿੰਗ ਜਿਹੜਾ ਉਹਨਾਂ ਦਾ ਫੇਮਸ ਗਾਣਾ ਸੀਗਾ ਦੋ ਤਾਰਾ ਵੱਜਦਾ ਹਾਂ ਦੁਨੀਆਂ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ ਸਭ ਸੱਜਣ ਸੱਜਣੀਆਂ ਵੇ ਸੋਹਣਿਆ ਫਿਰਨ ਕੰਗਣੀਆਂ ਪਾ ਕੇ ਕੰਗਣੀ ਹੁੰਦੀ ਜਿਸ ਤਰ੍ਹਾਂ ਇਸ ਤਰ੍ਹਾਂ ਇੱਧਰ ਵੀ ਹੱਥ ਪਾਇਆ ਕੁੜੀ ਨੇ ਵੀ ਇਸ ਤਰ੍ਹਾਂ ਪਾਇਆ ਉਹਨੂੰ ਕੰਗਣੀ ਕਹਿੰਦੇ ਪੰਜਾਬੀ ਹਾਂਜੀ ਜਿਸ ਤਰ੍ਹਾਂ ਕੁੜੀ ਦਾ ਹੱਥ ਫੜ ਕੇ ਨਹੀਂ ਸੀ ਤੁਰਦੇ ਜਸ ਖੌਦ ਕੰਗਣੀ ਹਨ ਪੰਜਾਬੀ ਚੱਲ ਅਸੀਂ ਵੀ ਚੱਲੀਏ ਵੇ ਚੱਲ ਅਸੀਂ ਵੀ ਚੱਲੀਏ ਵੇ ਸੋਹਣਿਆ ਸਾਨੂੰ ਕਿਹਦੀ ਚੋਰੀ ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ ਨੂਰ ਮਹਿਲ ਇੱਕ ਜਗ੍ਹਾ ਦਾ ਨਾਂ ਆ ਪੰਜਾਬ ਦੇ ਵਿੱਚ ਤੇ ਉੱਥੇ ਟੂਰਿਸਟ ਜਾਂਦੇ ਹੁੰਦੇ ਸੀਗੇ ਇੱਦਾਂ ਇੱਕ ਹੋਲ ਹੁੰਦਾ ਸੀਗਾ ਬਹੁਤ ਸੋਹਣਾ ਮੈਂ ਵੀ ਇੰਨਾ ਤਾਂ ਵੇਖਿਆ ਨਹੀਂ ਪਰ ਉਹ ਕਹਿੰਦੇ ਉੱਥੇ ਸਾਰੇ ਲੋਕ ਵੇਖਣ ਜਾਂਦੇ ਹੁੰਦੇ ਸੀਗੇ ਉਹ ਕਹਿੰਦੀ ਮੈਨੂੰ ਵੀ ਲੈ ਕੇ ਚੱਲ ਤੁਸੀਂ ਇਹ ਵੇਖੋ ਕਿ ਜਦੋਂ ਮੈਂ ਮੁਹੰਮਦ ਸਦੀਕ ਕੁਲਦੀਪ ਮਾਣਕ ਉਹਨਾਂ ਨੂੰ ਵੇਖਣ ਜਾਂਦਾ ਹੁੰਦਾ ਸੀਗਾ ਨਾ ਉਹ ਵਿਆਹ ਤੋਂ ਬਾਅਦ ਲੱਗਦੇ ਹੁੰਦੇ ਸੀ ਸਾਡੇ ਪਿੰਡਾਂ 'ਚ ਬਹੁਤ ਆਣੇ ਪਰ ਮੈਂ ਜਾ ਕੇ ਵੇਖਣਾ ਉੱਥੇ ਸਿਰਫ ਬੰਦੇ ਹੀ ਬੈਠੇ ਹੁੰਦੇ ਸੀਗੇ ਕੁੜੀ ਕੋਈ ਨਹੀਂ ਬੈਠੀ ਤੇ ਫਿਰ ਉਹਨਾਂ ਨੇ ਗੱਲਾਂ ਵੀ ਉਸ ਤਰ੍ਹਾਂ ਦੀਆਂ ਕਰਨੀਆਂ ਜਿਹੜੀਆਂ ਕਿ ਪਰਿਵਾਰ ਨੂੰ ਸੂਟ ਹੀ ਨਹੀਂ ਕਰਦੀਆਂ ਉਹ ਚਾਹੁੰਦੇ ਵੀ ਆ ਲੋਕ ਚਲੋ ਐਨੀਵੇਜ਼ ਤੇ ਅਮਰ ਸਿੰਘ ਸ਼ੌਂਕੀ ਹੁਣੀ ਕੁਲਦੀਪ ਮਾਣਕ ਤੋਂ ਵੀ ਪਹਿਲਾਂ ਹੋਏ ਆ ਤੇ ਉਹਨਾਂ ਨੇ ਕਿਹੜਾ ਡ੍ਰੀਮ ਲਿਆ ਵੀ ਮੈਨੂੰ ਨਾਲ ਲੈ ਕੇ ਚੱਲ ਮੇਰੇ ਨਾਲ ਕੰਗਣੀ ਪਾ ਕੇ ਤੁਰ ਹਾਲੇ ਤਾਂ ਉਹ 100 ਸਾਲ ਨੂੰ ਹੋਣਾ ਉਹਨੇ ਉਹਨੂੰ ਡ੍ਰੀਮ ਕੀਤਾ ਕਿ ਸੋਸਾਇਟੀ ਜਿਹੜੀ ਹੈਗੀ ਆ ਅਲਟੀਮੇਟ ਸੋਸਾਇਟੀ ਇਹ ਚਾਹੀਦੀ ਆ ਚੱਲ ਅਸੀਂ ਵੀ ਚੱਲੀਏ ਵੇ ਸੋਹਣਿਆ ਸਾਨੂੰ ਕਿਹਦੀ ਚੋਰੀ ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ ਕਿਉਂ ਕਹਿੰਦੀ ਆ ਮੈਂ ਤੈਨੂੰ ਕਿੰਨਾ ਪਿਆਰ ਕਰਦੀ ਆ ਹਨਾ ਵੀ ਤੂੰ ਵੀ ਮੈਨੂੰ ਇਹ ਛੱਡੀ ਨਾ ਸੋਹਣਿਆ ਰੱਬ ਨੇ ਬਣਾਈ ਜੋੜੀ ਤੁਸੀਂ ਸਾਰਾ ਗਾਣਾ ਸੁਣਿਆ ਆਈ ਆ ਉਹਨੂੰ ਡ੍ਰੀਮ ਕਰ ਲਿਆ ਉਹ ਤੋਂ 100 ਸਾਲ ਪਹਿਲਾਂ ਹਾਲੇ ਵੀ ਨਹੀਂ ਹੋਇਆ ਮੈਂ ਤਾਂ ਕਹਿੰਦਾ ਸੋਰੀ ਟੂ ਸੇ ਦਿਸ ਸਾਡੇ ਮੁਲਕ ਦੇ ਵਿੱਚ ਤਾਂ ਵਿਆਹ ਤੋਂ ਲੈ ਕੇ ਰਾਈਟਸ ਤੱਕ ਸਾਰਾ ਕੁਛ ਅਰੇਂਜ ਆ
So ohne kehdi cheez dream kiti hai. It's crazy. That was beautiful too. Ohna nu samarpit kita si. Tadi Amar Singh Shauki horan di yaad nu. Hun ohna de pota saab ne jehde na Dharmveer oh bahut achhi awaaz hai oh ਹੁਣ ਧਾਰਮਿਕ ਸ਼ੋਜ਼ ਵੀ ਕਰਦਾ ਤੇ ਇੱਕ ਇੱਕ ਸਿੰਗਰ ਦੇ ਤੌਰ ਤੇ ਗਾਉਂਦਾ ਵੀ ਆ ਉਹਨਾਂ ਦੇ ਪਰਿਵਾਰ ਚੋਂ ਓਕੇ ਇਹ ਵੀ ਬਹੁਤ ਖੁਸ਼ੀ ਦੀ ਗੱਲ ਹੈਗੀ ਉਹ ਪੰਜਾਬ ਚ ਹੈ ਕਿੱਥੇ ਪੰਜਾਬ ਚ ਨੇ ਪੰਜਾਬ ਚ ਠੀਕ ਹੈ ਦੈਟਸ ਕ੍ਰੇਜ਼ੀ ਸੋ ਵੀ ਸ਼ੁੱਡ ਲੁੱਕ ਆਊਟ ਫॉर ਦੈਟ ਉਹਨਾਂ ਨੂੰ ਵੀ ਤੁਸੀਂ ਇੰਟਰਵਿਊ ਜ਼ਰੂਰ ਕਰਿਓ ਉਹ ਆਂਦੇ ਰਹਿੰਦੇ ਆ ਇੱਥੇ ਢਾਡੀ ਨੇ ਉਹ ਹਾਂਜੀ ਜਦੋਂ ਵੀ ਆਏ ਮੈਂ ਤੁਹਾਨੂੰ ਦੱਸਾਂਗਾ ਤੇ ਤੁਸੀਂ ਉਹਨਾਂ ਨੂੰ ਇੰਟਰਵਿਊ ਕਰਨੀ ਫਿਰ ਉਹ ਅਮਰ ਸਿੰਘ ਸ਼ੌਂਕੀ ਹੋਰਾਂ ਬਾਰੇ ਉਹ ਤੋਂ ਵੀ ਪੁਰਾਣੇ ਸਿੰਗਰਾਂ ਬਾਰੇ ਬਹੁਤ ਤੁਹਾਨੂੰ ਸਟੋਰੀਆਂ ਸੁਣਾਉਣਗੇ ਐਬਸੋਲੂਟਲੀ ਦੈਟ ਵੁੱਡ ਬੀ ਆਰ ਦੈਟ ਵੁੱਡ ਬੀ ਆਵਸਮ ਦੈਟ ਵੁੱਡ ਬੀ ਵਿਕਿਡ ਹਾਂਜੀ The 2003 old show to bache the 2004 bitch first Punjabi Virsa show see that's correct 2004 right right okay. after you did the tribute concert tour kita si America te Canada hanji oda naam si Punjabi Virsa rakhya si te kine name kita si who came up with the name Punjabi Virsa Punjabi Virsa bhaji da geet aaya si odon okay with Dara Singh right hanji nahi Dara Singh hona de naal dusra si khadiyan khurakan kam auniyan ਤੇ ਪੰਜਾਬੀ ਸ਼ੇਰਾ ਸਾਦਾ ਤੈਨੂੰ ਪੰਜਾਬ ਤੁਸੀਂ ਵੀ ਠੀਕ ਹੋ ਤੇ ਇਹ ਗਾਣਾ ਸਗਾ ਪੰਜਾਬੀ ਵਿਰਸਾ ਕੇ ਤੁਸੀਂ ਭੁੱਲੋ ਨਾ ਤੁਹਾਨੂੰ ਯੂ ਡੋਨਟ ਹੈਵ ਟੂ ਯੂਜ਼ ਅ ਘੜਾ ਯੂ ਡੋਨਟ ਹੈਵ ਟੂ ਯੂਜ਼ ਅ ਕਲਮ ਯੂ ਡੋਨਟ ਹੈਵ ਟੂ ਯੂਜ਼ ਐਵਰੀਥਿੰਗ ਦੈਟ ਇਜ਼ ਇਨ ਆਰ ਹੈਰੀਟੇਜ ਪਰ ਐਟਲੀਸਟ ਯੂ ਕੈਨ ਰਿਮੈਂਬਰ ਦ ਥਿੰਗਸ ਜਿਹੜੀਆਂ ਸਾਨੂੰ ਜਿਹਨਾਂ ਜਿਹੜੀਆਂ ਸਾਡੀਆਂ ਜਿੱਥੋਂ ਅਸੀਂ ਸ਼ੁਰੂ ਹੋਏ ਹਾਂ ਇਹ ਉਹ ਗੀਤ ਸਗਾ ਕੁੜੀਓ ਮੁੰਡਿਓ ਸੁਣ ਲਓ ਹੋਕਾ ਖਰਾ ਨਾ ਸੌਦਾ ਜ਼ਰਾ ਨਾ ਧੋਖਾ ਖਰਾ ਏ ਸੌਦਾ ਜ਼ਰਾ ਨਾ ਧੋਖਾ ਆ ਜਾਓ ਲੈ ਲਓ ਲੋਕ ਬੋਲੀਆਂ ਸਿੱਖ ਲਓ ਘੜੇ ਵਜਾਣੇ ਪੰਜਾਬੀ ਵਿਰਸਾ ਢੱਡ ਸਰੰਗੀ ਤੇ ਲਗੋਜਿਆਂ ਵਾਲੇ ਗੀਤ ਪੁਰਾਣੇ ਪੰਜਾਬੀ ਵਿਰਸਾ ਅਸੀਂ ਇੱਥੋਂ ਸ਼ੁਰੂ ਹੋਏ ਹਾਂ ਸੋ ਗੀਤ ਬਹੁਤ ਪਿਆਰਾ ਸੀਗਾ ਤੇ ਉਹ ਗੀਤ ਦੇ ਨਾਂ ਤੇ ਅਸੀਂ ਸ਼ੋਅ ਵੈਸੇ ਹੀ ਨਾਂ ਰੱਖ ਦਿੱਤਾ ਪੰਜਾਬੀ ਵਿਰਸਾ ਤੇ ਹੁਣ ਅਸੀਂ ਜਿੱਥੇ ਵੀ ਟੂਰ ਕਰਦੇ ਹੁਣ ਅਸੀਂ ਆਸਟ੍ਰੇਲੀਆ ਨਿਊਜ਼ੀਲੈਂਡ ਜਾ ਰਹੇ ਹਾਂ ਤੇ ਉੱਥੇ ਵੀ ਸ਼ੋਅ ਦਾ ਨਾਂ ਪੰਜਾਬੀ ਵਿਰਸਾ ਹੀ ਰਹਿਣਾ ਹੈ ਹਰੇਕ ਸਾਲ ਤੁਸੀਂ ਐਬਸੋਲੂਟਲੀ ਅਸੀਂ ਗੈਪ ਨਹੀਂ ਪਾਉਂਦੇ ਕੋਈ ਗੈਪ ਨਹੀਂ ਪਾਉਂਦੇ ਡਿਫਰੈਂਟ ਕੰਟਰੀਜ਼ ਐਵਰੀ ਈਅਰ ਇੰਗਲੈਂਡ ਕੀਤਾ ਹੁਣ ਅਸੀਂ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਕੀਤਾ ਅਗਲੇ ਸਾਲ ਫਿਰ ਨਾਰਥ ਅਮਰੀਕਾ ਕੋਈ ਜਗ੍ਹਾ ਹੈਗੀ ਦੁਨੀਆ ਜਿਹੜੀ ਨਾਲੇ ਨਹੀਂ ਇਟਸ ਅ ਬਿਗ ਵਰਲਡ ਮੈਨ ਐਨੀਵੇਅਰ ਦੈਟ ਯੂ ਵੁੱਡ ਲਾਈਕ ਟੂ ਟੂਰ ਦੈਟ ਯੂ ਹੈਵਨਟ ਯੈਟ ਸੋ ਮਨੀ ਪਲੇਸਸ ਭਾਜੀ ਯਾ ਸੋ ਮਨੀ ਪਲੇਸਸ ਕਈ ਵਾਰੀ ਫਿਰ ਇਨਫ ਆਡੀਅੰਸ ਨਹੀਂ ਹੁੰਦੀ ਉੱਥੇ ਕਿਉਂਕਿ ਅਸੀਂ ਸੀਕੁਐਂਸ ਨਹੀਂ ਕਰਨਾ ਹੁੰਦਾ ਅਸੀਂ ਸੀਡੀ ਨਹੀਂ ਲਗਾਉਣੀ ਅਸੀਂ ਟਰੈਕ ਨਹੀਂ ਲਗਾਉਣਾ ਸਾਡਾ ਸਾਰਾ ਨਾਲ ਬੈਂਡ ਜਾਣਾ ਹੈ ਹਾਂਜੀ ਫਿਰ ਸਾਨੂੰ ਉਹਨੇ ਕੋਈ ਪੈਸੇ ਵੀ ਦੇਵੇ ਉੱਥੇ ਦੀ ਬੈਂਡ ਇੱਥੋਂ ਲੈ ਜਾਂਦੇ ਸਾਰੇ ਬੈਂਡ ਇੱਕੋ ਹੀ ਆਉਂਦਾ ਸਾਡਾ ਇੰਡੀਆ ਤੋਂ ਉਹੀ ਸਾਡੇ ਨਾਲ ਦੁਨੀਆ 'ਚ ਟਰੈਵਲ ਕਰਦਾ ਹੈ ਕੀ ਨਾਮ ਕੀ ਬੈਂਡ ਦਾ ਹੈਗਾ ਸਾਡੇ ਨਾਲ ਬਸ ਤੁਹਾਡੇ ਨਾਲ ਹੀ ਠੀਕ ਹੈ ਪੰਜਾਬੀ ਵਿਰਸਾ ਬੈਂਡ ਹੈ ਸਾਡਾ ਜਦੋਂ ਅਸੀਂ ਵਿਆਹਾਂ 'ਚ ਵੀ ਗਾਣੇ ਤੇ ਉਹੀ ਬੈਂਡ ਸਾਡੇ ਨਾਲ ਵਜਾਉਂਦਾ ਹੈ ਸੋ ਰਿਕਾਰਡਿੰਗ 'ਚ ਜਦੋਂ ਅਸੀਂ ਗਾਣੇ ਆ ਸੌਰੀ ਤਾਂ ਉਹੀ ਬੈਂਡ ਵਜਾਉਂਦਾ ਹੈ ਜਿੰਨੀਆਂ ਸਾਡੀਆਂ ਹੁਣ ਨਵੀਆਂ ਵੀ ਰਿਕਾਰਡਿੰਗਾਂ ਤਬਲਾ ਢੋਲ ਉਹਨਾਂ ਦਾ ਮੁੰਡਿਆਂ ਦਾ ਬੱਜਿਆ ਆ ਜਿਹੜੀਆਂ ਜਿਹੜੇ ਸਾਡੇ ਨਾਲ ਸਟੇਜ ਤੇ ਵਜਾਉਂਦੇ ਆ ਵਾਓ ਦੈਟਸ ਕ੍ਰੇਜ਼ੀ ਸੋ ਵੈਨ ਯੂ ਗਾਇਜ਼ ਪ੍ਰੈਪ ਫॉर ਦੀ ਸ਼ੋਜ਼ ਆਈ نو ਯੂ ਸੈਡ ਗੁੱਡ ਇਨ ਆਸਟ੍ਰੇਲੀਆ ਨਿਊਜ਼ੀਲੈਂਡ ਵੈਨ ਡੂ ਯੂ ਗਾਇਜ਼ ਲਾਈਕ ਦ ਬੈਂਡਸ ਇਨ ਇੰਡੀਆ ਯੂ ਗਾਇਜ਼ ਆਰ ਆਲਵੇਜ਼ ਬੈਕ ਐਂਡ ਫੋਰ ਵੀ ਡਨ ਇਟ ਆ ਵਾਸ ਇਨ ਇੰਡੀਆ ਫॉर 7 ਮੰਥਸ ਓ ਵਾਓ ਤੁਸੀਂ ਪੰਜਾਬੀ ਬੋਲਦੇ ਹੋ ਆਈ ਡੂ ਬਟ ਇਟਸ ਵੈਰੀ ਵੈਰੀ ਟੁੱਟੀ ਫੁੱਟੀ ਸੋ ਆਈ ਵਾਸ ਇਨ ਇੰਡੀਆ ਫॉर 7 ਮੰਥਸ ਐਵਰੀ ਸਿੰਗਲ ਈਅਰ ਡੂਰਿੰਗ ਵਿੰਟਰ ਟਾਈਮ ਆਮ ਇਨ ਪੰਜਾਬ ਡੂਇੰਗ ਵੈਡਿੰਗਸ ਓਵਰ ਵੈਡਿੰਗ ਸੀਜ਼ਨ ਯਾ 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 So I'm there for 7 months. Bhaji's there for 7 months. We prepare for the upcoming Punjabi shows. They, we compose new songs. We compose new tunes. We compose new music. Jede bich jaane piece jaan nu kahnde aa. Har ik background ki bajna ida ki bajna. Sara kuch compose karke unhan nu chola bhar ke de deida. So hun tusi yaad karna eh fir. Hun jadon assi They're going to come from India to Australia or New Zealand, doesn't matter. Yeah. Just jithe we start kita. Teh asi fir hafta 10 din pehla chal jande hain. Practice. Asi jana, we're going from... Vancouver. Vancouver, yeah, Canada. Teh utthe asi pahunch jana at the same time and then we'll be rehearsing for... A couple of days. 10 a week or so. Yeah. Naal fir vacation kari di hai. That's good. Asi ek hafta ja 10 din show toh pehla rehne hain. Ek... ਹਫ਼ਤਾ ਜਾਂ 10 ਦਿਨ ਸ਼ੋਅ ਤੋਂ ਫਿਰ ਬਾਅਦ ਵੀ ਰਹਿੰਦੇ ਹਾਂ ਫਿਰ ਅਸੀਂ ਵੈਕੇਸ਼ਨ ਕਰਦੇ ਹਾਂ ਦੈਟਸ ਆਸਮ ਤੇ ਫਿਰ ਉਹਦੇ ਵਿੱਚ ਅਸੀਂ ਰਿਹਰਸਲ ਵੀ ਕਰਦੇ ਹਾਂ ਇੱਕ ਅੱਧੀ ਵੀਡੀਓ ਵੀ ਸ਼ੂਟ ਕਰਦੇ ਹਾਂ ਐਦਾਂ ਦਾ ਦੈਟਸ ਅਮੇਜ਼ਿੰਗ ਡੂ ਯੂ ਡੂ ਆਲ ਦ ਪ੍ਰੋਡਕਸ਼ਨ ਐਂਡ ਏਵਰੀਥਿੰਗ ਐਸ ਵੈਲ ਇਜ਼ ਦੈਟ ਅਪ ਟੂ ਯੂ ਗਾਇਜ਼ ਔਰ ਇਜ਼ ਇਟ ਅਪ ਟੂ ਇਟਸ ਅਪ ਟੂ ਆਸ ਅਸੀਂ ਹਰ ਇੱਕ ਚੀਜ਼ ਸਾਡਾ ਹੋਟਲ ਵੀ ਕਿਹੜਾ ਬੁੱਕ ਹੋਣਾ ਗੁੱਡ ਉਹਦਾ ਇਹ ਗੱਲਾਂ ਦੱਸਣ ਵਾਲੀਆਂ ਨਹੀਂ ਹੁੰਦੀਆਂ ਬਟ ਇਟਸ ਇੰਪੋਰਟੈਂਟ ਦੈਟ ਯੂ ਗਾਇਜ਼ ਆਰ ਇਨ ਚਾਰਜ ਆਫ ਯੋਰ ਓਨ ਕਰੀਅਰ ਬਈ ਜੇ ਕੋਈ ਮੋਟਲ ਬੁੱਕ ਕੀਤਾ ਹੋਊਗਾ ਉੱਥੇ ਅਸੀਂ ਆਪਣੀ ਮਰਜ਼ੀ ਦੇ ਨਾਲ ਅਸੀਂ ਸਾਰਾ ਕੁਝ ਅਸੀਂ ਆਪ ਕਰਦੇ ਬਟ ਈਵਨ ਨਿਊ ਸਿੰਗਰਸ ਆਈ ਫੀਲ ਲਾਈਕ ਦੇ ਡੋਨਟ ਨੋ ਸਮਟਾਈਮਸ ਦੈਟ ਲਾਈਕ ਦੇ ਗੈਟ ਬੁੱਕਡ ਫਾਰ ਅ ਸ਼ੋਅ
And I mean, everyone knows promoters. Yeah. I shouldn't even call myself an artist or famous, but if I'm famous, if I'm an artist, then mera vich kuch bhi nahi hega ide. Eh ho janda ya. Tusi sochde ke dekhya phir main kar ditta hai na. Yeah. Yeah. Tusi eh tuhanu bas thodi kismat rakh lo. I don't know if it's a kismat or God. I don't even wanna talk about that. I don't know what it is. Par kuch cheez hegi ya jehdi sanu chat live nahi kiti Facebook te ajj tak. Wow, every other singer's on it. Hanji te itthe assi Abbotsford Center sold out kita pichle saal hi itthe kita te Toronto Power Aid assi sold out kita. Yeah. Ek vi seat baki nahi si te oh record vi kita assi har ek shwari ek show record vi karde ha ke taan ke oda ek sada feel vi jave assi kis tarah di performance denne ha assi ki hage fir sade naal oh fan pakke jud gaye. Oh yeah. Te oh jehde jude ha fan, oh, kyon jude ya? Oh, pyar karke jude ya? Na ke, main kahan ke, main mahane hi na ya mere naal taan jude gaye. Ek vaiguru ne thonu maan dwana hunda ya. Bas onu appreciate karo. Yeah. Ode yeah. Yog banan di koshish karo. Hai tusi kuch bhi nahi. Yeah. Ek tusi jaane ke, ek universe de vich tusi jaane ke, ek pin drop jinni thaan bhi tusi hai nahi ge. Mm-hmm. Tusi ta kuch bhi nahi hai ge. Phir je thonu ode ch inne universe de vich significance mil rahi ya. Yeah. Don't think or say it's because of you. No. I don't know why it is, but onu appreciate karo, enjoy karo. Jene bhi tade duniya ch show dekhya, I know 100% he can say that he became a fan after leaving that show. I know for myself, main 18-19 saal da siga, you did the Wonderland show. You know, yeah. That was the, I think, the biggest performance ever at Wonderland. Before that was Michael Jackson. I still listen to it on Spotify, that show. It's that whole show is available on Spotify. Je sach kahiye te Michael Jackson da show de naal ta onu compare nahi karna chahida, kyunki Michael Jackson da show ta ਇਹ ਹੋਣਾ ਆ ਇੱਕ ਟਿਕਟ ਸ਼ੋਅ ਹੋਣਾ ਆ ਹਾਂਜੀ ਤੇ ਉਹਦੇ ਵਿੱਚ ਉਹ ਸਾਰੇ ਕਮਿਊਨਿਟੀਜ਼ ਦੇ ਲੋਕ ਆਏ ਹੋਣੇ ਆ ਤੇ ਜਿਹੜਾ ਸਾਡਾ ਸ਼ੋਅ ਸੀਗਾ ਉਹਦੇ ਵਿੱਚ ਟਿਕਟ ਵੀ ਇੰਨੀ ਮਹਿੰਗੀ ਨਹੀਂ ਸੀਗੀ ਮੇਰਾ ਖਿਆਲ $20 ਸੀਗੀ ਟਿਕਟ ਉਹਨਾਂ ਦੀ ਇੰਨੀ ਮਹਿੰਗੀ ਨਹੀਂ ਸੀਗੀ ਟਿਕਟ ਇਟ ਵਾਸ $20 ਜਿਨ੍ਹਾਂ ਕੋਲ ਫੈਮਿਲੀ ਪੈਸ ਸੀਗਾ ਉਹਨਾਂ ਲਈ ਪਾਰਕਿੰਗ ਫ੍ਰੀ ਆਈ ਡੋਨਟ ਨੋ ਦਾ ਰੂਲਸ ਐਂਡ ਰੈਗੂਲੇਸ਼ਨਸ ਫਾਰ ਵੰਡਰਲੈਂਡ ਜਾਂ ਬੈਕ ਦੈਨ ਕੀ ਸੀਗੇ ਹਾਂਜੀ ਉੱਥੇ ਹੋਇਆ ਸੀ ਨਾ ਯਾ Yeah. I think you absolutely can compare to Michael Jackson. Chalo, theek hai, Michael Jackson, they ticked out, we mengiya, ke oh, show, we different style da for different communities. But apne community, bich, inne log katthe hon, one jagah de bich, it's a big thing. Oh, huge yeah. thing. No, it's a you big guys thing. Changed the game after and that, I think. It was raining. Yeah. It was raining. Uh-huh. That day, you can see. The videos are on YouTube. Yeah. Oh, those days, it's raining at the same time and nobody left. Yeah, yeah. Everybody, I was standing in the crowd too. I was way up on the grass and the ball was in the ball. Fun to get the. I'm a big fan of yourself and your brother. Yeah, no. And after leaving that show, I knew right away that you know when you see somebody sing live like that and put on a performance, jidda tu gall kiti tu sare gall dilo karde hain, jehdi karde hain, and I think. As a fan standing outside, you feel that vibe, yeah. right? Yeah, so yeah. It was an amazing show to see. It's fun when you do your own way. It's fun when you do your own way. It's fun when you keep it, that when you do your job, suppose you get $5 an hour, you get it. I don't know, minimum wage is there. Then you have to buy something with those money. You don't have to give them the money. ਜੇ ਉਦਾਂ ਹੀ ਕਿਸੇ ਦੇ ਪੈਸਿਆਂ ਦੇ ਨਾਲ ਉਹ ਚੀਜ਼ ਆਈ ਹੈ ਵਾ ਪ੍ਰੋਡਿਊਸਰ ਨੇ ਸ਼ੋਅ ਬੁੱਕ ਕੀਤਾ ਆ ਉੱਥੇ ਚੱਲ ਗਿਆ ਸਾਊਂਡ ਮੇਰੀ ਹੋ ਗਈ ਹਨਾ ਉਦਣ ਸੰਗਤਾਰ ਭਾਜੀ ਕਹਿੰਦੇ ਸਾਊਂਡ ਮੈਂ ਲਾਈਵ ਕਰਨੀ ਆ ਰਿਕਾਰਡ ਕਰਨਾ ਤੇ ਉਹ ਰੈਗੂਲੇਸ਼ਨ ਸੀਗੇ ਕਹਿੰਦੇ ਤਾਰਾਂ ਤੁਸੀਂ ਵਿਛਾ ਨਹੀਂ ਸਕਦੇ ਰਾਤ ਨੂੰ 12 ਵਜੇ ਸਾਰ ਕਿਉਂਕਿ ਟਾਈਮ ਨਹੀਂ ਸੀਗਾ ਇੱਕ ਪਹਿਲਾਂ
ਖਾਈ ਬਣਾਈ ਜਿਹਦੇ ਵਿੱਚ ਹੀ ਤਾਰਾਂ ਜਾਣੀਆਂ ਸੀ, ਜਿੱਥੇ ਤੁਸੀਂ ਖੜੇ ਸੀ ਉੱਥੇ ਤਾਰਾਂ ਸੀ ਥੱਲੇ, ਪਹਿਲਾਂ ਪਾਈਆਂ ਪਾਈਪ ਵੱਡਾ ਪਾ ਕੇ ਉਹਨੂੰ ਸਕਿਓਰ ਵੀ ਕੀਤਾ ਤਾਰਾਂ, ਪਹਿਲਾਂ ਸੰਗਤਾਰ ਭਾਜੀ ਨੇ ਸਾਰੀ ਰਾਤ ਉਹ ਪਵਾਈਆਂ, ਸੁੱਤੇ ਨੀ ਉਹ, ਫੇਰ ਸਵੇਰ ਨੂੰ ਉਹਨੇ ਜਾ ਕੇ ਸਾਊਂਡ ਕਰਕੇ ਸਾਊਂਡ ਕੀਤੀ, ਲਾਈਟਿੰਗ ਕੀਤੀ ਕੱਲੇ ਕੱਲੇ ਕੈਮਰਾ ਦੀ, ਸੰਗਤਾਰ ਭਾਜੀ ਜਿਹੜੀ ਐਡੀਟਿੰਗ ਹੈਗੀ ਆ ਅਡੋਬੀ ਪ੍ਰੀਮੀਅਰ ਪ੍ਰੋ ਤੇ ਆਪਣੇ ਫੋਟੋਸ਼ਾਪ ਦੇ ਨਾ ਇੰਨੇ ਜ਼ਿਆਦਾ ਮਾਹਰ ਆ ਸੰਗਤਾਰ ਭਾਜੀ, ਜਾਣੀ ਕਿ ਜੇ ਮੈਂ ਕੁਛ ਐਡਿਟ ਕਰ ਰਿਹਾ ਜਾਂ ਮੈਨੂੰ ਠੀਕ ਨਹੀਂ, ਮੈਂ ਕਈ ਵਾਰੀ ਫੋਨ ਤੇ ਵੀ ਪੁੱਛਦਾ ਹਾਂ ਭਾਜੀ ਆਹ ਅਡੋਬੀ ਪ੍ਰੀਮੀਅਰ ਪ੍ਰੋ ਦੇ ਵਿੱਚ ਮੈਨੂੰ ਆਹ ਚੀਜ਼ ਨਹੀਂ ਪਤਾ ਲੱਗਾ, ਉਹਨੇ ਕਹਿਣਾ ਇੱਕ ਕੁੱਤੇ ਨੂੰ ਦੜਾਉਂਦਾ ਹੁੰਦਾ ਇੱਕ ਇੱਥੇ ਬਟਨ ਹੋਣਾ ਆ ਹਨਾ, ਉਹਨੂੰ ਜੇ ਤੂੰ ਦੱਬੂਗਾ ਨਾ ਹਨਾ ਤਾਂ ਉਹਨੇ ਫਿਰ ਏਦਾਂ ਹੋ ਜਾਣਾ ਆ ਆਡੀਓ ਨੇ, ਉਹਨੇ ਸਿੰਕ ਹੋ ਜਾਣਾ ਆ ਹਨਾ, ਮਤਲਬ ਕੁਛ ਵੀ ਉਹਦਾ ਫਰੇਮ ਕਿੱਦਾਂ ਚੇਂਜ ਕਰਨਾ ਮੈਂ ਫੋਨ ਤੇ ਹੀ ਪੁੱਛਣਾ, ਉਹ ਨਾ ਜਾ ਕੇ ਉਹਨੂੰ ਤੂੰ ਆਡੀਓ ਦਾ ਫਲਾਨਾ ਬਦਲ ਦੇ, ਸੋ ਇੰਨਾ ਜਾਣੀ ਕਿ ਉਹਦਾ ਨੌਲੇਜ ਹੈਗਾ ਆ, ਤੇ ਸੰਗਤਾਰ ਭਾਜੀ ਨੇ ਫਿਰ ਆਪ ਐਡਿਟ ਕਰਨਾ ਹੁੰਦਾ ਆ ਜਿਹੜਾ ਪੰਜਾਬੀ ਵਿਰਸਾ ਦੀ ਵੀਡੀਓ ਵੀ ਉਹ ਆਪ ਹੀ ਐਡਿਟ ਕਰਨਾ, ਵੀਡੀਓ ਵੀ ਆਪ ਐਡਿਟ ਕਰਨੀ, ਲਾਈਟਿੰਗ ਫਿਰ ਉਹ ਆਪ ਜਾ ਕੇ ਕਰਦੇ ਆ ਪੰਜਾਬੀ ਵਿਰਸੇ ਦੀ ਜਿਹੜੀ ਆ, ਇੱਥੇ ਮੈਨੂੰ ਲਾਈਟ ਦਿਓ ਇੱਕ ਨੋ ਇੱਥੇ ਨਹੀਂ ਹੈ ਲਾਉਣੀ ਚੀਜ਼ ਇਹਨੂੰ ਇੱਥੇ ਕਾਲਾ ਕਰ ਚੀਜ਼ ਨੂੰ, ਤੇ ਫਿਰ ਉਹ ਫਿਰ ਉਹਨਾਂ ਨੇ ਸਾਡੇ ਨਾਲ ਬਚਾਇਆ, ਉਦਣ ਉਹ ਰਾਤ ਦੇ ਸੁੱਤੇ ਹੋਏ ਨਹੀਂ ਸੀਗੇ, ਔਰ ਕੰਪਲੇਨ ਨਹੀਂ ਕਰਨੀ ਕਦੇ ਵੀ, ਜਿੱਦਾਂ ਮੈਂ ਇੰਨਾ ਪੜ੍ਹਨ ਨੂੰ ਉਹਨਾਂ ਨਾਲ ਉਹਨਾਂ ਜਿੰਨਾ ਨਹੀਂ ਵਧੀਆ ਸੀਗਾ, ਤੇ ਸੰਗਤਾਰ ਭਾਜੀ ਨੇ ਮੈਨੂੰ ਬਹੁਤ ਜ਼ਿਆਦਾ ਮੈਥ ਜਾਂ ਇੱਦਾਂ ਕੁਛ ਸਿਖਾਉਣਾ, ਹੁਣ ਵੀ ਜਿੱਦਾਂ ਮੈਨੂੰ ਕੋਈ ਟੈਕਨੀਕਲ ਚੀਜ਼ ਆ ਉਹੀ ਸਿਖਾਉਂਦੇ ਆ, ਤੇ ਉਹਨੇ ਇੱਕ ਪਾਸੇ ਰੋਟੀ ਖਾਈ ਜਾਣੀ ਇੱਕ ਪਾਸੇ ਮੈਨੂੰ ਦੱਸੀ ਜਾਣੀ, ਹਾਂ ਤੂੰ ਸਮਝ ਗਿਆ ਹੁਣ ਆਹ ਐਕਸਲਰੇਸ਼ਨ ਆਫ ਗ੍ਰੈਵਿਟੀ ਇੰਨੀ ਹੋ ਗਈ, ਆਹ ਇੰਨਾ ਹੋ ਗਿਆ ਹਨਾ, ਤੇ ਮੈਂ ਕਹਿਣਾ ਮੈਨੂੰ ਪਤਾ ਨਹੀਂ ਲੱਗਾ, ਤੂੰ ਯਾਰ ਸੋਚੀ ਜਾਂਦਾ ਇੱਥੇ ਆ ਜਾ ਤੂੰ, ਆਹ ਦੇਖ ਹੁਣ ਆਹ ਹੋ ਗਿਆ ਆਹ ਹੋ ਗਿਆ, ਇੱਧਰ ਰੋਟੀ ਖਾਈ ਜਾਣੀ, ਜਾ ਕੇ 10 ਵਾਰੀ ਦੱਸਣਾ ਪਵੇ, ਇੰਨੀ ਪੇਸ਼ੈਂਸ ਉਹਦੇ ਚ ਨਾ, ਹੁਣ ਵੀ ਇੱਦਾਂ ਹੀ ਆ, ਮੈਂ ਆਪਣਾ ਟਰਨ ਲਾ ਕੇ ਮੈਂ ਹੋਟਲ ਚਲ ਜਾਂਦਾ, ਮੈਂ ਜਾ ਕੇ ਆਈ ਲਵ ਰੂਮ ਸਰਵਿਸ, ਮੈਂ ਜਾ ਕੇ ਫਿਰ ਰੂਮ ਸਰਵਿਸ ਆਰਡਰ ਕਰ ਰਹੀ, ਸੋਵਾਂ ਮੈਂ ਬਸ਼ੱਕ 3 ਵਜੇ ਤੱਕ ਨਾ, ਪਰ ਮੈਂ ਆਪਣਾ ਪਾਰਟ ਕਰਕੇ ਪੰਜਾਬੀ ਵਿਰਸੇ ਦਾ ਮੈਂ ਹੋਟਲ ਚਲਾ ਜਾਂਦਾ, ਜੇ ਬਾਅਦ ਦੇ ਵਿੱਚ ਕਿਸੇ ਨਾਲ ਬਹਿਣਾ ਆ ਕਿਸੇ ਨਾਲ ਉੱਠਣਾ ਆ ਕੋਈ ਸਪੋਂਸਰਾਂ ਨਾਲ ਜਾਣਾ, ਫਿਰ ਭਾਜੀ ਮਨਮੋਹਨ ਭਾਜੀ ਜਾਂਦੇ ਆ, ਸੰਗਤਾਰ ਭਾਜੀ ਨੇ ਸਾਰਾ ਹੀ ਸਮਾਨ ਇਕੱਠਾ ਕਰਵਾਉਣਾ, ਕਿਉਂਕਿ ਕੰਪਿਊਟਰ ਹੁੰਦੇ ਆ ਸੌ ਕੁਛ ਤਾਰਾਂ, ਕਿਉਂਕਿ ਅਸੀਂ ਸੀਕੁਐਂਸ ਵੀ ਨਹੀਂ ਕੁਛ ਕਰਦੇ, ਹਰ ਇੱਕ ਚੀਜ਼ ਉੱਥੇ ਲਾਈਵ ਵਜਾਉਣੀ ਆ, ਤੇ ਫਿਰ ਉਹ ਸਮਾਨ ਬਹੁਤ ਜ਼ਿਆਦਾ ਹੋ ਜਾਂਦਾ ਆ. I always thought some things were sequenced, but not that you're saying it. Because like when you watch it on YouTube, it's so like it sounds so good. Yeah, it's so good, and you're like, how are they doing this? ਕੁਛ ਵੀ sequence ਨਹੀਂ ਅਸੀਂ ਕਰਦੇ, ਕਦੀ ਵੀ ਨਹੀਂ ਕੀਤਾ ਤੇ ਨਾ ਕਰਨਾ ਚਾਹੁੰਦੇ ਆ, ਜਿੰਨਾ ਚਿਰ ਵੀ ਗਾਉਣਾ ਵਾਹਿਗੁਰੂ ਨੇ ਚਾਹਿਆ. That's amazing. ਪਰ ਉਹਨਾਂ ਤੋਂ ਫਿਰ ਸਿੱਖਣ ਨੂੰ ਬਹੁਤ ਕੁਛ ਮਿਲਦਾ ਆ, ਭਈ ਬ੍ਰਦਰ ਕਿੱਦਾਂ ਬਣਨਾ ਆ, ਇੱਕ ਇੱਕ ਫਰੈਂਡ ਕਿੱਦਾਂ ਬਣਨਾ ਆ, ਪੇਸ਼ੈਂਸ ਕਿੱਦਾਂ ਰੱਖਣੀ ਆ. You see, when you see the three of you on stage, the vibe that's between the three of you is another thing that nobody you're paying attention to. And the industry has that vibe. Yeah, no. Nobody. And like it's a family vibe. You can sit there and you're like, we will watch it with your parents, your grandparents. And everybody feels good watching, listening, and just hearing what you guys have to say. Or value bhi usse cheez di hai. Fame di value kuch nahi hagi. Fame da koi akar nahi haga, koi oda wajood nahi haga, koi odi shape nahi hai. It's nothing. Hagi ja nahi hagi. Par jehda pyar hega na, ਇੱਕ ਇੱਕ ਯੂਨਿਟੀ ਹੈਗੀ ਆ, ਉਹਦੀ ਵੈਲਿਊ ਬਹੁਤ ਆ. ਤੁਸੀਂ ਫੇਮਸ ਹੋਵੋ ਜਾਂ ਨਾ ਹੋਵੋ, ਤੁਸੀਂ ਰਿਚ ਹੈਗੇ ਜਾਂ ਨਹੀਂ ਹੈਗੇ, ਹਨਾ, ਮਤਲਬ ਕੋਈ ਕੁੱਕ ਤੁਹਾਡੀ ਹੁਣ ਰੋਟੀ ਬਣਾ ਰਿਹਾ ਹਨਾ, ਜੇ ਜਾਣੀ ਕਿ ਮੈਨੂੰ ਭਾਜੀ ਲਈ ਚਾਹ ਬਣਾਉਣੀ ਪਵੇ ਪੰਜਾਬ 'ਚ ਵੀ, ਜੇ ਹੁਣ ਸਾਡੇ ਨਹੀਂ ਆਇਆ ਬਣਾਉਣ ਵਾਲਾ, ਤਾਂ ਮੈਨੂੰ ਸਮਾਂ ਖੁਸ਼ੀ ਹੁੰਦੀ ਆ ਇਹਦੇ 'ਚ, ਫਿਰ ਮੈਂ ਉਹਦੇ ਲਈ ਚਾਹ ਬਣਾਈ ਆ. ਮਤਲਬ ਇਹਦੀ ਵੈਲਿਊ ਬਹੁਤ ਜ਼ਿਆਦਾ ਹੈ, ਇਹਨੂੰ ਕੋਈ ਸਮਝੇਗਾ ਤਾਂ ਉਹਦੀ ਵੈਲਿਊ ਪਤਾ ਲੱਗੇਗਾ, ਜਿਹੜਾ ਨਹੀਂ ਸਮਝੇਗਾ, ਅਫੇਅਰ ਕਰਨ ਵਾਲੇ ਨੇ ਥੋੜੋ ਪਿਆਰ ਦੀ ਵੈਲਿਊ ਸਮਝਣੀ ਆ, ਹਨਾ. ਉਹ ਇਹ ਗੱਲ ਸੁਣਾਉਂਦੇ ਸੀਗੇ ਸਾਨੂੰ, ਇਹ ਇੰਡੀਆ ਗਏ ਸੀਗੇ ਵੀਤ ਬਲਜੀਤ ਦੇ ਕੋਲ, ਤਾਂ ਇੱਕ ਵਿੰਦਰ ਸਿੰਘ ਮੁੰਡਾ ਯੰਗ ਪ੍ਰੋਡਿਊਸਰ ਸਾਡੇ ਕੋਲ ਆਇਆ ਸੀਗਾ ਸ਼ੋਅ ਤੇ, ਤਾਂ ਇਹ ਗੱਲ ਦੱਸਦੇ ਸੀਗੇ ਕਿ ਬਲਜੀਤ ਭਾਜੀ ਉੱਥੇ ਆਪਣੇ ਘਰ ਆਪ ਹੀ ਚਾਹ ਬਣਾਉਂਦੇ ਸੀਗੇ, ਇਹਨਾਂ ਲਈ ਪੁੱਛਦੇ ਮੁੰਡਿਓ ਚਾਹ ਪੀਣੀ ਤੁਸੀਂ, ਤਾਂ ਇਹਨਾਂ ਨੂੰ ਗੱਲ ਉਹ ਚੇਤੇ ਇਹ ਬਹੁਤ ਇਹਨਾਂ ਨੂੰ ਉਹੀ ਗੱਲ ਚੇਤੇ ਰਹੀ ਕਿ ਭਾਜੀ ਨੇ ਇੰਨਾ ਸਾਡੇ ਨਾਲ ਪਿਆਰ ਕੀਤਾ, ਆਪਣੇ ਘਰ ਵਿੱਚ ਰੱਖਿਆ, ਤਾਂ ਸਾਡੇ ਨੂੰ ਜਿੱਦਾਂ ਉਹ ਵੀ ਕਿਸੇ ਤੋਂ ਬਣਾ ਕੇ ਜਾਂ ਆਰਡਰ ਕਰ ਸਕਦੇ ਸੀ ਨਾ, ਤਾਂ ਉਹ ਚੀਜ਼ ਵਧੀਆ ਲੱਗਦੀ ਹੈ. ਤੁਸੀਂ ਦੂਸਰਾ ਨਾ ਮਹਿਸੂਸ ਕਰੋ ਉਹਦੇ 'ਚ, ਤੁਸੀਂ ਇੰਡੀਆ 'ਚ ਬਹੁਤ ਹੈਗਾ, ਇੱਥੇ ਤਾਂ ਵਾਮਾ ਵੀ ਆਪਣਾ ਸੂਟਕੇਸ ਆਪ ਲੈ ਕੇ ਤੁਰੇ ਆਇਆ ਹੁੰਦਾ, ਮੈਂ ਵੇਖਿਆ ਪਲੇਨ 'ਚ ਉਤਰਿਆ ਸੂਟਕੇਸ ਉਹਨੇ ਫੜਿਆ ਆ. ਮੈਂ ਕਿਹਾ ਯਾਰ ਇੰਡੀਆ ਦੇ ਵਿੱਚ ਜੇ ਕੋਈ ਛੋਟਾ ਜਿਹਾ ਵੀ ਸਿੰਗਰ ਹੋਵੇ ਕਹਿਣਾ ਮੇਰਾ ਟੈਚੀ ਚੱਕ ਹੋਏ ਹਨਾ ਕੇਸ. ਜਦੋਂ ਆਪਾਂ ਇਹਨਾਂ ਚੀਜ਼ਾਂ 'ਚ ਪੈ ਜਾਂਦੇ ਨਾ, ਤਾਂ ਤੁਸੀਂ ਆਪਣਾ ਆਪ ਗਵਾ ਬਹਿੰਦੇ ਆ.
ਐਬਸੋਲੂਟਲੀ ਇਹ ਆਪਣੇ ਆਪ ਨਾਲ ਹੋਣ ਨਾ ਦਿਓ ਨੋ ਜੇ ਤੁਸੀਂ ਜੀਵਨ ਜੀਣਾ ਆ ਪਰ ਇਹ ਔਖੀ ਗੱਲ ਆ ਜਿਹੜੀ ਹੁਣ ਜਦੋਂ ਕਿਸੇ ਕੋਈ ਚੀਜ਼ ਨਹੀਂ ਹੁੰਦੀ ਸੋਰੀ ਮੇਰਾ ਲਾਣ ਵੀ ਦੇਖ ਲਓ ਤਾਂ ਜਦੋਂ ਕਿਸੇ ਕੋਲ ਜਿੱਦਾਂ ਫੇਮ ਨਹੀਂ ਹੁੰਦੀ ਇਹ ਗੱਲਾਂ ਸੌਖੀਆਂ ਕਹਿਣ ਨੂੰ ਜਦੋਂ ਕਿਸੇ ਕੋਲ ਫੇਮ ਆ ਜਾਂਦੀ ਇਟਸ ਵੈਰੀ ਡਿਫੀਕਲਟ ਟੂ ਕੀਪ ਯੋਰਸੈਲਫ ਹੰਬਲ ਐਂਡ ਐਟ ਅ ਲੈਵਲ ਤੁਸੀਂ ਕਿੱਦਾਂ ਆਪਣੇ ਆਪ ਨੂੰ ਲੈਵਲ ਤੇ ਰੱਖਿਆ ਇੰਨੇ ਸਾਲ I don't know. ਜੇ ਹੁਣ ਤੁਸੀਂ ਕੱਪ ਦੇ ਵਿੱਚ ਕੌਫੀ ਆ ਹਨਾ ਸਪੋਜ਼ ਯੂਅਰ ਹੋਲਡਿੰਗ ਅ ਕੱਪ ਇਟ ਹੈਜ਼ ਕੌਫੀ ਇਨ ਇਟ ਐਂਡ ਯੂ ਹਿਟ ਸਮਬਡੀ ਵਟਸ ਕੈਨ ਆਈ ਸਪਿਲ ਕੌਫੀ ਹਨਾ ਬਿਕੋਜ਼ ਇਟ ਹੈਡ ਕੌਫੀ ਇਨ ਇਟ ਉਹ ਚੋਂ ਦੁੱਧ ਥੋੜ੍ਹਾ ਡੁੱਲਣਾ ਆ ਸੋ ਦ ਸੇਮ ਗੋਜ਼ ਵਿਦ ਅਰ ਹਾਰਟ ਹਨਾ ਇਫ ਯੂ ਹੈਵ ਜੈਲਸੀ ਐਂਡ ਹੇਟਰਡ ਐਂਡ ਗੁੱਸਾ ਐਂਡ all the negative emotions in your heart when you hit somebody udon hillniya ho udan ta kaam hi hunde ya sare like now nothing's happening you're calm I'm calm yeah. right paji's calm yeah. hana he's on the computer yeah I'm just thinking sorry so jis vele inne shake hona fir hillna unne yeah oh andar jo hoya eh nahi hun pata tusi kai janm to hi calm hunde ya ਕਈਆਂ ਨੂੰ ਸਿਖਾ ਵੀ ਤੁਸੀਂ ਸਕਦੇ ਆ ਆਪਣੇ ਦਿਲ ਨੂੰ ਕਿ ਉਹਦੇ ਚ ਫਿਰ ਫਾਇਦਾ ਕੀ ਹੋਊਗਾ ਹਨਾ ਵੈਨ ਐਂਗਰ ਰਾਈਜ਼ਸ ਥਿੰਕ ਆਫ ਦ ਕਨਸੀਕਵੈਂਸਸ ਕਨਫਿਊਸ਼ੀਅਸ ਨੇ ਕਿਹਾ ਸੋ ਯੂ ਹੈਵ ਟੂ ਥਿੰਕ ਆਫ ਦ ਕਨਸੀਕਵੈਂਸਸ ਇਨ ਸਮ ਸਿਚੁਏਸ਼ਨਸ ਆਈ ਥਿੰਕ ਇਫ ਯੂ ਆਰ ਅ ਕਾਮ ਪਰਸਨ ਯੂ ਆਰ ਗੋਨਾ ਟੇਕ ਦੈਟ ਸਿਚੁਏਸ਼ਨ ਡਿਫਰੈਂਟਲੀ ਇੱਕ ਜਿਹੜਾ ਐਂਕਸ਼ੀਅਸ ਜਿਹਾ ਹੈਗਾ ਉਹਨੇ ਉਦਾਂ ਫਰੈਂਟਿਕ ਹੋ ਜਾਣਾ ਯਾਰ ਮੇਰਾ ਕੀ ਹੋ ਗਿਆ ਮੇਰਾ ਕੀ ਮੈਂ ਵੀ ਹੋਏ ਜਾਂਦਾ ਕਈ ਵਾਰੀ ਇਮੋਸ਼ਨਸ ਤਾਂ ਆਣੇ ਹੀ ਆਣੇ ਆ ਗੁੱਸਾ ਜਾਂ ਇੱਦਾਂ ਮੈਂ ਕਿਹੜਾ ਸੰਤ ਆ ਹਨਾ ਮੈਨੂੰ ਸੰਤ ਹੀ ਨਾ ਬਣਾਈ ਦਾ ਮੈਂ ਵੀ ਗੁੱਸੇ ਚ ਆਉਣਾ ਹੀ ਆ ਠੀਕ ਨੀ ਆਇਆ ਗੁੱਸਾ ਕਿੰਨਾ ਲੇਟ ਸ਼ੁਰੂ ਤੁਹਾਡਾ ਪਾਣੀ ਵੀ ਆ ਗਿਆ ਸਾਰੀ ਇਹ ਵੀ ਥੋੜ੍ਹਾ ਲੇਟ ਆ ਗਿਆ ਬਟ ਥੈਂਕ ਯੂ ਸਿੰਪਲੀ ਹੋਤੀ ਇਜ਼ ਆਲਸੋ ਇਨ ਦ ਹਾਊਸ ਵਿਦ ਅਸ ਐਜ਼ ਵੈਲ ਬਿਗ ਸਪੋਰਟਰ ਆਫ ਦ ਸ਼ੋ ਥੈਂਕ ਯੂ ਭਾਜੀ ਮੈਂ ਤੁਹਾਨੂੰ ਇਹ ਕੁਐਸਚਨ ਪੁੱਛਣਾ ਸੀਗਾ ਤੁਸੀਂ ਹੁਣ ਅੱਜ ਪਿਛਲੇ ਦਾ ਠੀਕ ਆਂਸਰ ਉਹ ਸਰ ਬਹੁਤ ਵਧੀਆ ਆਂਸਰ ਇਹ ਜਿਹੜਾ ਕੁਐਸਚਨ ਪੁੱਛਣਾ ਸੀਗਾ ਅੱਜ ਕੱਲ ਇਹ ਬਹੁਤ ਗੱਲ ਚੱਲਦੀ ਆ ਕਿ ਇੰਡੀਪੈਂਡੈਂਟ ਆਰਟਿਸਟ ਔਰ ਸਾਈਨਡ ਆਰਟਿਸਟ ਇਟਸ ਅ ਬਿਗ ਕੰਟਰੋਵਰਸੀ ਸ਼ੁਡ ਯੂ ਗੋ ਇੰਡੀਪੈਂਡੈਂਟ ਸ਼ੁਡ ਯੂ ਗੋ ਤੁਸੀਂ ਤਾਂ 30 ਸਾਲ ਪਹਿਲਾਂ ਹੀ ਆਨਸਰ ਕੀਤਾ ਸੀਗਾ ਇੰਡੀਪੈਂਡੈਂਟ ਤੁਸੀਂ ਆਪਣਾ ਕੀਤਾ ਸੀ ਆਰਟਿਸਟ ਇੰਡੀਪੈਂਡੈਂਟ ਚਾਹੀਦਾ ਤਾਂ ਇਹਦੇ ਵਿੱਚ ਤੁਹਾਨੂੰ ਹੁਣ ਤਾਂ ਤੁਹਾਨੂੰ ਫਾਇਦਾ ਦਿਸਦਾ ਕਿ ਯੂ ਗੈਟਿੰਗ ਦ ਰਾਇਲਟੀਜ਼ ਐਂਡ ਆਲ ਦੈਟ ਯੂ ਓਨ ਯੋਰ ਓਨ ਮਿਊਜ਼ਿਕ ਐਂਡ ਆਲ ਦੈਟ ਪਰ ਇਹ ਤੁਹਾਨੂੰ ਉਹ ਟਾਈਮ ਤੇ ਕਿੱਦਾਂ ਪਤਾ ਸੀਗਾ ਕਿ ਆਹ ਡਾਇਰੈਕਸ਼ਨ ਅਸੀਂ ਜਾਣਾ ਇੱਕ ਤਾਂ ਸੀਗੀ ਤੁਸੀਂ ਕਿਹਾ ਕਿ ਤਾਂ ਯੂ ਡੋਂਟ ਲਾਈਕ ਟੂ ਹੀਅਰ ਫਰੋਮ ਐਨੀਬਡੀ ਬਟ royalty wise money wise do whatever suits you par ek artist lay independent hona bahut zyada zaruri hai yeah tusi art nu na ta rush kar sakde ha na onu keh sakde ha phull nu hun khed tenu ajj khedna paina ha main ek sher gaya si phull naal farmaish de nahi khedde kehn naal nahi nachde mor hunde ਮੋਰ ਕਿੰਨੀ ਖੂਬਸੂਰਤ ਆ ਪੰਜਾਬ ਦੇ ਵਿੱਚ ਬਹੁਤ ਮੋਰ ਨੂੰ ਖੂਬਸੂਰਤ ਸਮਝਦੇ ਆ ਕਿ ਜੇ ਤੁਸੀਂ ਕਿਸੇ ਫੁੱਲ ਨੂੰ ਕਹੋਗੇ ਕਿ ਹੁਣ ਤੂੰ ਖੇਡ ਬਈ ਤੈਨੂੰ ਹੁਣ ਖੇਡਣਾ ਪੈਣਾ ਅੱਜ ਉਹਨੇ ਕਹਿਣਾ ਮੇਰਾ ਨਹੀਂ ਹਲੇ ਟਾਈਮ ਆਇਆ ਨਾ ਮੋਰ ਕਿੰਨੇ ਸੋਹਣੇ ਆ ਉਹ ਕਹੇ ਤੇ ਥੋੜ੍ਹਾ ਨੱਚਦੇ ਆ ਕਿ ਹੁਣ ਕੈਮਰਾ ਆਨ ਹੋ ਗਿਆ ਤਾਂ ਇੰਟਰਵਿਊ ਕਰਨ ਲੱਗ ਪਾ ਉਹਨਾਂ ਨੇ ਕਹਿਣਾ ਜਦ ਸਾਡੀ ਮਰਜ਼ੀ ਹੋਈ ਅਸੀਂ ਉਸ ਵੇਲੇ ਪੈਲ ਪਾਵਾਂਗੇ ਵੈਨ ਐਵਰੀਵਨ ਅਟ੍ਰੈਕਟ ਅ ਫੀਮੇਲ ਵਿਲ ਡੂ ਇਟ ਰਾਈਟ ਤਾਂ ਹੀ ਕਰਦੇ ਮੋਰ ਕਹਿਣ ਨਾਲ ਨਹੀਂ ਨੱਚਦੇ ਮੋਰ ਹੁੰਦੇ ਸਾਨੂੰ ਰਹਿਣ ਨਾਇਕ ਰੋਜ਼ ਰੋਜ਼ ਗੀਤਾਂਜਲੀ ਲਿਖੀ ਦੀ ਨਾ ਗੀਤਾਂਜਲੀ ਰਵਿੰਦਰ ਨਾਥ ਟੈਗੋਰ ਦੀ ਕਿਤਾਬ ਦਾ ਨਾਮ ਸੀ ਜਿਹਦਾ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਰੋਜ਼ ਰੋਜ਼ ਗੀਤਾਂਜਲੀ ਲਿਖੀ ਦੀ ਨਹੀਂ ਰੋਜ਼ ਰੋਜ਼ ਨਹੀਂ ਪੈਦਾ ਟੈਗੋਰ ਹੁੰਦੇ ਅਗਲੀ ਜਿਹੜੀ ਲਾਈਨ ਹੈਗੀ ਉਹ ਤੁਹਾਡੇ ਕੁਐਸਚਨ ਦਾ ਆਨਸਰ ਆ ਸਾਨੂੰ ਰਹਿਣ ਦੇ ਆਸਰੇ ਅੰਬਰਾਂ ਦੇ ਛੱਤਰੀ ਵਾਲੇ ਕਬੂਤਰ ਨੇ ਹੋਰ ਹੁੰਦੇ ਜੇ ਕਬੂਤਰ ਕਿਸੇ ਨੇ ਟੇਮ ਕੀਤਾ ਆ ਉਹਨੂੰ ਖਾਣਾ ਤਾਂ ਟਾਈਮ ਸਿਰ ਮਿਲ ਜਾਣਾ ਆ ਉਹਨੂੰ ਸ਼ੈਲਟਰ ਵੀ ਇਫ ਇਟਸ ਰੇਨਿੰਗ ਦ ਕਬੂਤਰ ਕੈਨ ਸਿਟ ਇਨ ਦ ਕੇਜ ਐਂਡ ਨੋ ਰੇਨ ਇਫ ਇਟਸ ਹਾਟ ਦੈਨ ਦੇ ਆਰ ਗੋਨਾ ਟਰਨ ਦ ਪੱਖਾ ਔਨ ਰਾਈਟ ਏਸੀ ਔਨ ਔਰ ਵਾਟਐਵਰ ਦੇ ਆਰ ਗੋਨਾ ਈਟ ਬਦਾਮ ਔਰ ਐਨੀਥਿੰਗ ਇਨ ਦ ਵਰਲਡ ਪਰ ਉਹਦੇ ਕੋਲ ਇੰਡੀਪੈਂਡੈਂਸ ਨਹੀਂ ਹੋਣੀ ਉਹਦੇ ਕੋਲ ਆਜ਼ਾਦੀ ਨਹੀਂ ਹੋਣੀ ਜਿਹੜਾ ਬਾਹਰ ਉੱਡਦਾ ਆ ਉਹ ਕਹਿੰਦਾ ਅਸੀਂ ਪਿੰਜਰੇ ਵਾਲੇ ਨਹੀਂ ਹੈਗੇ
ਹਨਾ ਰਹਿਣ ਦੇ ਤੈਨੂੰ ਜਿਹੜੀਆਂ ਚੀਜ਼ਾਂ ਚੰਗੀਆਂ ਲੱਗਦੀਆਂ ਯੂ ਇੰਜੋਏ ਰੇ ਸੂਟਸ ਯੂ ਪਰ ਸਾਨੂੰ ਰਹਿਣ ਦੇ ਆਸਰੇ ਅੰਬਰਾਂ ਦੇ ਸਾਡੇ ਲਈ ਤਾਂ ਜਿਹੜਾ ਸਕਾਏ ਆ ਉਹੀ ਸਾਡਾ ਘਰ ਆ ਸਾਨੂੰ ਰਹਿਣ ਦੇ ਆਸਰੇ ਅੰਬਰਾਂ ਦੇ ਛੱਤਰੀ ਵਾਲੇ ਕਬੂਤਰ ਨੇ ਹੋਰ ਹੁੰਦੇ ਸੋ ਇਹ ਤੁਹਾਡੇ ਦਿਲ ਦੇ ਅੰਦਰ ਹੁੰਦਾ ਆ ਤੁਸੀਂ ਪਿੰਜਰੇ ਵਾਲਾ ਕਬੂਤਰ ਬਣਨਾ ਆ ਕਿ ਅੰਬਰਾਂ ਵਾਲਾ ਆਕਾਸ਼ ਵਾਲਾ ਬਣਨਾ ਆ ਤੁਸੀਂ ਜਿੱਦਾਂ ਦੇ ਹੈਗੇ ਉੱਦਾਂ ਦੇ ਬਣ ਜਾਓ ਕਈਆਂ ਨੂੰ ਨਹੀਂ ਮਾਇੰਡ ਹੁੰਦਾ ਉਹ ਕਹਿੰਦੇ ਤੂੰ ਸਾਤੋਂ ਜੋ ਮਰਜ਼ੀ ਕਰਾ ਭਰਾਵਾ ਤੂੰ ਮੈਨੂੰ ਫੇਮਸ ਕਰ ਮੈਨੂੰ ਫੇਮ ਚਾਹੀਦੀ ਯਾਰ ਆਲ ਖਾਸ ਉਹ ਫਿਰ ਆਪੇ ਪਿੰਜਰੇ ਵਾਲੇ ਬਣ ਗਏ ਇੱਕ ਹੈਗਾ ਆ ਮੈਂ ਸੜਕ ਤੇ ਬਹੁਤ ਤੁਹਾਨੂੰ ਆਰਟਿਸਟ ਮਿਲਣਗੇ ਇੱਦਾਂ ਦੇ ਮੈਂ ਵੇਖੇ ਆ ਜਾਣੀ ਕਿ ਬੰਦਾ ਸ਼ਰਮ ਆ ਜਾਂਦੀ ਆਪਣੇ ਆਪ ਨੂੰ ਨਿਊਯਾਰਕ ਬਹੁਤ ਹੁੰਦੇ ਉਹ ਸੜਕ ਤੇ ਬੈਠੇ ਵਜਾਉਂਦੇ ਹੁੰਦੇ ਆ ਐਬਸੋਲੂਟਲੀ ਇੱਕ ਤੁਸੀਂ ਐਲਬਮ ਕੀਤੀ ਸੀਗੀ ਆਲ ਆਫ ਦਮ ਹੈਸ ਬੀਨ ਔਨ ਪਲਾਜ਼ਾ ਇੱਕ ਸੀਗੀ ਟੀ ਸੀਰੀਜ਼ ਦੇ ਨਾਲ ਤੁਹਾਡੇ ਆਲ ਥ੍ਰੀ ਬ੍ਰਦਰਸ ਡਿਡ ਐਲਬਮ ਟੁਗੇਦਰ ਟੀ ਸੀਰੀਜ਼ ਹਾਂ ਜਿਹੜੇ ਪਲੈਜ਼ਮਾ ਰੈਕਰਡਸ ਖੁੱਲਣ ਤੋਂ ਪਹਿਲਾਂ ਜਿਹੜੇ ਜਿਸ ਵੇਲੇ ਭਾਅ ਜੀ ਫਿਰ 15 ਆਰਟਿਸਟਾਂ ਨਾਂ ਦੇ ਹੁੰਦੇ ਸੀ ਜਿਹੜਾ ਮੈਂ ਪਹਿਲਾਂ ਜਾਨਰੇ ਦਾ ਜ਼ਿਕਰ ਨਹੀਂ ਜਾਨਰਾ ਨਹੀਂ ਏਰਾ ਦਾ ਜ਼ਿਕਰ ਕੀਤਾ ਸੀਗਾ ਓਕੇ ਉਦੋਂ ਉਹ ਟੀ ਸੀਰੀਜ਼ ਨੇ ਕੱਢੀਆਂ ਆ ਰਾਜਾ ਐਂਟਰਟੇਨਮੈਂਟ ਨੇ ਕੱਢੀਆਂ ਆ ਟਿਪਸ ਨੇ ਵੀ ਕੱਢੀਆਂ ਆ ਤੇ ਹੁਣ ਵੀ ਜੇ ਕਿਸੇ ਮੂਵੀ ਲਈ ਗੀਤ ਆ ਉਹ ਕਿਸੇ 'ਚ ਵੀ ਆ ਸਕਦਾ ਜੇ ਤੁਸੀਂ ਸਾਨੂੰ ਹੁਣ ਟੀ ਸੀਰੀਜ਼ ਵੀ ਅਸੀਂ ਹੋਵੇ ਕੋ ਗਾਣਾ ਜੀ ਟੀ ਸੀਰੀਜ਼ ਦਾ ਇੱਕ ਗਾਣਾ ਆ ਮਤਲਬ ਅਸੀਂ ਕੀਤਾ ਨਹੀਂ ਜੇ ਕੱਲ ਨੂੰ ਹੋਵੇ ਅਸੀਂ ਕਹਿਣਾ ਚਲੋ ਕਰੋ ਪਰ ਹੁਣ ਤੁਸੀਂ ਜਦੋਂ ਇੱਕ ਫੇਮਸ ਆਰਟਿਸਟ ਆ ਤੁਹਾਡੇ ਰੂਲਸ ਐਂਡ ਰੈਗੂਲੇਸ਼ਨ ਨਹੀਂ ਬਦਲ ਗਏ ਹੁਣ ਤੁਹਾਡੇ ਤੇ ਥੋੜੋ ਲਾਗੂ ਹੋਣਾ ਕਿ 10 ਸਾਈਨ ਲੈ ਸਾਈਨ ਕਰ ਹੁਣ ਥੋੜਾ ਤੁਹਾਨੂੰ ਕਿਸੇ ਨੇ ਕਹਿਣਾ ਉਹ ਫੇ ਆਪਣੀ ਮਰਜ਼ੀ ਦੇ ਨਾਲ ਕਰਦੇ ਆ ਪਰ ਕਈ ਵਾਰੀ ਮੇਰਾ ਖਿਆਲ ਇੱਕ ਮਜਬੂਰੀ ਵੀ ਹੁੰਦੀ ਆ ਆਈ ਥਿੰਕ ਆਰਟਿਸਟ ਨੂੰ ਜਿੱਦਾਂ ਦਾ ਪਰਸਨੈਲਿਟੀ ਤੁਹਾਡੀ ਜਿੱਦਾਂ ਦਾ ਤੁਹਾਨੂੰ ਸੂਟ ਕਰਦਾ ਉਦਾਂ ਦਾ ਕਰ ਲਵੇ ਮੇਰਾ ਖਿਆਲ ਰੋਂਗ ਕੁਛ ਵੀ ਨਹੀਂ ਹੁੰਦਾ ਆਪਣਾ ਆਪਣਾ ਰਾਸਤਾ ਹੈ ਕੁਛ ਨਹੀਂ ਕਿਆ ਭਲਾ ਹੈ ਕਿਆ ਬੁਰਾ ਹੈ ਕੁਛ ਨਹੀਂ ਮੇਰੇ ਵਿਊ ਪੁਆਇੰਟ ਤੋਂ ਜਿਹੜੀ ਚੀਜ਼ ਗਲਤ ਆ ਹੋ ਸਕਦਾ ਤੁਹਾਡੇ ਵਿਊ ਪੁਆਇੰਟ ਤੋਂ ਠੀਕ ਹੋਵੇ ਸੋ ਇਹਦਾ ਮਤਲਬ ਆਈ ਡੋਨਟ ਨੋ ਵਾਟਸ ਰਾਈਟ ਮੈਂ ਤਾਂ ਉਹ ਦੱਸ ਰਿਹਾ ਜਿਹੜੀ ਮੈਨੂੰ ਰਾਈਟ ਲੱਗਦੀ ਹਾਂਜੀ ਉਹ ਟਾਈਮ ਦੇ ਵਿੱਚ ਆਲਸੋ ਦੇਰ ਵਾਸ ਲਾਈਕ ਵੀ ਮੈਂਸ਼ਨਡ ਅਰਲੀਅਰ ਜੈਜ਼ੀ ਭਾਜੀ ਵੀ ਸਾਡੇ ਫਰਸਟ ਸੀਜ਼ਨ ਤੇ ਆਏ ਸੀਗੇ ਲਾਸਟ ਸੀਜ਼ਨ ਤੇ ਸਖਸ਼ਿੰਦਰ ਸ਼ਿੰਦਾ ਭਾਈ ਆਏ ਸੀਗੇ ਬਹੁਤ ਚਿਰ ਦੇ ਮਿਲਦੇ ਆ ਤਾਂ ਉਹ ਸਾਨੂੰ ਸਖਸ਼ਿੰਦਰ ਤੇ ਬੜਾ ਆਪਣਾ ਬਹੁਤ ਜ਼ਿਆਦਾ ਬਹੁਤ ਪਿਆਰਾ ਪਿਆਰ ਹੈਗਾ ਆ ਪਹਿਲਾਂ ਬਹੁਤ ਸਾਲਾਂ ਤੋਂ ਤੇ ਅਮੇਜ਼ਿੰਗ ਪੀਪਲ ਜਿੱਦਾਂ ਇੱਥੋਂ ਉੱਠ ਕੇ ਜਾਣਾ ਫਿਰ ਤੁਸੀਂ ਨਾਮ ਕਮਾਉਣਾ ਜਾਂ ਉੱਥੋਂ ਉੱਠ ਕੇ ਇੱਕ ਪਹਿਲਾਂ ਪਤਾ ਨਹੀਂ ਹੁੰਦਾ ਬੰਦੇ ਨੂੰ ਬਸ ਇੱਕ ਤੁਹਾਨੂੰ ਨਾਲ ਸੱਜਣ ਮਿਲ ਜਾਂਦੇ ਕੁਛ ਬਣ ਜਾਂਦਾ ਉਹ ਚੀਜ਼ ਹਿੱਟ ਹੋ ਜਾਂਦੀ ਹੈ ਕਈ ਬਹੁਤ ਲੱਗੇ ਲੱਗੇ ਫੇਲ ਵੀ ਹੋ ਗਏ ਉਹਨਾਂ ਦਾ ਆਪਾਂ ਹੁਣ ਜ਼ਿਕਰ ਵੀ ਨਹੀਂ ਕਰਨਾ ਹੁਣ ਬੰਬੇ ਜਿਹੜਾ ਕੋਈ ਵੱਡਾ ਐਕਟਰ ਬਣ ਗਿਆ ਲੋਕ ਉਹਨੂੰ ਕਹਿੰਦੇ ਐਕਟਰ ਬਣੇ ਫੇਰ ਦੇਖ ਮਸ਼ਹੂਰੀ ਫਿਲਮਾਂ ਦੇ ਵਿੱਚ ਹੁੰਦੀ ਫੇਰ ਦੇਖੀ ਤੇਰੇ ਪਿੱਛੇ ਕਿੱਦਾਂ ਫੋਟੋਆਂ ਲੋਕ ਖਿਚਾਉਂਦੇ ਜਿਹੜਾ ਹਜ਼ਾਰ ਫੇਲ ਹੋ ਗਿਆ ਉਹਦਾ ਆਪਾਂ ਜ਼ਿਕਰ ਨਹੀਂ ਕਰਨਾ ਮੇਰਾ ਖਿਆਲ ਫੇਲ ਨੂੰ ਪਹਿਲਾਂ ਵੇਖੇ ਕੋ ਕੰਮ ਕਰਨ ਤੋਂ ਪਹਿਲਾਂ ਜਿਸ ਤਰ੍ਹਾਂ ਦਵਾਈਆਂ ਨਹੀਂ ਹੁੰਦੀਆਂ ਇਹ ਤੇਰਾ ਗੋਲੀ ਸਿਰ ਠਾਏਗੀ ਜੇ ਤੁਹਾਡਾ ਸਿਰ ਦੁਖਦਾ ਹੈ ਤਾਂ ਤੁਸੀਂ ਇਹ ਗੋਲੀ ਖਾਓ ਫਿਰ ਤੇਜ਼ ਤੇਜ਼ ਬੋਲ ਦਿੰਦੇ ਆ ਇਹ ਗੋਲੀ ਖਾ ਕੇ ਤੁਸੀਂ ਘਰ ਵਾਲੀ ਨਾਲ ਵੀ ਲੜ ਸਕਦੇ ਤੁਸੀਂ ਆਪਣੇ ਘਰ ਨੂੰ ਅੱਗ ਵੀ ਲਾ ਸਕਦੇ ਆ ਆਪਣੀ ਕਾਰ ਦੇ ਟਾਇਰ ਵੀ ਪੰਚਰ ਕਰ ਸਕਦੇ ਉਹ ਤੇਜ਼ ਤੇਜ਼ ਬੋਲ ਜਾਂਦੇ ਆ ਉਹ ਜ਼ਿਆਦਾ ਪੜ੍ਹੇ ਜਿਹੜੇ ਟਾਇਰ ਵੀ ਪੰਚਰ ਕਰ ਹੁੰਦਾ ਨਾ ਇਸ ਤਰ੍ਹਾਂ ਹਨਾ ਫਿਰ ਬਾਅਦ ਚ ਕਹਿਣਾ ਮੈਂ ਤਾਂ ਗੋਲੀ ਖਾਧੀ ਮੇਰਾ ਤਾਂ ਸਿਰ ਠੀਕ ਹੋ ਗਿਆ ਉਹ ਫੇਰ ਬਾਅਦ ਚ ਬੋਲਣਾ ਹਨਾ ਨਹੀਂ ਗੱਲ ਸਹੀ ਹੈ ਬਿਲਕੁਲ ਸਹੀ ਹੈ ਤੁਹਾਡੀ ਮੈਂ ਤੁਹਾਨੂੰ ਕਮਲ ਭਾਜੀ ਹੋਰ ਪੁੱਛਣਾ ਸੀਗਾ ਕੁਐਸਚਨ ਇਸ ਤੁਸੀਂ ਜਿਹੜੇ ਹੁਣ ਅੱਜ ਕੱਲ੍ਹ ਨਿਆਣੇ ਹੁਣ ਇੰਡਸਟਰੀ ਦੇ ਵਿੱਚ ਬਣਨਾ ਚਾਹੁੰਦੇ ਵਟ ਵੁੱਡ ਯੂ ਇਨਕਰੇਜ ਦਮ ਵੁੱਡ ਯੂ ਇਨਕਰੇਜ ਯੂਰ ਓਨ ਚਿਲਡਰਨ ਟੂ ਗੈਟ ਇਨ ਦਿਸ ਇੰਡਸਟਰੀ ਫਰੋਮ ਯੂਰ ਐਕਸਪੀਰੀਅੰਸ ਜਦੋਂ ਬੰਦਾ ਸਟੂਡੈਂਟ ਬਣ ਜਾਂਦਾ ਮਾਸਟਰ ਆਪਣੇ ਆਪ ਮੋਹਰੇ ਆ ਜਾਂਦਾ ਮਹਾਤਮਾ ਬੁੱਧ ਨੇ ਕਿਹਾ ਜਦੋਂ ਤੁਸੀਂ ਬਣਨ ਲੱਗੇ ਨਾ ਸੋਹਣੀ ਮਹੀਵਾਲ ਦੀ ਤੁਹਾਨੂੰ ਕਹਾਣੀ ਦਾ ਪਤਾ ਨੋ ਸੋਹਣੀ ਤੇ ਮਹੀਵਾਲ ਇੱਕ ਸਾਡੀ ਜਿਸ ਤਰ੍ਹਾਂ ਜਿੰਨੀਆਂ ਵੀ ਦੁਨੀਆਂ ਦੀਆਂ ਕਹਾਣੀਆਂ ਆ ਨਾ ਪਲੇ ਆ ਸ਼ੇਕਸਪੀਅਰ ਨੇ ਲਿਖੇ ਆ ਜਾਂ ਪੰਜਾਬ ਦੇ ਆ ਸਾਡੇ ਉਹ ਸਾਰੀਆਂ ਕਹਾਣੀਆਂ ਇਨਕੰਪਲੀਟ ਆ ਇਨਕੰਪਲੀਟ ਜਿਹੜੀ ਚੀਜ਼ ਹੈਗੀ ਆ ਉਹ ਲੋਕਾਂ ਨੂੰ ਚੰਗੀ ਲੱਗਦੀ ਆ ਉਹ 'ਚੋਂ ਲੋਕਾਂ ਨੂੰ ਦੁੱਖ ਮਿਲਦਾ ਉਹਦੇ 'ਚੋਂ ਸੋਰੀ ਕਮ ਅਗੇਨ ਵਾਟ ਵਾਸ ਦਾ ਕੁਐਸਚਨ ਜੇ ਕਿ ਅੱਜ ਕੱਲ੍ਹ ਦੀ ਜਿਹੜੀ ਯੂਸ ਹੈ ਔਰ ਇਵਨ ਯੈਸ ਯਾ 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 ਮੈਂ ਕਹਾਂ ਮੈਂ ਕਿੱਧਰ ਗੱਲ ਘੁਮਾ ਇਟ ਹੈਪਨਸ ਟੂ ਮੀ ਸਮਟਾਈਮਸ ਰਾਈਟ ਸੋ ਇਨਕੰਪਲੀਟ ਆ ਉਹ ਚੀਜ਼ਾਂ ਉਹ ਸਾਨੂੰ ਤਾਂ ਚੰਗੀਆਂ ਲੱਗਦੀਆਂ ਆ ਸੋਹਣੀ ਮਹੀਵਾਲ ਦੀ ਕਹਾਣੀ ਵੀ ਇਨਕੰਪਲੀਟ ਆ
ਮੈਂ ਸੋਹਣੀ ਮਹੀਵਾਲ ਦੀ ਗੱਲ ਕਰਕੇ ਉਹਦਾ ਉਹਦਾ ਚੀਜ਼ ਦਾ ਐਕਸਪ੍ਰੈਸ਼ਨ ਦੇਣਾ ਸੀਗਾ ਮੈਂ ਕਿਹਾ ਮੈਂ ਗੱਲ ਕਿਹੜੀ ਲੱਗਾ ਸੀਗਾ ਕਰਨ ਹਨਾ ਹੁਣ ਮੈਨੂੰ ਸੱਚੀ ਭੁੱਖ ਲੱਗ ਗਈ ਕਾਫੀ ਮੈਨ ਵੀ ਰੈਪਿੰਗ ਅਪ ਸੂਨ ਵੀ ਰੈਪਿੰਗ ਅਪ 2 ਘੰਟੇ ਤਾਂ ਤੁਸੀਂ ਵੇਟ ਕਰ ਰਹੇ ਆ ਆਈ ਥਾਟ ਆ ਵਾਸ ਕਮਿੰਗ ਐਟ 8 a.m. from Toronto. So I got to the airport. Like, can you put me on the flight? Like, you're on the 10 a.m. Oh, time what? Difference. Of Apologies. You got 10 a.m. Jadon hona si show karde hain. Vancouver to ja ke tusi Toronto karna ke Toronto to aake Vancouver karna. Ek paase ho gain karne, ek paase ho lose karne. So you have to keep that in mind. So anyways, Sony pyar bahut karde si Mahiwal nu. Mahiwal nu pyar karde si ki te oh, long story short, ਮਹੀਵਾਲ ਨੂੰ ਲੋਕਾਂ ਨੇ ਕੁੱਟ ਕੇ ਕਰਕੇ ਉਹਨੂੰ ਕਹਿੰਦੇ ਨਿਕਲ ਇੱਥੋਂ ਹਨਾ ਵਾਟ ਆਰ ਯੂ ਡੂਇੰਗ ਯੂ ਕੈਨਟ ਡੂ ਇਸ਼ਕ ਮੁਸ਼ਕ ਰਾਈਟ ਦਿਸ ਇਸ ਇਟਸ ਵੀ ਡੋਨਟ ਕੰਡੋਨ ਦਿਸ ਹਨਾ ਯੂ ਹੈਵ ਟੂ ਗੈਟ ਆਊਟ ਆਫ ਦਿਸ ਵਿਲੇਜ ਸੋ ਵਾਟ ਹੀ ਡਿਡ ਵਾਸ ਵੈਂਟ ਅਕ੍ਰੋਸ ਦ ਰਿਵਰ ਮੇਡ ਅ ਲਿਟਲ ਹਾਊਸ ਕੁੱਲੀ ਦੇਅਰ ਹਟ ਤੇ ਸੋਹਣੀ ਨੇ ਫਿਰ ਚੋਰੀ ਰਿਵਰ 'ਚ ਸਵਿਮ ਕਰਕੇ ਸ਼ੀ ਵੁੱਡ ਗੋ ਅਕ੍ਰੋਸ ਦ ਰਿਵਰ ਐਵਰੀ ਸਿੰਗਲ ਡੇ ਐਂਡ ਸ਼ੀ ਡਿਡਨਟ ਨੋ ਹਾਊ ਟੂ ਸਵਿਮ So she used a kada. What do you call a kada in Punjabi? Like in English. like a bowl? Like a pot. Oh, yeah. Uh-huh. A clay pot. Yeah. Idda unne ted te rakh ke na fir swim karke jana. Unnu ek flooring device jidda hundi a. Ode layi vart lena. Ek din jehdi ohdi nanan sigi. Te ohne na bhabhi ne. ਤੇ ਉਹਨੇ ਨਾ ਘੜਾ ਕੱਚਾ ਰੱਖ ਦਿੱਤਾ ਕਿਉਂਕਿ ਘੜੇ ਬਣਾਉਂਦੇ ਸੀਗੇ ਉਹ ਕੱਚਾ ਹੀ ਚੱਕ ਕੇ ਚੱਲ ਗਈ ਹੁਣ ਦੇਖ ਵੀ ਲਿਆ ਕੱਚਾ ਆ ਹਾਂ ਕੱਚਾ ਹੀ ਚੱਕ ਕੇ ਉਹ ਚੱਲ ਗਈ ਤੇ ਜਿਸ ਵੇਲੇ ਮਿਡਲ 'ਚ ਗਈ ਦਰਿਆ ਦੇ ਤੇ ਘੜਾ ਖੁਰ ਗਿਆ ਹੈਂ ਤੇ ਸੋਹਣੀ ਮਰ ਗਈ ਦੈਟਸ ਦ ਸਟੋਰੀ ਇਨਕੰਪਲੀਟ ਪੀਪਲ ਲਵ ਦਿਸ ਸਟੋਰੀ ਹੂੰ ਚਲੋ ਲੌਂਗ ਸਟੋਰੀ ਸ਼ੋਰਟ ਹੁਣ ਖਲੀਲ ਜਬਰਾਨ ਨੇ ਲਿਖਿਆ ਕਿ ਕਿਸੇ ਚੀਜ਼ ਨੂੰ ਕਰਨ ਲਈ ਤਿੰਨ ਚੀਜ਼ਾਂ ਚਾਹੀਦੀਆਂ ਤੁਸੀਂ ਪੁੱਛਿਆ ਯੰਗ ਲਈ ਕੀ ਚਾਹੀਦਾ ਉਹ ਕਹਿੰਦਾ ਕਿ ਇੱਕ ਤਾਂ ਚਾਹੀਦਾ ਤੁਹਾਡੇ 'ਚ ਹੌਸਲਾ ਉਹ ਸੋਹਣੀ 'ਚ ਸੀਗਾ ਠੀਕ ਆ ਹੌਸਲਾ ਚਾਹੀਦਾ ਕਿਸੇ ਚੀਜ਼ ਨੂੰ ਕਰਨ ਦਾ ਸੋਹਣੀ 'ਚ ਸੀਗਾ ਕਰੇਜ ਸੀਗਾ ਨਾ ਐਂਡ ਸ਼ੀ ਡਿਡ ਇਟ ਦੂਜੀ ਚੀਜ਼ ਹੈਗੀ ਆ ਤੁਹਾਡੇ ਵਿੱਚ ਕਰਨ ਦੀ ਲਗਨ ਚਾਹੀਦੀ ਆ ਲਗਨ ਵੀ ਚਾਹੀਦੀ ਆ ਉਹਨੂੰ ਚੀਜ਼ ਨੂੰ ਕਰਨ ਲਈ ਅੰਬਿਸ਼ਨ ਵੀ ਚਾਹੀਦੀ ਆ ਕਰਨ ਦੀ ਜੇ ਮੈਂ ਮੇਰੇ 'ਚ ਕਜਰ ਕਰੇਜ ਤਾਂ ਹੈਗਾ ਮੈਂ ਟੀਚਰ ਨੂੰ $100 ਦੇ ਕੇ ਮਿਊਜ਼ਿਕ ਸਿੱਖਣਾ ਹੁਣ ਮੇਰਾ ਸਿੱਖਣ ਨੂੰ ਦਿਲ ਵੀ ਕਰਦਾ ਹੋਣਾ ਚਾਹੀਦਾ ਉਹ ਵੀ ਸੋਹਣੀ 'ਚ ਸੀਗਾ ਹੈਗਾ ਨਾ ਥਰਡ ਥਿੰਗ ਚਾਹੀਦੀ ਹੈਗੀ ਆ ਪੋਟੈਂਸ਼ੀਅਲ ਜੇ ਹੁਣ ਮੇਰੇ ਅੰਦਰ ਆਰਟਿਸਟ ਨਹੀਂ ਹੈਗਾ ਤਾਂ ਮੈਂ ਬਸ਼ੱਕ ਸਾਰਾ ਘਰ ਉਹਦੇ ਨਾਂ ਕਰ ਦੇਵਾਂ ਮੈਨੂੰ ਸੰਗੀਤ ਨਹੀਂ ਆਉਣਾ ਮੈਨੂੰ ਪੇਂਟਿੰਗ ਨਹੀਂ ਆਉਣੀ ਮੈਨੂੰ ਉਹ ਚੀਜ਼ ਨਹੀਂ ਆਉਣੀ ਸੋਹਣੀ ਦੇ ਕੋਲ ਘੜਾ ਤਾਂ ਕੱਚਾ ਸੀ ਪੋਟੈਂਸ਼ੀਅਲ ਹੈ ਨਹੀਂ ਸੀ ਇੱਕ ਚੀਜ਼ ਵਿੱਚੋਂ ਫੇਲ ਹੋ ਗਈ ਨਾ ਜੇ ਉਹਦੇ ਕੋਲ ਉਦਣ ਪੱਕਾ ਘੜਾ ਹੁੰਦਾ ਪੋਟੈਂਸ਼ੀਅਲ ਵੀ ਹੁੰਦਾ ਤਾਂ ਉਹ ਦੂਜੇ ਪਾਸੇ ਚੱਲ ਗਈ ਸੀ ਹੌਸਲਾ ਤਾਂ ਇੰਨਾ ਸੀ ਹੁਣ ਕੱਚਾ ਵੀ ਦੇਖਿਆ ਤਾਂ ਵੀ ਚੱਲ ਗਈ ਸੋ ਜਿਹੜੇ ਇੱਦਾਂ ਲੋਕ ਮੇਰਾ ਖਿਆਲ ਚੱਲ ਜਾਂਦੇ ਆ ਉਹ ਉਹਨਾਂ ਨੇ ਤਾਂ ਪੱਕਾ ਹੀ ਫੇਲ ਹੋਣਾ ਹੁੰਦਾ ਹੈ ਪਹਿਲਾਂ ਆਰਟਿਸਟ ਜਿਨ੍ਹਾਂ ਨੇ ਨਵੇਂ ਬਣਨਾ ਆ ਕਿਸੇ ਵੀ ਕੋਈ ਕਮੇਡੀਅਨ ਬਣਨ ਲੱਗਾ ਪਹਿਲਾਂ ਉਹ ਦੇਖੇ ਛੋਟੇ ਕਲੱਬਾਂ 'ਚ ਪਰਫੋਰਮ ਕਰਕੇ ਉਹਨੂੰ ਕੀ ਰਿਸਪੋਂਸ ਮੁਹਰਿਓ ਮਿਲਦਾ ਹਨਾ ਕਿ ਫਰੈਂਡ ਏ ਬੀਅਰ ਪੀ ਕੇ ਤਾੜੀ ਮਾਰੀ ਜਾਂਦੇ ਆ ਹਨਾ ਹੈ ਤੇ ਫਿਰ ਉਹ ਤਿੰਨ ਚੀਜ਼ਾਂ ਆਪਣੇ ਆਪ 'ਚ ਦੇਖੇ ਕਿ ਮੇਰੇ 'ਚ ਹੈਗੀਆਂ ਤੇ ਜੇ ਉਹ ਆਰਟਿਸਟ ਇਹ ਫੀਲ ਕਰਦਾ ਆ ਫਿਰ ਉਹ ਅੱਗੇ ਵਧੇ Absolutely. I think that's good advice for anybody. Bohut log yun dekh ke internet age vich dekh de ke I can do it too. It's easy ke Jasreen nu dekh leya ke video banaunde. They don't see the background work that goes into it, the training, the you know all that stuff that goes in. Born artist. Yeah, some people are just born. Oh, born artist. Even these guys jidai DJ da kam karde a mainu dekh ke bohut shauk hunda ke main vi DJ bajawa. Ode vich kinna hana audio engineering tusi vakhri kar rahe ha hana. Oh yeah. ਮਤਲਬ ਉਹਦੇ ਪਿੱਛੇ ਬਹੁਤ ਜ਼ਿਆਦਾ ਹੋਰ ਚੀਜ਼ਾਂ ਬਹੁਤ ਹੁੰਦੀਆਂ ਜਿਹੜੀਆਂ ਤੁਹਾਨੂੰ ਇੰਸਪਾਇਰ ਕਰਦੀਆਂ ਉਹ ਕਰਨ ਨੂੰ ਬੰਦਾ ਕਹਿੰਦਾ ਯਾਰ ਅੱਛਾ ਮੈਨੂੰ ਵੀ ਸਿਖਾ ਦੇ ਇੱਦਾਂ ਨਹੀਂ ਮੈਂ ਤਾਂ ਬਹੁਤ ਪੁੱਛਦਾ ਇਹਨਾਂ ਨੂੰ ਕਹਿੰਦੇ ਕਿ ਟਰਾਈ ਕਰ ਲਾ ਮੈਨੂੰ ਟਰਾਈ ਪਾ ਉਹ ਗੱਲ ਨਹੀਂ ਬਣਦੀ ਕਿੰਨੇ ਵਧੀਆ ਆ ਮੈਨੂੰ ਬਿਜਲੀ ਤੋਂ ਬਹੁਤ ਡਰ ਲੱਗਦਾ ਹਾਂਜੀ ਮੈਂ ਤਾਂ ਇੰਨਾ ਡਰ ਨਹੀਂ ਅਸੀਂ ਆਲਰੇਡੀ ਆਫ ਏਅਰ ਗੱਲ ਕੀਤੀ ਅਸੀਂ ਸ਼ੋਅ ਸ਼ੁਰੂ ਕਰਨਾ ਸੋ ਵੀ ਵਿਲ ਦੇਰ ਵਿਲ ਬੀ ਕਮਿੰਗ ਸੂਨ ਸੋ ਵਿਲ ਵਿਲ ਸਟਾਰਟ
ਜਿੱਦਣ ਹੁਣ ਦੁਬਾਰਾ ਇੰਟਰਵਿਊ ਭੱਜ ਦੀ ਵੀ ਕਰਨੀ ਤੁਸੀਂ ਹਾਂਜੀ ਜ਼ਰੂਰ ਮੈਂ ਘਰ ਦੇ ਕੰਮ ਦੇਖ ਛੱਡਣੇ ਬਿਜਲੀ ਦੇ ਕਿਹੜੇ ਕਿਹੜੇ ਆ ਇੱਕ ਤਾਂ ਡਾਇਨਿੰਗ ਟੇਬਲ ਤੇ ਲਾਈਟ ਲਾਉਣੀ ਆ ਮੈਂ ਪਹਿਲੇ ਲਿਆ ਕੇ ਰੱਖ ਲੈਣੀ ਲਿਸਟ ਬਣਾਵੇ ਕੋਈ ਜੀ ਹਣਾ ਕੁਲਤਾਰ ਬਈ ਇੰਟਰਵਿਊ ਤਾਂ ਭਾਜੀ ਆ ਰਿਹਾ 5 ਮਿੰਟ ਚ ਜਿੱਦਾਂ ਤੁਹਾਨੂੰ ਕਹਿੰਦੇ ਜੇ ਜੇ ਠੰਡੇ ਭਾਜੀ ਹੈਗੇ ਜਦ ਤੱਕ ਆਪਾਂ ਕੰਮ ਨਾ ਕਰ ਲਈਏ ਐਗਜ਼ੈਕਟਲੀ ਡੂ ਦਿਸ ਸਟਫ ਹਣਾ ਆ ਵਾਂਟ ਟੂ put a dimmer in my garage yeah no a you, dimmer jehdi ki hundi ho presence occupancy sensor occupancy yeah, light oh yeah nahi jaroor jehdi marzi te dasso adi karunge that would be my pleasure to do for sure Paji, I wanted to ask you as we're getting to the tail end of this interview. I see we want to eat something. Menu pata thande Paji normally ye pack laga hunda hai. But what? No, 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 no. I'm enjoying it. Don't worry. He's usually at the pack as well. He's taking me out. Orna thode bitti vi laa de. Ek wari main na Ghulam Ali saab da show dekhan chala gaya. Ek apne friend de naal. Mere ko halle license na. Te ਮੈਂ ਉਹਨੂੰ ਕਿਹਾ ਮੈਂ ਕਿਹਾ ਮੈਂ ਵਾਈ ਕਰਾ ਵਾਚ ਦਿਸ ਸ਼ੋ ਕਿ ਡਰਾਈਵ ਮੀ ਕੈਨ ਆਈ ਗੋ ਓਵਰ ਸੀ ਯੂ ਹੀ ਗੋਸ ਯਾ ਆਲ ਟੇਕ ਯੂ ਸੋ ਵੀ ਗੋ ਟੂ ਦ ਕਨਸਰਟ ਐਂਡ ਵੀ ਆਰ ਸਿਟਿੰਗ ਐਂਡ ਵਾਚਿੰਗ ਦ ਕਨਸਰਟ ਐਂਡ ਵਾਚਿੰਗ ਗੁਲਾਮ ਅਲੀ ਸਿੰਘ ਐਂਡ ਹੀ ਇਜ਼ ਸਿੰਗਿੰਗ ਅ ਗਜ਼ਲ ਹੀ ਗੋਸ ਮੈਨੂੰ ਤਾਂ ਯਾਰ ਨੀਂਦ ਆ ਗਈ ਤਾਂ ਮੇਰੀ ਪੀਤੀ ਵੀ ਲਾ ਸੀ ਹਨਾ ਮੈਨੂੰ ਜਗਾ ਦੇ ਜਦ ਖਤਮ ਹੋ ਗਏ ਉਹੀ ਗੱਲ ਹੋਈ ਬਾਅਦ ਚ ਮੈਂ ਉਹਨੂੰ ਕਹਾਂ ਬਹੁਤ ਆਨੰਦ ਆਇਆ ਬਹੁਤ ਯਾਰ ਬੋਰਿੰਗ ਸੀ ਇਦਾਂ ਤੇ ਨਹੀਂ ਇੰਟਰਵਿਊ ਲੱਗਦੀ ਨੋ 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 ਡੂਡ ਆਈ ਵਾਸ ਡਾਈਂਗ ਫॉर ਦਿਸ ਇੰਟਰਵਿਊ ਅਸੀਂ ਤਾਂ ਨਹੀਂ ਦੂਰੋਂ ਆਏ ਕਿ ਤੁਹਾਨੂੰ ਮੈਂ ਤੁਹਾਡੀ ਗੱਲਾਂ ਸੁਣ ਕੇ ਆਈ ਵਾਸ ਡਾਈਂਗ ਫॉर ਦਿਸ ਇੰਟਰਵਿਊ ਵੀ ਆਰ ਸੋ ਹੈਪੀ ਟੂ ਹੀਅਰ ਆਲ ਥੀਸ ਸਟੋਰੀਜ਼ ਐਂਡ ਉਹ ਹੀ ਸਾਡਾ ਸ਼ੋਅ ਦਾ ਮਕਸਦ ਹੈ ਕਿ ਵੀ ਵਾਂਟ ਟੂ ਨੋ ਫਰਮ ਯੋਰ ਵੌਇਸ ਵਾਟ ਯੋਰ ਐਕਸਪੀਰੀਐਂਸਸ ਵਰ ਵੇਅਰ ਯੂ ਕੇਮ ਫਰਮ ਯੋਰ ਪੁਆਇੰਟ ਆਫ ਵਿਊ ਔਨ ਥੀਸ ਟਾਈਪ ਆਫ ਇਸ਼ੂਸ ਸੋ ਵੀ ਆਰ ਰੀਲੀ ਹੈਪੀ ਦੈਟ ਯੂ ਕੇਮ ਐਂਡ ਸੈਟ ਵਿਦ ਅਸ ਹੋਪਫੁਲੀ ਮੈਂ ਸਾਰਾ ਕੁਝ ਕੋਸ਼ਿਸ਼ ਕੀਤੀ ਆ ਮੈਂ ਦਿਲੋਂ ਹਰ ਇੱਕ ਚੀਜ਼ ਸੱਚ ਦੱਸਾਂ ਪਰ ਜਦੋਂ ਬੰਦਾ ਆਪ ਦੱਸਦਾ ਤਾਂ ਆਪਣੀਆਂ ਬੰਦਾ ਕਮੀਆਂ ਲੁਕੋ ਲੈਂਦਾ ਆਪਣੀਆਂ ਚੰਗੀਆਂ ਗੱਲਾਂ ਦੱਸ ਦਿੰਦਾ ਹੈ ਪਰ ਹੋਪਫੁਲੀ ਮੈਂ ਆਪਣੇ ਦਿਲ ਚੋਂ ਮੈਂ ਕੋਈ ਗੱਲ ਸੋਚਿਆ ਮੈਂ ਨਾ ਕੋਈ ਲੁਕੋਵਾਂ ਜੇ ਫਿਰ ਵੀ ਬੰਦੇ ਤੋਂ ਕਈ ਵਾਰੀ ਐਂਬੈਰਸਮੈਂਟ ਕਈਆਂ ਚੀਜ਼ਾਂ 'ਚ ਬੰਦਾ ਮਹਿਸੂਸ ਕਰਦਾ ਉਹਨੂੰ ਫਿਰ ਬੰਦਾ ਗੋਲ ਕਰ ਲੈਂਦਾ ਗੱਲ ਨੂੰ ਅਤੇ ਮੈਂ ਉਹਦਾ ਕੋਸ਼ਿਸ਼ ਤਾਂ ਕੀਤੀ ਆ ਕਿ ਮੈਂ ਸੱਚ ਦੱਸਾਂ ਹਰ ਇੱਕ ਚੀਜ਼ ਉਹਦੇ ਨਾਲ ਫਿਰ ਸੋਹਣੀ ਲੱਗਦੀ ਆ ਚੀਜ਼ ਕਿਸੇ ਦੀ ਹੈਲਪ ਵੀ ਹੁੰਦੀ People see you guys on regular interviews. And it's always so textbook. It's the same questions. How's the show? What did you do? Blah, blah, blah. Done. But I think people who are going to listen to this will see Kamal Heer talking to us. Like just three regular folks. Yeah. And I think it's a great thing. For sure. Good conversation to sit in just natural. Yeah. Oh, absolutely. ਅਸੀਂ ਤੁਹਾਡੇ ਤੋਂ ਜਿਹੜੇ ਫੈਨ ਸਾਰੇ ਦੇਖਦੇ ਕੀ ਐਕਸਪੈਕਟ ਕਰ ਸਕਦੇ ਇਨ ਕਮਿੰਗ ਫਿਊਚਰ ਕੋਈ ਨਵੀਂ ਐਲਬਮ ਸੌਂਗ ਯਾ ਭਾਜੀ ਵਾਸ ਟਾਕਿੰਗ ਟੂ ਮੀ ਦ ਅਦਰ ਡੇ ਹੀ ਗੋਸ ਲਾਈਕ ਯੂ ਲਰਨਡ ਕਲਾਸਿਕਲ ਰਾਈਟ ਸੋ ਯੂ ਸ਼ੁਡ ਸਿੰਗ ਸਮਥਿੰਗ ਕਲਾਸਿਕਲ ਟੂ ਰਾਈਟ ਯੂ ਸਿੰਗ ਫੋਕ ਰਾਈਟ ਵਿਚ ਇਜ਼ ਅ ਸ਼ੇਮ ਨਾਟ ਅ ਸ਼ੇਮ ਅ ਸ਼ੇਮ ਇਜ਼ ਨਾਟ ਦ ਐਗਜ਼ੈਕਟ ਵਰਡ ਬਟ ਆਰਟਿਸਟਿਕਲੀ looking at your art you should sing all genres you should sing classical you should sing ghazal you should sing say I mean classical songs phir main oh to inspire ho ke ek 3.5 beats de vich ustad tari khan sahab de naal ek classical cheez gayi vi punjab oda na rakhya te oh phir main classical shuru kita te hun main aun wale samay de vich ek ta ਮੈਂ ਹਰ ਇੱਕ ਦੁਨੀਆ ਨੂੰ ਜਦੋਂ ਵੇਖਦਾ ਨਾ ਇਹ ਸੱਚੀ ਗੱਲ ਆ ਮੈਂ ਮਨਮੋਹਨ ਭਾਜੀ ਅਤੇ ਸੰਗਤਾਰ ਭਾਜੀ ਦੀਆਂ ਅੱਖਾਂ 'ਚ ਹੀ ਵੇਖਦਾ ਕਿ ਉਹ ਇਹਨੂੰ ਕਿੱਦਾਂ ਵੇਖਣਗੇ ਮੈਂ ਆਪ ਨਹੀਂ ਵੇਖਦਾ ਮੈਨੂੰ ਇਹਦੇ 'ਚ ਕਹਿਣ 'ਚ ਕੋਈ ਸ਼ਰਮ ਨਹੀਂ ਹੈਗੀ ਮੇਰਾ ਜਿਹੜਾ ਕੋਈ ਆਪਣਾ ਵਿਚਾਰ ਵੀ ਆ ਮੈਂ ਪਹਿਲਾਂ ਉਹਨੂੰ ਉਹਨਾਂ ਦੇ ਇੱਕ ਕ੍ਰਾਈਟੀਰੀਆ 'ਤੇ ਰੱਖ ਕੇ ਵੇਖਦਾ ਕਿ ਭਾਜੀ ਇੱਥੇ ਕੀ ਕਰਨਗੇ ਹੁਣ ਮਨਮੋਹਨ ਭਾਜੀ ਜਾਂ ਸੰਗਤਾਰ ਭਾਜੀ ਉਹ ਇਸ ਚੀਜ਼ ਨੂੰ ਕਿਸ ਤਰ੍ਹਾਂ ਐਕਸਪਲੇਨ ਕਰਨਗੇ ਜਾਂ ਇਸ ਚੀਜ਼ ਨੂੰ ਕਿੱਦਾਂ ਲੈਣਗੇ ਮੈਂ ਉਸ ਚੀਜ਼ ਨੂੰ ਉਹਨਾਂ ਦੀ ਅੱਖਾਂ 'ਚ ਹੀ ਵੇਖਦਾ ਹਾਂ ਸ਼ਾਇਦ ਕਿਸੇ ਨੂੰ ਇੱਦਾਂ ਵੀ ਲੱਗੇ ਤੇਰਾ ਕੋਈ ਆਪਣਾ ਵਿਚਾਰ ਹੀ ਨਹੀਂ ਹਨਾ ਉਹ ਮੇਰੇ ਹੀ ਵਿਚਾਰ ਆ ਅੰਦਾਜ਼ੇ ਬਿਆਂ ਰੰਗ ਬਦਲ ਦਿੱਤਾ ਹੈ ਵਰਨਾ ਕੋਈ ਨਈ ਬਾਤ ਨਈ ਨਹੀਂ ਹੁੰਦੀ ਗਾਲਿਬ ਨੇ ਲਿਖਿਆ ਸੀ ਕਿੰਨੇ ਸੈਂਚਰੀਜ਼ ਅਗੋ ਤੇ ਮੈਂ ਇਹ ਹਰੇਕ ਇੰਟਰਵਿਊ ਦੇ ਵਿੱਚ ਗੱਲ ਕਹਿੰਦਾ ਹਾਂ ਕਿ ਜਦੋਂ ਤੁਸੀਂ ਆਪਣੇ ਉਸ ਵਿਚਾਰ ਨੂੰ ਆਪਣੇ ਮਨ ਦੇ ਵਿੱਚ ਜਿਸ ਤਰ੍ਹਾਂ ਪੀਰਾਂ ਫਕੀਰਾਂ ਦੇ ਵਿਚਾਰ ਆ ਕਿੰਨੀਆਂ ਭਾਸ਼ਾਵਾਂ ਦੇ ਵਿੱਚ ਕਿੰਨੇ ਧਰਮਾਂ ਦੇ ਆਪਾਂ ਉਪਦੇਸ਼ ਪੜ੍ਹਦੇ ਹਾਂ ਤੇ
ਮਹਾਤਮਾ ਬੁੱਧ ਨੇ ਕਹਿਤਾ ਬੀ ਖਾਈਂਡ ਟੂ ਆਲ ਕ੍ਰੀਚਰਸ, ਇਹ ਮੇਰੀ ਗੱਲ ਤੇ ਨਹੀਂ ਹੈ, ਪਰ ਜੇ ਮਹਾਤਮਾ ਬੁੱਧ ਨੇ ਕਿਹਾ ਹੁਣ ਮੈਂ ਇਹਨੂੰ ਫੀਲ ਕਰਾਂਗਾ ਬੀ ਖਾਈਂਡ ਟੂ ਆਲ ਕ੍ਰੀਚਰਸ, ਹਾਂ ਮੈਨੂੰ ਕਾਈਂਡ ਹੋਣਾ ਚਾਹੀਦਾ, ਹਨਾ ਹਨਾ, ਫਿਰ ਤੁਸੀਂ ਉਹ ਇਮੋਸ਼ਨਸ ਜਾਗਣਗੇ। ਸੋ ਮੈਂ ਜਿੰਨੇ ਮੇਰੇ ਇਮੋਸ਼ਨਸ ਹੈਗੇ ਆ ਮੈਂ ਉਹਨਾਂ ਦੀਆਂ ਅੱਖਾਂ 'ਚ ਹੀ ਪਹਿਲਾਂ ਵੇਖੇ ਆ। ਸੋ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਤੂੰ 4 ਵੀਡੀਓ ਕਰਦਾ, 5 ਵੀਡੀਓ ਸਾਲ ਦੇ ਵਿੱਚ ਕਰਦਾ, ਤੇਰੇ ਘੱਟੋ ਘੱਟ 15 ਵੀਡੀਓ ਚਾਹੀਦੇ, ਕਿਉਂਕਿ ਹੁਣ ਵੀਡੀਓ ਹੀ ਲੋਕ ਵੇਖਦੇ ਆ, ਜਿੰਨੇ ਤੂੰ ਗੀਤ ਕੱਢਦਾ ਹਰੇਕ ਦਾ ਵੀਡੀਓ ਹੋਵੇ। ਮੈਂ ਕਿਹਾ ਮੈਂ ਭਾਜੀ ਠੀਕ ਆ, ਮੈਂ ਹਰ ਇੱਕ ਗਾਣੇ ਦਾ ਵੀਡੀਓ ਕਰਾਂਗਾ। ਸੋ ਆਉਣ ਵਾਲੇ ਸਮੇਂ 'ਚ ਤੁਹਾਨੂੰ ਮੇਰੇ ਬਹੁਤ ਵੀਡੀਓ ਵੇਖਣ ਨੂੰ ਮਿਲਣੇ ਆ, ਹਰ ਇੱਕ ਤੂੰ ਸਟਾਈਲ ਦਾ ਗਾ, ਕਲਾਸੀਕਲ ਵੀ ਗਾ, ਗਜ਼ਲ ਵੀ ਗਾ, ਤੂੰ ਸੈਮੀ ਕਲਾਸੀਕਲ ਵੀ ਗਾ, ਅਤੇ ਹੁਣ ਉਸਤਾਦ ਤਾਰੀਖਾਂ ਸਾਹਿਬ ਇੱਥੇ ਆ ਰਹੇ ਆ। ਮੈਂ ਤਾਂ ਸੋਚਦਾ ਮੈਂ ਜਸਰੇਨ ਦੇ ਨਾਲ ਇੱਕ ਕਲਾਸੀਕਲ ਗਾਵਾਂ, ਫੋਨ ਕਰਾਂਗਾ ਜਸਰੇਨ ਹੋਰਾਂ ਨੂੰ। ਮੇਰਾ ਮੇਰਾ ਵੀ ਇਹ ਡ੍ਰੀਮ ਆ, ਜਾਣੀ ਕਿ ਮੈਂ ਆਈ ਜਸ ਲਵ ਦਮ, ਹਨਾ। ਮੈਂ ਪਤਾ ਨਹੀਂ ਕਿੰਨੀ ਵਾਰੀ ਇੰਟਰਵਿਊ 'ਚ ਕਹਿ ਗਿਆ ਵਿਚ ਇਜ਼ ਟਰੂ, ਆਮ ਅ ਬਿਗ ਫੈਨ, ਅਤੇ ਜਸਰੇਨ ਨੂੰ ਕਹਾਂਗਾ ਕਿ ਜਸਰੇਨ ਆਪਾਂ ਇਕੱਠੇ ਇੱਕ ਕਲਾਸੀਕਲ ਗਾਈਏ, ਨਾਟ ਕਾਮੇਡੀ, ਨਾਟ ਟਾਕਿੰਗ, ਨੋ ਇੰਟਰਵਿਊ, ਲੈਟਸ ਸਿੰਗ ਸਮਥਿੰਗ ਕਲਾਸੀਕਲ, ਰਾਈਟ, ਲਾਈਕ ਅ 10 ਬੀਟ, 16 ਬੀਟ, ਵਟੈਵਰ, ਸਮਥਿੰਗ ਕਲਾਸੀਕਲ। ਉਹ ਇੱਕ ਨਵੀਂ ਚੀਜ਼ ਹੋਏਗੀ, ਹਨਾ। ਤੁਸੀਂ ਮੇਰੀ ਫਰਮਾਇਸ਼ ਪਾ ਦਿਓ, I'm done, no problem. That's crazy. Mix and master we put you to ground with it. No, absolutely. That it's on camera now. Yeah. So just rain if you're listening, the call's coming to you real soon. Oh, main zyada cheezan hun karniyan chahna. Jinna main agge kam karda main oh ton 5 guna zyada kam kar reha is saal. Haan ji. It's already done. Hun to bahar aane hi aa geet. Wow. ਤੇ ਮੈਂ ਬਹੁਤ ਜ਼ਿਆਦਾ ਹੁਣ ਹਰ ਇੱਕ ਜਾਨਰਾ, ਹਰ ਇੱਕ, ਮੈਂ ਕਿਹਾ ਮੈਂ ਬਹੁਤ ਕੁਛ ਗਾ ਜਾਵਾਂ, ਜਿੱਦਾਂ ਉਹਦੇ ਵਿੱਚ ਮੈਂ ਧਾਰਮਿਕ ਵੀ ਗਾਣਾ ਚਾਹੁੰਦਾ, ਉਹਦੇ ਵਿੱਚ ਮੈਂ ਹਰ ਇੱਕ ਟੌਪਿਕ ਨੂੰ ਲਵਾਂ ਮੈਂ। That's good. Yeah, and it shows, absolutely. Now you can do it. It shows the versatility. Yeah. And now you have the fan base. Ajkal de gaane tanu kidda lagde jehde hun nave singers singa de, the formula has absolutely changed. Ab Sidhu Moosewala kehdo, Karan Aujla kehdo, Deep Jandu, inna de gaane da style is totally different from something that you guys did. Tadi ki bitch feeling hai hun jehda globe ik cheez hai na jehdi sari duniya oh hun ik ho gayi hai na। ਹੁਣ ਮੈਂ ਇੰਗਲਿਸ਼ ਮਿਊਜ਼ਿਕ ਵੀ ਮਤਲਬ ਸੁਣ ਸਕਦਾ, ਮੈਂ ਸਪੈਨਿਸ਼ ਵੀ ਸੁਣ ਸਕਦਾ। ਮੈਂ ਜੇ ਮੈਂ ਕਿਊਬਾ ਵਕੇਸ਼ਨ 'ਤੇ ਗਿਆ, ਅਸੀਂ ਤਾਂ ਹੁਣ ਕਦੇ ਹਿਮਾਚਲ ਪ੍ਰਦੇਸ਼ ਉੱਥੇ ਕੋਲ ਰਹਿੰਦੇ ਸੀ, ਉੱਥੋਂ ਨਿਕਲੇ ਨਹੀਂ ਸੀ ਕਦੇ, ਮਿਊਜ਼ਿਕ ਕੋਈ ਸੁਣਿਆ ਹੀ ਨਹੀਂ ਸੀਗਾ। ਜੋ ਅਸੀਂ ਸੁਣਿਆ ਸੀਗਾ ਬਜ਼ੁਰਗਾਂ ਤੋਂ, ਉਹਨਾਂ ਤੋਂ ਅਸੀਂ ਟਿਊਨਾਂ ਬਣਾ ਕੇ ਗਾਉਣ ਲੱਗ ਪਏ। ਮਿਊਜ਼ਿਕ ਤਾਂ ਉਹੀ ਰਹਿਣਾ ਹੈ, ਪਰ ਹੁਣ ਐਕਸਪੋਜ਼ਰ ਬਹੁਤ ਹੋ ਗਿਆ, ਹੁਣ ਸੁਣਨ ਨੂੰ ਬਹੁਤ ਕੁਛ ਮਿਲਦਾ। ਜੇ ਉਹਨਾਂ ਤੋਂ ਕੋਈ ਇੰਸਪਾਇਰ ਹੋ ਕੇ ਆਪਣੀ ਕੋਈ ਨਵੀਂ ਚੀਜ਼ ਬਣਾ ਰਿਹਾ, ਕਾਪੀ ਨਾ ਕਰੇ, ਨਵੀਂ ਚੀਜ਼ ਬਣਾਵੇ, ਤਾਂ ਬਹੁਤ ਜ਼ਿਆਦਾ ਮੈਨੂੰ ਖੁਸ਼ੀ ਹੁੰਦੀ ਹੈ। ਅਤੇ ਸਾਡੇ ਗੁਰੂ ਜੀ ਹੋਰੀ ਸੰਗੀਤਕ ਗੁਰੂ ਸਾਡੇ, ਕੋਈ ਬਾਬਾ ਨਾ ਸਮਝ ਲਿਓ, ਸਾਡੇ ਸੰਗੀਤਕ ਗੁਰੂ ਸਰਦਾਰ ਜਸਵੰਤ ਸਿੰਘ ਭੰਬਰਾ ਸਾਹਿਬ ਇੱਕ ਵਾਰੀ ਇੰਗਲੈਂਡ ਆਏ, ਅਤੇ ਇੰਗਲੈਂਡ ਆਏ ਅਤੇ ਅਸੀਂ ਉਹਨਾਂ ਨੂੰ ਮਿਲਣ ਗਏ, ਅਤੇ ਉਹਨਾਂ ਨੇ ਨਾ ਟੀਵੀ ਲਾ ਦਿੱਤਾ, ਅਤੇ ਟੀਵੀ ਦੇ ਉੱਤੇ ਇੰਗਲਿਸ਼ ਚੈਨਲ ਮਿਊਜ਼ਿਕ ਦਾ ਲਗਾ ਦਿੱਤਾ, ਸਾਡੇ ਨਾਲ ਗੱਲਾਂ ਲਾਤਾ ਕਰਨ, ਅਤੇ ਗੱਲਾਂ ਕਰਦੇ ਕਰਦੇ ਕਹਿੰਦੇ ਕਈ ਬਹੁਤ ਸੁਰ ਚ ਗਾਉਂਦੇ ਹੁੰਦੇ ਆ, ਮੈਨੂੰ ਸਮਝ ਤਾਂ ਆਉਂਦਾ ਨਹੀਂ, ਫਿਰ ਮੈਂ ਉੱਚੀ ਕਰ ਲੈਂਦਾ ਆਵਾਜ਼, ਜੇ ਮਾੜਾ ਹੋਵੇ ਤਾਂ ਨੀਵੀਂ ਕਰ ਦਿੰਦਾ, ਮੈਂ ਇਹਨੂੰ ਲਗਾ ਕੇ ਹੀ ਰੱਖਦਾ। ਹਾਂਜੀ, ਮਤਲਬ ਤੁਸੀਂ ਕਿੰਨਾ ਕੁਛ ਸਿੱਖ ਰਹੇ ਹੋ। ਹੁਣ ਮੈਂ ਕੋਈ ਵੀ ਲੈਂਗੁਏਜ ਦੇ ਵਿੱਚ ਮਿਊਜ਼ਿਕ ਸਿੱਖਾਂਗਾ, ਜਾਣੀ ਕਿ ਉਹ ਮੈਨੂੰ ਮੇਰਾ ਬਣ ਜਾਣਾ ਆ। ਅੱਛਾ, ਇਹ ਸੋਰੇ ਉਹ ਇੱਦਾਂ ਵੀ ਲੱਗ ਸਕਦੇ, ਬਹੁਤ ਸੋਹਣੇ ਯਾਰ ਲਗਾਏ ਆ, ਦੁਬਾਰਾ ਵਜਾਓ, ਹਨਾ। ਹੁਣ ਤਾਂ ਤੁਸੀਂ ਅੱਧੀ ਰਾਤ ਨੂੰ ਉੱਠ ਕੇ ਕਹਿ ਦੋ ਜਿਹੜਾ ਤੁਹਾਡਾ ਫੇਵਰੇਟ ਆਰਟਿਸਟ ਆ, ਹਨਾ, ਕੁਲਤਾਰ ਸੁਣਾ ਫੇ ਗਾਣਾ ਹੈ, ਡੰਗੜੰਗੜੰਗ, ਹੁਣ ਗਾਣ ਲੱਗ ਪੈਣਾ, ਮਤਲਬ ਪਲੇ ਹੀ ਕਰਨਾ, ਹਨਾ। ਅੱਗੇ ਇਹ ਨਹੀਂ ਸੀਗਾ, ਤੁਹਾਨੂੰ ਵੇਟ ਕਰਨੀ ਪੈਣੀ ਸੀ। ਅੱਛਾ, ਫੇਰ ਕਿੱਥੇ ਉਹ ਫਲਾਨੇ ਕੋ ਜਾ ਕੇ, ਜੇ ਕੋ ਜਾ ਕੇ ਸੁਣਾਂਗੇ, ਉਹਦੇ ਕੋਲ ਟੇਪ ਹੈਗੀ ਆ, ਹਨਾ। ਉਹਨੂੰ ਉਦਣ ਕਹਿਣਾ ਜੀ ਸਾਡੀ ਤਾਂ ਟੇਪ ਟੁੱਟ ਗਈ, ਤੁਹਾਡਾ ਟ੍ਰਿਪ ਸਾਰਾ ਹੀ ਗਿਆ। No, good perspective to have on it, and great ji to gala kitiya, sanu bahut badhiya lagiya, to time kadya sade kol aaye, ta we really really appreciate it. Ek end sada session hunda, we play a little game, Punjabi Shazam. I hate those. Yeah. So asi ta, no offense, no offense. Yeah, well, if you don't want to play, it's okay. Pehle hi ho janda ya ta. We'll play 2 rounds and see how it goes. Yeah, if you guys do have the songs, we don't have them. Oh, we don't have them. We'll leave it for this okay, one. That's okay then. Main bahut darda. Asi ta karunga, we're going to have an outro track. Jo to tade ghar aaunge next time, fir lo khelunge, we'll let you prepare for it next time.
ਭਾਜੀ ਨਾ ਖੇਲਾਂਗੇ ਹਾਂਜੀ ਤੇ ਮੈਂ ਵਾਸ਼ਰੂਮ ਚ ਜਾ ਕੇ ਮਾੜੀ ਜਿਹੀ ਡੋਰ ਖੋਲ ਕੇ ਦੇਖੂੰਗਾ ਕਮਾਉ ਇਸ ਦਾ ਰਾਈਟ ਦੈਟਸ ਇਟ ਐਬਸੋਲੂਟਲੀ ਸੋ ਥੈਂਕ ਯੂ ਅਗੇਨ ਕਮਲ ਹੀਰ ਫॉर ਕਮਿੰਗ ਯੋਰ ਪ੍ਰੈਜ਼ੈਂਸ ਇਜ਼ ਆਬਵੀਅਸਲੀ ਮਚ ਅਪਰੀਸ਼ੀਏਟਿਡ ਤੁਹਾਡੀ ਗੱਲਾਂ ਵੀ ਬਹੁਤ ਵਧੀਆ ਲੱਗੀਆਂ ਐਂਡ ਵੀ ਰੀਅਲੀ ਰੀਅਲੀ ਹੋਪ ਟੂ ਸੀ ਯੂ ਅਗੇਨ ਸੂਨ ਵੀ ਆਰ ਲੁਕਿੰਗ ਫੋਰਵਰਡ ਟੂ ਆਲ ਦਾ ਨਿਊ ਮਿਊਜ਼ਿਕ ਦੈਟ ਯੂ ਆਰ ਗੋਇੰ ਟੂ ਬੀ ਰਿਲੀਸਿੰਗ ਪਲੀਜ਼ ਲੈਟ ਅਸ ਨੋ ਵੈਨ ਇਟਸ ਕਮਿੰਗ ਆਊਟ ਸੋ ਵੀ ਕੈਨ ਹੈਲਪ ਪ੍ਰੋਮੋਟ ਇਟ ਐਜ਼ ਵੈਲ ਐਂਡ ਵੀ ਆਰ ਡੈਫੀਨਿਟਲੀ ਲੁਕਿੰਗ ਫੋਰਵਰਡ ਟੂ ਕਮਿੰਗ ਬੈਕ ਟੂ ਵੈਨਕੂਵਰ ਟੂ ਸੀ ਯੂ ਸ਼ੁਕਰੀਆ ਬਹੁਤ ਬਹੁਤ ਤਿੰਨਾਂ ਭਰਾਵਾਂ ਦਾ ਤੇ ਹੁਣ ਆਪਾਂ ਇੱਕ ਅੱਜ ਹੋਸਟ ਦੇ ਤੌਰ ਤੇ ਤੁਸੀਂ ਮੈਨੂੰ ਮਿਲੇ ਆ ਹੁਣ ਆਪਾਂ ਅੱਜ ਹੁਣ ਤੋਂ ਹੁਣ ਆਪਾਂ ਭਰਾਵਾਂ ਵਾਂਗੂ ਮਿਲਿਆ ਕਰਾਂਗੇ ਹੁਣ ਇੱਕ ਰਿਲੇਸ਼ਨਸ਼ਿਪ ਬਣ ਗਿਆ ਤੇ ਜਿਉਂਦੇ ਵਸਦੇ ਰਹੋ ਥੈਂਕ ਯੂ ਸੋ ਮਚ ਐਵਰੀਬਾਡੀ ਮੇਕ ਸਮ ਨੋਇਸ ਫॉर ਕਮਿੰਗ ਹੇਅਰ ਮੈਨ ਆਲ ਰਾਈਟ ਵੀ ਆਰ ਆਊਟ ਯੈਸ ਹੋਰੇ ਹੋਈ ਜਾਂਦਾ ਮੈਨੂੰ ਕੀ ਹਾਏ ਨੀ ਤੈਨੂੰ ਨੱਚਦੀ ਵੇਖ ਕੇ ਨੱਚਣੇ ਨੂੰ